दर्शक वीरां नूं प्यार भरी सत श्री अकाल। जिस तरह तुहानूं पता ही आ वी मालवा टीवी दी टीम पंजाब दे हिंदुस्तान दे कोने कोने जाके वख वख खिडारियां नाल मुलाकात करा रही है। कदे कबड्डी दे खेतर च, घोड़सवारी दे खेतर च, कबूतरबाजी दे खेतर च, हल्ट दे खेतर च, राजनीतिक खेतर च, समाजिक खेतर च, गीत संगीत दे खेतर च अज जी जिहड़ी मुलाकात आ, दर्शक वीर भी बहुत खुश होणगे। उन्हां दी मंग भी बहुत लंबे समय तो सी भी सत्कारयोग सरदार हरनेक सिंह जी मौली वैदवान मोहाली दे विच 80 सैक्टर दे विच जो पिंड सी हुण शहर दा रूप धार गया, बैलगड्डियां दे खेतर च जिहड़े लगभग 40-41 साल तो जुड़े हुए आ ते वड्डे पद्धर ते जुड़े हुए आ, ते तुहानूं भी खुशी मिलेगी क्योंकि इहो जे जिवें आपां कह दईए भी संसार किसी शख्सियत दे सिर ते खड़ा, इहो जे सच्चे सुच्चे बंदिआं ते खड़ा। बैलगड्डियां दी खेड च जे इहो जिहियां सत्कारयोग शख्सियतां अज जिहड़ा एड्डा वड्डा लैवल प्राप्त कीता वा, जिहड़ी आपणी बनभौरे खेड हो के हटी आ 19 तरीक नूं, उहदे च संसार दे विच 19वें नंबर ते संसार दे विच इस खेड नूं देखिआ गिआ, जो यूट्यूब ते बहुत वड्डी गल नहीं, बहुत ही ज़्यादा वड्डी गल आ। सो वो खेड नूं देखण दा जो दर्शक वीरां च रुझान आ, इहो जिहियां शख्सियतां ने उस खेड नूं बहुत वड्डा माण दित्ता ते इन्हां ने इस खेड नूं उपर चक्कण लई इहो जी शख्सियत ने बहुत वड्डा सत्कार दित्ता। अज भी वो गल हासे वाली हो जाती है भी लोग उन्नी छेती सिओ केले नहीं खरीदते जिन्नी छेती ये बच्चे खरीदते हरेक साल, पता नहीं किन्ने बच्चे आ। जे कोई अड़ भी जाता कई जरा ठगी ठोरी भी बंदे लाते हैं भी नेक फस गया, पर नेक फसदा नहीं, नेक दे नाल परमात्मा वा सरदार नेक सिंह जी मौली वैदवान ना जाने जाते हैं। सरदार नेक सिंह जी पप्पू जी पहला बहुत बहुत सत श्री अकाल जी, बहुत बहुत धन्यवाद मालवा टीम ते विक्की गुजरवाल साढ़े माठ जी का इतने आने से बहुत धन्यवाद। धन्यवाद जी। हुण अंकल जी जिहड़ियां इधर शख्सियतां बैठियां ने लाल पग वाले गुलाबी पग खुशी दी हुंदी आ, हरजस भाई जी भी खुशी वाले बंदे आ पूरे। हांजी इह कौण ने जी? इह हरजस सिंह, हरजस सिंह, हरजस, हरजस जी इत्थों ही? इत्थों जी, मौली तों ही। मौली जी भतीजे हो? हांजी। चाचे भतीजे दी खूह बणदी होऊ फिर तां बणदी। ठीक है जी। इधर भाई जी रजिंदर सिंह राजा पंचायत साडे मेरे मैंबर पंचायत, मैंबर पंचायत। हांजी अच्छा। बापू जी सरदार भगत सिंह नामधारी हां जी, ਇਹ ਸਰਦਾਰ ਬਲਵੀਰ ਸਿੰਘ ਸਿੱਧੂ ਦੇ ਖਾਸ ਬੰਦੇ ਜੀ, ਬਲਵੀਰ ਸਿੰਘ ਜੀ। ਹਾਂਜੀ ਹਾਂ, ਆਪਣੇ ਮੰਤਰੀ ਸਾਹਿਬ ਦੇ, ਮੰਤਰੀ ਸਾਹਿਬ ਦੇ। ਹਾਂਜੀ ਅੱਛਾ ਜੀ। ਇਹਨਾਂ ਦੇ ਨਾਲ ਕਾਲੀ ਪੱਗ 'ਚ ਉਹ ਮੇਰਾ ਜਵਾਈ ਜੀ ਅੱਗੇ ਜਸਵਿੰਦਰ ਸਿੰਘ, ਕਿਹੜੇ ਪਿੰਡ ਤੋਂ ਜੀ? ਇਹ ਇੱਥੇ ਸੱਤ ਫੇਸ ਤੋਂ ਜੀ, ਸੱਤ ਫੇਸ ਜੀ। ਹਾਂਜੀ ਉਹਦਾ ਨਾਲ ਅਰੇ ਜਗੀਰ ਸਿੰਘ ਡਾਕਟਰ ਮੇਰਾ ਭਰਾ ਹੈ, ਮਾਸੀ ਦਾ ਮੁੰਡਾ ਜੀ, ਮਟੌਰ ਪਿੰਡ, ਮਟੌਰ ਪਿੰਡ ਦੇ। ਸਿਹਤ ਤਾਂ ਹੀ ਤਾਂ ਨਹੀਂ ਹਜੇ ਤੱਕ ਕਾਇਮ, ਨਾ ਡਾਕਟਰੀ ਇਲਾਜ ਘਰੇ ਹੀ ਚੱਲਦਾ। ਹਾਂਜੀ ਹਾਂ। ਤੇ ਨਾਲ ਵੀਰ ਉਹ ਸੁੱਖੀ ਹੈ ਮੁੰਡਾ, ਹਾਂਜੀ ਇਸੇ ਪਿੰਡ ਦੇ ਜੀ। ਅੱਛਾ ਜੀ। ਹਾਂਜੀ ਇਹ ਬੱਬੀ ਮੁੰਡਾ ਜੀ ਬਡਾਲੀ ਪਿੰਡ ਦੇ, ਬਡਾਲੀ ਤੋਂ। ਹਾਂਜੀ ਇਹ ਮੌੜ ਸੈਂਪਲੀ ਪਿੰਡ ਦੇ ਜੀ, ਸੈਂਪਲੀ ਤੋਂ। ਇਹ ਛੋਟਾ ਸਾਡੇ ਪਿੰਡ ਦੇ ਮੁੰਡਾ, ਇਹ ਸਾਡੇ ਨਾਲ ਜਾਂਦਾ ਹਰ ਰੋਜ਼, ਛੋਟਾ ਸਿੰਘ। ਹਾਂਜੀ ਹਾਂ, ਠੀਕ ਠੀਕ ਹੈ। ਅੱਗੇ ਸ਼ਨੀ ਬੈਠਾ ਬਗਲੀ ਤੋਂ ਜੀ, ਉਹ ਮੁੰਡੇ ਬੈਠੇ। ਹਾਂਜੀ ਹਾਂਜੀ। ਅੱਛਾ ਜੀ। ਅੱਗੇ ਮੇਰਾ ਛੋਟਾ ਮੁੰਡਾ ਕੁਲਵੀਰ ਸਿੰਘ ਕਾਲਾ ਜੀ, ਇਹ ਨੀਲੀ ਪੱਗ ਚ। ਹਾਂਜੀ ਹਾਂ। ਇਹ ਛੋਟੇ ਜਿੰਨਾ ਹੀ ਸਾਊ ਲੱਗਦਾ ਬੰਦਾ ਇਹ ਵੀ। ਠੀਕ ਹੈ ਜੀ। ਹਾਂਜੀ ਅੱਛਾ ਇੱਧਰ। ਹਾਂਜੀ ਇਹ ਪੀਲੀ ਸ਼ਰਟ ਵਾਲਾ ਮੁੰਡਾ, ਇਹ ਮੁੰਡਾ ਸਾਡਾ ਪੜੋਸੀ ਹੋਏਗਾ, ਭਤੀਜਾ ਜੀ ਮੇਰਾ। ਠੀਕ ਹੈ ਜੀ। ਹਾਂਜੀ ਹਾਂ। ਤੇ ਇਹ ਬੜਾ ਮੁੰਡਾ ਮੇਰਾ ਰਪਿੰਦਰ ਸਿੰਘ ਪੋਪਾ ਜੀ, ਕਬੱਡੀ ਖਿਡਾਰੀ। ਇਹ ਕਬੱਡੀ ਜਿਹੜਾ ਪੋਪਾ? ਹਾਂਜੀ ਹਾਂ। ਪੋਪਾ ਜੀ ਆਇਆ ਨਾ ਦੇਖੋ ਤੋ ਤਾਂ ਕਬੱਡੀ ਵਾਲਾ ਜੱਫਾ ਮੈਂ ਇੱਥੇ ਲਾ ਦੋਗੇ, ਨਹੀਂ ਸੱਚੀ ਗੱਲ ਆ। ਤੇ ਇਹਨਾਂ ਦਾ ਬਹੁਤ ਮੋਟਰ ਮੋਟਰਸਾਈਕਲ ਜਿੱਤੇ ਆ ਜੀ, ਮੈਂ ਕਾਫੀ ਨਾਂ ਸੁਣੇ ਆ। ਹਾਂਜੀ ਪੋਪੇ ਵੀਰ ਖੇਡ ਚ ਤਾਂ ਇੰਨੇ ਸਾਊ ਨੀ ਜਿੰਨੇ ਹੁਣ ਸਾਊ ਬਣੇ ਬੈਠੇ ਹੋ, ਉਹਦੇ ਦਾ ਚਪੇੜ ਇਧਰੋਂ ਮਾਰਦੇ ਆ ਉਧਰੋਂ ਮਾਰਦੇ ਆ, ਕੋਦੋਂ ਫਰਕ ਹੀ ਹੋਰ ਹੁੰਦਾ। ਨਹੀਂ ਫਿਰ ਵੀ ਜੋਸ਼ ਜਿਹੜਾ ਪੰਜਾਬੀ ਵਾਲਾ ਜੋਸ਼। ਪੋਪੇ ਵੀਰ ਕਿੱਥੇ ਕਿੱਥੇ ਖੇਡ ਕੇ ਆਏ? ਮੈਂ ਕੈਨੇਡਾ ਖੇਡਿਆ ਦੋ ਵਾਰ। ਅੱਛਾ। ਉੱਥੇ ਮੈਂ ਮਾੜਾ ਮੋਟਾ ਪਾਸ ਹੋ ਰਿਹਾ ਜਿਹਾ ਗਿਆ ਨਹੀਂ ਜੀ, ਕੋਈ ਅਲਜਨ ਪੈ ਗਈ। ਹਾਂਜੀ ਹਾਂ। ਕਿੰਨੇ ਕੁ ਮਾਨ ਸਨਮਾਨ ਮਿਲੇ ਆ? ਮਾਨ ਸਨਮਾਨ ਵਾਧੂ ਮਿਲੇ ਜੀ। ਅੱਛਾ ਜੀ। ਕਿਹੜੇ ਸਾਲ ਚ ਕੈਨੇਡਾ ਖੇਡ ਕੇ ਆਏ? ਮੈਂ 11-12 ਸੀ 2 ਸਾਲ। ਉਦੋਂ ਕਿਹੜੇ ਰੇਡਰ ਚੋਟੀ ਦੇ ਸੀਗੇ? ਉਦੋਂ ਰੇਡਰ ਚੋਟੀ ਦੇ ਸੀ ਆਪਣਾ ਕੋਨੀ ਰਣੀਵਾਲ। ਅੱਛਾ ਜੀ।
ਕਿਉਂਕਿ ਦੁੱਲੇ ਨੂੰ ਤਾਂ ਇੱਕ ਅੱਧਾ ਜੱਫਾ ਲੱਗਣਾ ਬਹੁਤ ਵੱਡੀ ਗੱਲ ਹੁੰਦੀ ਸੀ, ਪਰ ਤੁਹਾਡੇ ਦੁੱਲੇ ਦੇ ਮੁਕਾਬਲੇ ਦੇ ਸੀ ਗਰਲਾਲ ਕਹਿੰਦਾ ਵੀ ਲੈਣ ਗਰਲਾਲ ਨੂੰ ਵੀ ਅੱਛਾ ਹੁਣ ਖੇਡਦੇ ਹੋ ਜੇ ਅਠਾਈ ਤਰੀਕ ਨੂੰ ਕਿੱਥੇ ਆ ਮੈਚ ਅੱਛਾ ਬਾਪੂ ਹੋਣਾ ਨਾਲ ਸ਼ੌਂਕ ਚ ਹੱਥ ਬਟਾਉਂਦੇ ਹੋ ਕਿੱਥੇ ਗਏ ਹੋ ਖੇਡ ਤੇ ਮੈਨੂੰ ਚਲੋ ਕਿਉਂਕਿ ਜਾਣ ਦਾ ਹੁਣ ਬਲਦ ਫੜੀ ਜਾਂਦਾ ਬਲਦ ਲੈ ਕੇ ਮੈਂ ਜਾਵਾਂ ਕਿਉਂਕਿ ਗਿਆਨੀ ਲਸਾੜੇ ਵਾਲੇ ਹੋਣੀ ਤਾਂ ਹਾਂ ਹੁਣੇ ਉਹਨਾਂ ਨੇ ਪੰਜ ਚਾਰ ਦਿਨ ਕੱਲ ਜਿਹੜੀ 19 ਬੱਚਾ ਵੇਚਿਆ ਉਹਨਾਂ ਨੇ ਹਾਂਜੀ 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 ਉਹਦੇ 'ਚ ਕਿਉਂਕਿ ਮੈਂ ਮੇਰੀ ਵੀ ਬਹੁਤ ਕਿਉਂਕਿ ਨਾ ਤੁਸੀਂ ਕਦੇ ਗੱਲ ਕੀਤੀ ਆ ਤੇ ਮੈਂ ਵੈਸੇ ਹੁਣ ਨੌ ਸੁਣਿਆ ਸੀ ਅੱਛਾ ਯਾਨੀ ਹੁਣ ਪੂਰਾ ਗਿਆਨੀ ਲਸਾੜੇ ਵਾਲ ਇਕੱਠੇ ਖੇਡਦੇ ਰਹੇ ਨਾ ਰਾੜਾ ਸਾਹਿਬ ਟੀਮ 'ਚ ਇਕੱਠੇ ਖੇਡੇ ਹੋ ਯਾਨੀ ਕਬੱਡੀ ਵਾਲੇ ਵੀ ਜਿਵੇਂ ਹੁਣ ਤੁਹਾਨੂੰ ਪਿਆਰ ਦਿੱਤਾ ਤੇ ਬੈਲ ਗੱਡੀਆਂ ਨੂੰ ਵੀ ਪੋਪੇ ਵੀਰ ਹੁਣ 19ਵੇਂ ਨੰਬਰ ਤੇ ਸੰਸਾਰ 'ਚ ਆਉਣਾ ਇੱਕ ਕਿਉਂ ਬਾਈ ਜੀ ਬਹੁਤ ਹੀ ਜ਼ਿਆਦਾ ਬੈਲ ਗੱਡੀਆਂ ਨੂੰ ਕੌਣ ਜਾਣਦਾ ਸੀ ਇਹ ਤੁਹਾਡੇ ਬਾਪੂ ਜੀ ਹੋਣਾ ਵਰਗੀਆਂ ਸ਼ਖਸੀਅਤਾਂ ਬਹੁਤ ਤਕੜੀ ਹੈ ਨਾ ਬਹੁਤ ਤਕੜੀ ਗੱਲ ਹੋ ਗਈ ਅਗਲਾ ਪਹਿਲਾਂ ਕਹਿੰਦੇ ਐਵੇਂ ਚਲੋ ਬਹੁਤ ਭਜਾਉਣਾ ਜੇ ਕੋਈ ਮੁੰਡਾ ਨੀ ਪੜ੍ਹਦਾ ਸੀ ਉਹਨੂੰ ਕਹਿੰਦੇ ਬਹੁਤ ਹੀ ਭਜਾਏਗਾ ਤੂੰ ਹੋਰ ਕੀ ਬਾਪੂ ਜੀ ਛੱਡ ਰਹੀ ਹੈ ਜੀ ਕਿਤੇ ਨੂੰ ਹੁਣ ਇਹੀ ਸਿਰਮੌਰ ਬੰਦੇ ਰਹਿ ਗਏ ਜੀ ਬਸ ਜਿਹੜੇ ਕੰਮ ਕਰ ਰਹੇ ਨੇ ਚਲੋ ਪੋਪੇ ਵੀਰ ਦਾ ਉਸੀ ਉਸੀ ਦਾ ਅਸੀਂ ਕਿੱਧਰ ਜਾਵਾਂਗੇ ਤੁਸੀਂ ਤਾਂ ਮਹਿੰਗੇ ਸ਼ਹਿਰ 'ਚ ਬੈਠੇ ਹੋ ਗਿੱਠਾਂ ਦੇ ਹਿਸਾਬ ਨਾਲ ਵਧੀਆ ਲੱਗਦਾ ਹੁੰਦਾ ਫਿਰ ਪੁੱਤ ਕਹਿ ਰਹੇ ਸੀਗੇ ਕਹਿੰਦੇ ਕਿ ਮੈਂ ਵੀ ਆਹ ਦਾਦੇ ਵਾਲਾ ਜਿਹੜਾ ਕੀਤਾ ਅੱਗੇ ਲੈ ਕੇ ਜਾਣਾ ਨਹੀਂ ਚਲੋ ਕਿਉਂਕਿ ਦੇਖੋ ਪਵੇ ਵੀਰ ਇਹ ਤਾਂ ਪਹਿਲਾਂ ਬਹੁਤ ਥੋੜਾ ਬੁਢਾਪਣਾ ਪੱਕੀ ਜਗ੍ਹਾ ਚਾਰੇ ਪਾਸੇ ਇਹੋ ਜਿਹੇ ਸ਼ਹਿਰ 'ਚੋਂ ਜਾ ਕੇ ਬਹੁਤ ਭਜਾਉਣੇ ਬਾਈ ਜੀ ਏਸੀਆਂ 'ਚ ਰਹਿਣ ਵਾਲੇ ਬੰਦੇ ਜਦੋਂ ਲੋਕ ਅੰਦਰ ਵੜਦੇ ਆ ਤੇ ਇਹ ਬਾਹਰ ਨਿਕਲਦੇ ਆ 12 ਵਜੇ ਕਈ ਤਾਂ ਕਹਿੰਦੇ ਹੋਣਗੇ ਇਹ ਕਮਲੇ ਕਿੱਥੇ ਇਕੱਠੇ ਹੋਏ ਚੱਲੇ ਆ ਲੱਗਦਾ ਦੁਪਹਿਰਾ ਬਹੁਤ ਉਹ ਕਰਦੇ ਜੀ ਗੱਲਾਂ ਖੁਰਾਕ ਦੀਆਂ ਵੀ ਇਹ ਵੀ ਕਾਇਮ ਨੇ ਹਜੇ ਅੱਛਾ ਹੁਣ ਬਾਪੂ ਜੀ ਆਪਾਂ ਗੱਲਾਂ ਬਾਤਾਂ ਸ਼ੁਰੂ ਕਰੀਏ ਤੁਹਾਡੀ ਸਾਰੀ ਟੀਮ ਨਾਲ ਮਿਲ ਗਏ ਕਿੰਨੇ ਕੁ ਸਾਲ ਇਹ ਪੁਰਾਣਾ ਸ਼ੌਂਕ ਆ ਤੁਹਾਡਾ ਇਹ 40 ਸਾਲ ਪੁਰਾਣਾ ਹੋ ਗਿਆ ਕਿਹੜੇ ਸਨ 'ਚ ਕਿਵੇਂ ਲੱਗੇ 82-82 ਦੇ ਲੱਗੇ ਪਹਿਲਾਂ ਮੇਰੇ ਨਾਨਕੇ ਗਏ ਇੱਥੇ ਚਿਤਾਮਲੀ ਅੱਛਾ ਜੀ ਜਿਹੜਾ ਲਾਭ ਚਿਤਾਮਲੀ ਵਾਲਾ ਮਾਮਾ ਮੇਰਾ ਸਕਾ ਲਾਭ ਸਿੰਘ ਚਿਤਾਮਲੀ ਹਾਂਜੀ ਹਾਂ ਅੱਛਾ ਜੀ ਉਹ ਵੀ 6 ਭਾਈ ਦੇ ਉਹ ਬੁਲਟ ਭਜਾਉਂਦੇ ਪਹਿਲਾਂ ਅੱਛਾ ਜੀ ਉੱਥੇ ਦੇਖ ਕੇ ਫਿਰ ਇੱਧਰ ਗੱਡੀ ਲਿਆ ਬੁਲਟ ਲਿਆ ਟੂਰਨਾਮੈਂਟ ਜਾਣ ਲੱਗ ਗਿਆ ਤੁਹਾਡੀ ਗੱਲ ਵਿਚਾਲੇ ਬਾਪੂ ਜੀ ਜਦੋਂ ਇਹ ਮੋਹਾਲੀ ਤੁਹਾਡਾ ਮੌਲੀ ਵੇਦ ਇਹ ਚੰਡੀਗੜ੍ਹ ਤੋਂ ਤਾਂ ਬਹੁਤ ਪਰੇ ਹੋਊ ਉਦੋਂ ਬਹੁਤ ਦੂਰ ਸੀ ਇਹ ਤਾਂ 7 ਫੇਸ ਤੱਕ ਚੰਡੀ ਮੋਹਾਲੀ ਜਦ ਵੀ ਹੁਣ ਇਹ 80 ਫੇਸ 'ਚ ਹੁਣ 80 ਸੈਕਟਰ ਹੈ 80 ਸੈਕਟਰ ਆ ਪਹਿਲਾਂ ਅੰਦਾਜ਼ਾ ਕਿੰਨੇ ਕਿਲੋਮੀਟਰ ਸੀ ਉਦੋਂ ਇੱਥੇ 4 ਕਿਲੋਮੀਟਰ ਹੋਊਗਾ 5 ਹੋਊਗਾ ਹਾਂਜੀ ਹਾਂ 5 ਕਿਲੋਮੀਟਰ ਉਦੋਂ ਇਹੋ ਜਿਹਾ ਹੀ ਸੀ ਵਾਤਾਵਰਨ ਕਿ ਉਦੋਂ ਝਾੜ ਸੁਫੜੀ ਸੀਗੇ ਆਮ ਖੇਤ ਤੇ ਇੱਥੇ ਤਾਂ ਖੇਤ ਸੀਗੇ ਹਾਂਜੀ ਹਾਂ ਠੀਕ ਹੈ ਜੀ ਸਾਡੇ ਪਿੰਡ ਦੀ ਜ਼ਮੀਨ ਥੋੜ੍ਹੀ ਜਿਹੀ ਵਧੀਆ ਹੁੰਦੀ ਹੈ ਇੱਥੇ ਗੰਦਾ ਪਾਣੀ ਲੱਗਦਾ ਸ਼ਹਿਰ ਦਾ ਅੱਛਾ ਜੀ ਫਸਲ ਇੱਥੇ ਬਹੁਤ ਹੁੰਦੀ ਜੀ ਫਸਲ ਹਾਂਜੀ ਹਾਂ ਠੀਕ ਆ ਫਿਰ ਤੁਹਾਨੂੰ ਇਹ ਸ਼ੌਂਕ ਮਾਮਿਆਂ ਤੋਂ ਆਇਆ ਮਾਮਿਆਂ ਦੇ ਉੱਥੇ ਦੇਖਣ ਕਰੇ ਵਾ ਫਿਰ ਬਹੁਤ ਲਿਖੇ ਹੌਲੀ ਹੌਲੀ ਜਾਂਦੇ ਜਾਂਦੇ ਫਿਰ ਵਿੱਚ ਵੜ ਗਏ ਪੋਪੇ ਵੀਰ ਹੁਣੀ ਕਬੱਡੀ ਖੇਡਦੇ ਆ ਤੁਸੀਂ ਵੀ ਪਹਿਲਾਂ ਕੋਈ ਗੇਮ ਖੇਡੀ ਮੈਂ ਖੇਡਿਆ ਪਹਿਲਾਂ 1969 ਦੇ ਲੈ ਕੇ 1992 ਤੱਕ ਕਬੱਡੀ ਖੇਡਿਆ 24 ਸਾਲ ਲਾਏ ਲਗਾਤਾਰ ਅੱਛਾ ਦੋ ਬੇਟੇ ਇੱਕ ਲੜਕੀ ਬੇਟੀ ਹਾਂਜੀ ਉਹ ਵੀ ਕੋਈ ਗੇਮ ਕਰਦੇ ਉਹ ਇੰਡੀਆ ਜਿੱਤੀ ਵੀ 3-4 ਵਾਰੀ ਕੀ ਇੰਡੀਆ ਦੇ ਵਿੱਚ ਗੋਲਾ ਮਾਰਦੀ 3-4 ਵਾਰ ਜਿੱਤੀ ਵੀ ਅੱਛਾ ਇਹ ਬੇਟੀ ਦਾ ਹਾਂਜੀ ਹਾਂ ਇਹ ਗੁਰਜ ਗੋਲਾ ਸਿੱਟਣ 'ਚ ਵਾਹ ਜੀ ਵਾਹ ਫਿਰ ਤਾਂ ਉਹ ਫਿਰ ਬਾਬਾ ਜੀ ਸਾਡੇ ਵੀ ਵੱਡੇ ਭਾਗ ਆ ਇਹੋ ਜਿਹੀ ਸ਼ਖਸੀਅਤ ਇੱਕ ਵਾਰੀ ਤਾੜੀ ਨਾਲ ਜ਼ਰੂਰ ਸਾਰਾ ਪਰਿਵਾਰ ਹੀ ਸਪੋਰਟਸ ਨਾਲ ਜੁੜਿਆ ਹੋਇਆ ਪੰਜਾਬ ਯੂਨੀਵਰਸਿਟੀ ਦੀ 6 ਸਾਲ ਬੈਸਟ ਅਥਲੀਟ ਰਹੀ
ਅੱਛਾ ਜੀ ਤੇ ਫਿਰ ਚੰਡੀਗੜ੍ਹ ਕਿਉਂ ਬਾਬਾ ਜੀ ਮੈਂ ਗੁਰਦੁਆਰਾ ਢਿੱਡਾ ਸਾਹਿਬ ਆਇਆ ਸੀ ਉੱਥੇ ਬਾਬਾ ਜੀ ਦੱਸਦੇ ਸੀ ਵੀ ਇਹ ਸਾਰਾ ਕੁਛ ਖੂਨ 'ਚ ਹੀ ਆ ਜਾਂਦਾ ਚੰਗੇ ਸੰਸਕਾਰ ਅੱਗੇ ਤੁਸੀਂ ਤਾਂ ਹੁਣ ਗੁਰੂ ਨਾਲ ਜੁੜੇ ਹੋਏ ਬਾਣੀ ਨਾਲ ਨੇੜੇ ਹੋ ਪਰਮਾਤਮਾ ਦੇ ਨੇੜੇ ਹੋ ਜਿਹੜਾ ਬਾਣੀ ਦੇ ਨੇੜੇ ਆ ਤਾਂ ਪਰਮਾਤਮਾ ਦੇ ਨੇੜੇ ਆ ਬਾਬਾ ਜੀ ਵੀ ਚੰਗੀਆਂ ਗੱਲਾਂ ਉਦੋਂ ਬਾਣੀ ਲੋਕ ਸੁਣਦੇ ਹੁੰਦੇ ਸੀ ਅੰਦਰ ਸਾਰਾ ਕੁਛ ਖਾਣਾ ਦਾਣਾ ਬਾਣੀ ਨਾਲ ਹੀ ਜਾਂਦਾ ਸੀ ਅਤੇ ਹੁਣ ਜਿਹੋ ਜਿਹੀਆਂ ਗੱਲਾਂ ਜਿਹੋ ਜਿਹੀਆਂ ਮੂਰਤਾਂ ਦੇਖਦੇ ਆ ਉਹੋ ਜਿਹਾ ਹੀ ਹੋ ਜਾਂਦਾ ਇਹ ਖੂਨ 'ਚ ਹੀ ਬਾਬਾ ਜੀ ਆ ਜਾਂਦਾ ਜਦੋਂ ਹਾਂਜੀ ਅੱਛਾ ਜੋਬ ਕਰਦੇ ਆ ਹਾਂਜੀ ਫਿਰ ਕੋਚ ਦਾ ਕੋਰਸ ਕਰ ਲਿਆ ਫਿਰ ਪਟਿਆਲੇ ਤੋਂ ਇੰਨਾ ਇਸ ਅੱਛਾ ਜੀ ਹਾਂ ਅਤੇ ਹੁਣ ਕਿੱਥੇ ਜੋਬ ਕਰਦੇ ਆ ਹੁਣ ਇੱਥੇ ਹੁਣ ਤਾਂ ਬੰਦ ਹੋ ਗਈ ਕਾਲਜ ਇੰਜੀਨੀਅਰ ਕਾਲਜ ਜਿਹੜਾ 11 ਸੈਕਟਰ ਚੰਡੀਗੜ੍ਹ ਪੈਕ ਵਾਲਾ ਹਾਂਜੀ ਉੱਥੇ ਕਰਦੇ ਹੁਣ ਤਾਂ ਆਪਦਾ ਕਾਲਜ ਹੀ ਖੋਲ੍ਹ ਦਿੰਦੇ ਤੁਹਾਡੇ ਕੋਲ ਬਾਬੇ ਦੀ ਇੰਨੀ ਕਿਰਪਾ ਵਾ ਠੀਕ ਹੈ ਜੀ ਫਿਰ ਚਲੋ ਉਹ ਮਾਮਿਆਂ ਤੋਂ ਸ਼ੌਂਕ ਆਇਆ ਹਾਂਜੀ ਫਿਰ ਕਿਹੜੇ ਸਨ 'ਚ ਬਹੁਤ ਲਏ ਇਹ ਪਹਿਲਾਂ ਤਾਂ ਭਜਾਉਂਦੇ ਰਹੇ ਥੋੜ੍ਹੇ ਬਹੁਤੇ ਕਦੀ ਵਿਹਲੇ ਹੁਣ ਚਲੇ ਜਾਣਾ ਸਿਆਲੀ 'ਚ ਹਾਂਜੀ ਫਿਰ 94 ਦੇ ਜ਼ਿਆਦਾ ਵਧੀਆ ਕੰਮ ਹੈ ਪਹਿਲਾਂ ਡਾਵਾਂ ਡੋਲ ਸੀ ਕੰਮ ਪਹਿਲਾਂ ਤਾਂ ਬਸ ਜਿੱਦਣ ਕਿ ਨੇੜੇ ਖੇਲ ਹੋਣੀ ਟਰੈਕਟਰ ਦੇ ਲੱਦਣੇ ਨਠਾਲੇ ਵਾਲੇ ਬਣੇ ਅੱਛਾ ਹਾਂਜੀ ਕੋਈ ਨੇੜੇ ਤੇਰੇ ਪੋਜੀਸ਼ਨ ਬਣਦੀ ਸੀ ਕਿ ਨਹੀਂ ਨਾ ਨਾ ਕੋਈ ਨਹੀਂ ਬਣਦੀ ਅੱਛਾ ਹਾਂਜੀ ਹਾਂ ਫਿਰ ਅਸਲੀ ਕਹਾਣੀ ਫਿਰ 94 ਸ਼ੁਰੂ ਹੋਈ ਉਦੋਂ ਕੀ ਬਦਲ ਹੋ ਗਿਆ 94 94 ਦੇ ਕੋਈ ਬੱਚਾ ਲਿਆ ਵੇ ਖੰਨੇ ਦੇ ਅੱਛਾ ਜੀ ਹਾਂਜੀ ਖੰਨੇ ਮੰਡੀ ਸੀ ਖੰਨੇ ਮੰਡੀ ਸੀ ਅੱਛਾ ਜੀ 8 ਤਰੀਕ ਨੂੰ ਅੱਛਾ ਜੀ ਉਹ ਫਿਰ ਛਿੰਦਰ ਖੇੜੀ ਵਾਲੇ ਲਿਆ ਉਹਨੇ ਮੈਨੂੰ ਦੇ ਦਿਆ ਛਿੰਦਰ ਖੇੜੀ ਨੇ ਤੁਹਾਨੂੰ ਦਿੱਤਾ ਹਾਂ ਛਿੰਦਰ ਖੇੜੀ ਨੇ ਕਿਹਾ ਵੀ ਚੱਲ 600 ਰੁਪਏ ਬਣ ਗਏ ਹੜੰਬਾ ਪੱਖਾ ਆਜੂਗਾ ਉਹਨੇ ਜਾਣੀ 600 ਰੁਪਈਆ ਪ੍ਰੋਫਿਟ ਕੱਟ ਲਿਆ ਹਾਂਜੀ ਉਹਨੂੰ ਐਂ ਹੋ ਗਿਆ ਨਾ ਵੀ ਕਿਸੇ ਨੇ ਕਹਿ ਦੇ ਭੱਜਦਾ ਨਹੀਂ ਬੱਚਾ ਅੱਛਾ ਭਮੱਦੀ ਗੇੜਾ ਦੇ ਦਿੱਤਾ ਉਹਨਾਂ ਨੇ ਅੱਛਾ ਉਹ ਫਿਰ ਜਿਸ ਦਿਨ ਪਹਿਲੇ ਦਿਨ ਇਹ ਭੱਜਿਆ ਇੱਥੇ ਚੌਧਰੀ ਆ ਗਿਆ 1.25 ਲੱਖ ਰੁਪਇਆ ਲੱਗ ਗਿਆ ਦੇਣ ਛਿੰਦਰ ਕਿਹਾ ਵੀ ਮੈਂ ਤਾਂ ਮਾਰੇ ਗਿਆ ਵੀ ਇਹ ਤਾਂ ਪੱਖਾ ਲੈਂਦੇ ਲੈਂਦੇ ਇੱਥੇ ਤਾਂ ਕੀਲਾ ਬਣ ਗਿਆ ਜ਼ਮੀਨ ਦਾ ਫਿਰ ਉਹ ਗੱਲ ਸੱਚੀ ਆ ਅਨੇਕ ਸਿੰਘ ਦੇ ਕਰਮ ਬੋਲਦੇ ਆ ਵੀ ਠੱਗੀ ਟੋਰੀ ਤਾਂ ਬਹੁਤ ਬੰਦੇ ਦੇ ਕਰੀਏ ਤੇ ਫਿਰ ਉਹ 4 ਸਾਲ ਜਿੱਤਿਆ ਬਹੁਤ ਜਿਹੜਾ ਲਿਆ ਬੱਚਾ ਛਿੰਦਰ ਦੇ ਲਿਆ ਜਿਹੜਾ ਅੱਛਾ ਹਾਂਜੀ ਨਹੀਂ ਛਿੰਦਰ ਤਾਂ ਬੰਦਾ ਸਾਊਗਾ ਜੀ ਸਾਊਗਾ ਬਸ ਉਹ ਮੈਂ ਖਰੀਦ ਮੇਰਾ 5000 ਦੇਣੇ ਤਿਆਰ ਦਾ ਉਹਨੇ ਮੰਗੀ 4500 ਅੱਛਾ ਮੈਂ ਪਹਿਲਾਂ ਨੂੰ ਯੂਬ ਨੂੰ 5000 ਦੇ ਹਟਿਆ ਰਾਜਸਥਾਨੀ ਨੂੰ ਅੱਛਾ ਜੀ ਹਾਂਜੀ ਤੇ ਉਦੋਂ ਫਿਰ ਤੁਸੀਂ ਜਦੋਂ ਤੁਹਾਨੂੰ ਕਿਸੇ ਨੇ ਵਹਿਮ ਪਾਇਆ ਵੀ ਇਹ ਭੱਜਣਾ ਨਹੀਂ ਫਿਰ ਵੀ ਲੈ ਨਾ ਮੈਨੂੰ ਛਿੰਦਰ ਨੂੰ ਪਾ ਦਿਆ ਉਹਨਾਂ ਨੇ ਛਿੰਦਰ ਨੂੰ ਪਾਤਾ ਛਿੰਦਰ ਨੂੰ ਪਾਤਾ ਅੱਛਾ ਉਦੋਂ ਬਾਅਦ ਉਹ ਫਿਰ ਕਿੱਥੇ ਲਿਆ ਕੇ ਜੋੜਿਆ ਉਹ ਫਿਰ ਲਿਆ ਕੇ ਸਮਾਣੇ ਜੋੜਿਆ ਸਭ ਤੋਂ ਪਹਿਲੀ ਵਾਰੀ ਅੱਛਾ ਜੀ ਪਹਿਲੇ ਦਿਨ 10ਵਾਂ ਨੰਬਰ ਹੋ ਗਿਆ 10ਵਾਂ ਉਦਣੇ ਤਾਂ ਫਿਰ ਪੂਰੇ ਖੁਸ਼ੀ ਮਨਾਈ ਹੋ ਹਾਂਜੀ ਦੂਏ ਦਿਨ ਫਿਰ ਦੂਸਰਾ ਨੰਬਰ ਹੋ ਗਿਆ 93 ਕਿਹਦੇ ਨਾਲ ਜੋੜਿਆ ਜੀ ਇੱਥੇ ਭਾਗੋ ਮਾਜਰ ਵਾਲੇ ਜੀਵੇ ਨੂੰ ਬੋਲਣ ਸਮਝੇ ਨਰਮੈਲ ਜੀਵਾ ਬੰਤੇ 3-4 ਭਾਈ ਇਹ ਭਾਗੋ ਮਾਜਰਾ ਭਾਗੋ ਮਾਜਰ ਇਹ ਜਿੱਥੋਂ ਦਾ ਦਰਸ਼ਨ ਇਹੀ ਭਾਗੋ ਮਾਜਰਾ ਇਹੀ ਭਾਗੋ ਮਾਜਰਾ ਇਹ ਉਦੋਂ ਪਹਿਲਾਂ ਸੀਗੇ ਹਾਂਜੀ ਇਹ ਪਹਿਲਾਂ ਪੁਰਾਣੇ ਬਹੁਤ ਪੁਰਾਣੇ ਹਾਂਜੀ ਹਾਂ ਉਦੋਂ ਫਿਰ ਇਹਨਾਂ ਨਾਲ ਜੋੜਿਆ ਹਾਂਜੀ ਫਿਰ ਦੂਜਾ ਨੰਬਰ ਬਣ ਗਿਆ ਅਗਲੇ ਦਿਨ ਫਿਰ 4 ਦਿਨ ਬਾਅਦ ਪੰਜੋਖਰੇ ਗਏ ਪਹਿਲਾਂ ਬਣ ਗਿਆ ਉਹ ਕਿਹਦੇ ਨਾਲ ਉਹ ਵੀ ਇਹਨਾਂ ਨਾਲ ਹੀ ਅੱਛਾ ਉਦੋਂ ਕਿਹੜੇ ਖਿਡਾਰੀ ਹੁੰਦੇ ਸੀਗੇ ਉਹ ਪਹਿਲਾਂ ਫਿਰ ਭੀਮੇ ਨਸ਼ੇੜੀ ਵਾਲੇ ਫਿਰ ਇਹ ਬਲਾਣੇ ਵਾਲਾ ਧਨੌਨੀ ਵਾਲਾ ਰਘਵੀਰ ਧਨੌਨੀ ਵਾਲਾ ਰਘਵੀਰ ਭੀਮਾ ਸਿਹੜੀ ਵਾਲਾ ਹਾਂਜੀ ਉਹ ਬਹੁਤ ਜ਼ਿਆਦਾ ਹੈ ਉਦੋਂ ਪੋਪੇ ਵੀਰ ਕਬੱਡੀ 'ਚ ਵੀ ਜ਼ੋਰਾਂ ਤੇ ਹੋਊ ਬਾਈ ਭੀਮਾ ਹਾਂ ਪੂਰਾ ਜ਼ੋਰਾਂ ਤੇ ਹੋਊ ਭੀਮਾ ਪੂਰੇ ਜ਼ੋਰਾਂ ਤੇ ਜਾਂ ਅਸੀਂ ਖੇਡਾਂਦੇ ਜੀ ਅੱਛਾ ਜਦੋਂ ਬੱਚੇ ਨਾਲ ਜਾਂਦੇ ਸੀ ਅੱਛਾ ਫਿਰ ਉਹ ਭੀਮਾ ਟਾਈਮ ਕੱਢ ਲੈਂਦਾ ਸੀਗਾ ਭੀਮੇ ਦਾ ਬਾਪੂ ਹੁੰਦਾ ਜਦੋਂ ਅੱਛਾ ਇੱਕ ਦੂਜੇ ਭਾਈ ਆਉਂਦੇ ਹਾਂ ਫਿਰ ਭੀਮਾ ਵੀ ਲੱਗ ਗਿਆ ਹੁਣ ਆਉਣ ਲੱਗ ਗਿਆ ਅੱਛਾ ਫਿਰ ਉਹਨਾਂ ਨਾਲ ਤੁਸੀਂ ਉੱਥੇ ਪੰਜੋਖਰੇ ਲੈ ਗਏ ਉੱਥੇ ਇਹਨਾਂ ਦਾ ਇੱਕ ਬੰਦਾ ਭਮੱਦੀ ਦਾ ਤਾ ਉੱਥੇ ਰਹਿੰਦਾ ਤਾ ਅੱਛਾ ਜੀ ਅੰਬਾਲੇ ਦੇ ਨੇੜੇ ਅੱਛਾ ਜੀ ਉਹ ਧਨੌਨੀ ਵਾਲੇ ਹਰ ਬਲਾਣੇ ਵਾਲੇ ਕਾ ਮਲਾਏ ਦੱਸਦੇ ਨੇ ਕਿ ਗੈਲ ਆਵੇ ਦਾ ਹਾਂਜੀ ਪੰਜੋਖਰੇ ਗੁਰਦੁਆਰੇ ਦੇ ਵਿੱਚ ਦੌੜ ਲੱਗੇ ਕਰੋ ਉੱਥੇ 4 ਕਿੱਲੇ ਦੀ ਅੱਛਾ ਜੀ ਉਹ ਲੱਗਿਆ ਕਹਿਣਾ ਮੌਲੀ ਵਾਲਾ ਬੱਚਾ ਉਹ ਰਿਤੇ ਆਰਾਮ ਲੈ ਉੱਥੇ ਹਾਰੂਗਾ ਅੱਛਾ ਵੀ ਨਹੀਂ ਨੇ ਜਿੱਤ ਜਾਣਾ ਅੱਜ ਹੁਣ ਦੱਸਿਆ ਨੀ ਵੀ ਮੌਲੀ ਵਾਲੇ ਤਾਂ ਪਹਿਲਾਂ ਹੀ ਰੇਤੇ 'ਚ ਰਹਿੰਦੇ ਆ ਉਹ ਜਦ ਫਿਰ ਉੱਥੇ ਲੈ ਗਏ ਉੱਥੇ ਇਕੱਠ ਹੋ ਗਏ ਬਹੁਤ ਲੱਗੇ ਤਾਂ ਫਿਰ ਰਸਤੇ ਮੈਂ ਇਕੱਠ ਹੋਏ ਤਾ ਨਾ ਅੱਛਾ ਜੀ ਮਤ ਧਨੌਨੀ ਵਾਲਾ ਹਰ ਫਿਰ ਬੁਲਾਣੇ ਵਾਲੇ ਰਾਵਾਂ ਦੇ ਬਾਹਰ ਨੱਠ ਗਏ ਉਹ ਫਿਰ ਕਹਿੰਦੇ ਜੇ ਖੂਹੀ ਕਿਸੇ ਲਈ ਪਹਿਲਾਂ ਪਹਿਲਾਂ ਬੰਦਾ ਆਪ ਹੀ ਡਿੱਗਦਾ ਫਿਰ ਜੀ ਫਿਰ ਉਹਨਾਂ ਨੇ ਆਪੇ ਦੱਸਿਆ ਨਾ ਵੀ ਐਵੇਂ ਤਾਂ ਐਂ ਕਰਿਆ ਵੀ ਤੈਨੂੰ ਇੱਥੇ ਹਰਾਉਂਗੇਗਾ ਮਾਰੇ ਬੋਲਦੇ ਬਾਹਰ ਨੱਠ ਗਏ ਮਾਰਾ ਫਿਰ ਪਹਿਲਾਂ ਬਣ ਗਿਆ ਉੱਥੇ ਤੁਹਾਡਾ ਪਹਿਲਾਂ ਬਣ ਗਿਆ ਫਿਰ ਬੱਲੇ ਬੱਲੇ ਹੋ ਗਈ ਬਈ ਹਰਨੇ ਹਾਂ ਫਿਰ ਤਾਂ ਮਤਲਬ ਪਹਿਲਾਂ ਕੋਈ 300 ਨੰਬਰ 400 ਨੰਬਰ ਕਰਿਆ ਮੇਰੇ ਬੋਲਦੇ ਨੇ ਕਿੰਨਾ ਜੀ 300-400 ਨੰਬਰ 300-400 ਨੰਬਰ ਹਾਂਜੀ ਹਾਂ ਮਤਲਬ ਹਰੇਕ ਜਗ੍ਹਾ ਦੂਸਰ ਲਾਉਣੀ
ਕਦੀ ਇੱਕ ਵਾਰ ਤਾਂ ਜੋੜੇ ਹੀ ਨਹੀਂ ਬਲਦ ਹਾਂ ਨਾ ਇਹ ਜੀ ਕਿਹੜੀ ਖੁਰਾਕ ਪਾਉਂਦੇ ਸੀ ਬਸ ਦੱਸ ਦਿਖਾਇਓ ਤਾਂ ਪੱਪੇ ਵੀਰ ਸੋ ਉਸ ਤੋਂ ਬਾਅਦ ਹਰਨੇਕ ਸਿੰਘ ਹੋਈ ਹਰਨੇਕ ਸਿੰਘ 4 ਸਾਲ ਭੱਜਿਆ ਉਹ ਬਸ ਕੋਈ ਫਿਰ ਤਾਂ ਨਾ ਜਿੱਤ ਵਾਲੇ ਦਾ ਦਿਮਾਗ ਚ ਖਤਮ ਹੋ ਗਏ ਕੰਮ ਵੀ ਜਿੱਤ ਕੇ ਆਉਣਾ ਗੁਰਚਰਨ ਸਿੰਘ ਗਿੱਲਾਂ ਵਾਲੇ ਹਾਂਜੀ ਚੰਦ ਢੰਡਾਰੀ ਵਾਲੇ ਹਾਂਜੀ ਹਾਂ ਇਹ ਸਾਰੇ ਦੇ ਆਪਣਾ ਛਿੰਦਾ ਕਢਾਣੀ ਵਾਲਾ ਜਾਣੀ ਇਹ ਸਾਰੇ ਚੋਟੀ ਦੇ ਖਿਡਾਰੀ ਪੂਰੇ ਪੂਰੇ ਚੋਟੀ ਦੁਆਬੇ ਚੋਂ ਵੀ ਕੋਈ ਆਉਂਦੇ ਸੀ ਦੁਆਬੇ ਚੋਂ ਤਾਂ ਆਉਂਦੇ ਸੀ ਆਪਣੇ ਡੋਗਰ ਦੇ ਅਸੀਂ ਦੁਆਬੇ ਚ ਘੱਟ ਜਾਂਦੇ ਤੇ ਉਹ ਵੀ ਉਧਰ ਘੱਟ ਆਉਂਦੇ ਸੀ ਬਹੁਤ ਅੱਛਾ ਜੀ ਹਾਂ ਤੇ ਉਦੋਂ ਉਹ ਸੀਗੇ ਜਾਣੀ ਹਾਂਜੀ ਹਾਂ ਪੱਪੂ ਬਾਈ ਦੇ ਫਾਦਰ ਸਾਹਿਬ ਪੱਪੂ ਬਾਈ ਫਾਦਰ ਪੱਪੂ ਆਉਂਦੇ ਨਾਲ ਪੱਪੂ ਬਾਈ ਜੀ ਵੀ ਹਾਂਜੀ ਹਾਂ ਅੱਛਾ ਇੱਧਰ ਹਰਿਆਣੇ ਚ ਕੋਈ ਹਰਿਆਣੇ ਦੇ ਰਘਵੀਰ ਤੇ ਨਾ ਉੰਨੀ ਵਾਲਾ ਇੱਕ ਰਛੇੜੀ ਵਾਲੇ ਬੰਦੇ ਇੱਕ ਇਹ ਬੁਲਾਣੇ ਵਾਲਾ ਸੁਖਦੇਵ ਦਾ ਸੁਖਦੇਵ ਸੀਗੇ ਉਹ ਜਿਹੜੇ ਹੁਣ ਤੁਸੀਂ ਧਨੌਰੀ ਵਾਲੇ ਉਹ ਹੁੰਦੇ ਉਹਨਾਂ ਚੋਂ ਹੈਗਾ ਰਘਵੀਰ ਸਿੰਘ ਧਨੌਰੀ ਵਾਲਾ ਕਿਤੇ ਇੱਧਰ ਆਇਆ ਵਾ ਹੁਣ ਉਹ ਬੇਚਾਰਾ ਘਰ ਬੈਠਾ ਸਿਆਣਾ ਹੋ ਗਿਆ ਕਿਤੇ ਲਿਆਇਓ ਜੀ ਉਹਨਾਂ ਨੂੰ ਕਿਤੇ ਮਾਨ ਸਨਮਾਨ ਹਰੇ ਟੂਰਨਾਮੈਂਟ ਨੂੰ ਪੁੱਛਦਾ ਰਹਿੰਦਾ ਅੱਛਾ ਲਿਆਇਓ ਜ਼ਰੂਰ ਲਿਆਇਓ ਕਿਉਂਕਿ ਇੱਥੇ ਪਹਿਲਾਂ ਕਈ ਵਾਰ ਮੇਰਾ ਮੇਰੇ ਹਲੇ ਉਹਦੇ ਨਾਲ ਕੋਈ 10 ਨੰਬਰ ਪਹਿਲੇ ਹੋਏ ਨੇ ਅੱਛਾ ਉਹਦੇ ਬੋਲਦੇ ਨਾਲ ਅੱਛਾ ਜੀ ਉਹ ਇੱਥੇ ਫਿਰ ਸੋਹਾਲੀ ਖੇਲਦੀ ਅੱਛਾ 1995 ਦੇ ਵਿੱਚ ਇਹ ਇਲਾਕੇ 'ਚ ਵੀ ਬਹੁਤ ਖੇਡਾਂ ਸੀ ਉਦੋਂ ਬਹੁਤ ਖੇਡਾਂ ਸੀ ਬਹੁਤ ਅੰਤ ਕੋਈ ਹੁੰਦਾ ਅੱਛਾ ਮੇਰਾ ਪਹਿਲਾ ਬਣਿਆ ਤਾਂ ਨਾ ਨਿਲ ਗਿਆ ਨਾ ਚੌਧਰੀ ਦਾ ਫਿਰ ਦੂਆ ਬਣੇ ਦਾ ਕਾਲੇ ਬੋਲਦ ਗਾ ਕਿਹੜਾ ਸੀ ਕਾਲਾ ਉਹਨਾਂ ਕੋਲੇ ਜਿਹੜਾ ਬੜਾ ਬੋਲਦ ਕਾਲਾ ਰਾਮਗੜੀ ਹਾਂ ਅੱਛਾ ਜੀ ਅੱਛਾ ਆ ਆ ਬੋਲਦਾ ਹਾਂਜੀ ਵੱਲੋਂ ਸਾਈਕਲ ਪੌਰਲਾ ਪੌਰਲਾ ਜਿੱਤੇ ਦੇ FCI ਹਾਂ ਇਹ ਹੋਰ ਸੀ ਇਹ ਬੋਲਦਾ ਇਹ ਤਾਂ ਉੱਚਾ ਲੰਬਾ ਵੀ ਬਹੁਤ ਆ ਜੀ ਬਹੁਤ ਜਵਾਨ ਦਾ ਇਹ ਤਾਂ ਉਹ ਗੱਲ ਆ ਵੀ ਕੁਰਸੀ ਤੇ ਖੜ ਕੇ ਜੋਤ ਪਾਉਣ ਵਾਲੀ ਗੱਲ ਸੀਗੀ ਇਹ ਤਾਂ ਫਿਰ ਹੁਣ ਮਰਿਆ 3 ਸਾਲ ਪਹਿਲਾਂ ਪੂਰਾ ਹੋਇਆ ਉਹਨਾਂ ਪਤਾ ਜੀ ਸ਼ੇਰ ਗਿਲਣਾ ਇਹ 24 25 ਸਾਲ ਜੀਵਾ ਰਿਹਾ ਜਗਤਪ੍ਰੀਆ ਬਾ ਡੱਗਰ ਬਾ ਹਾਂ ਉਹਨਾਂ ਬਾਈ ਜਿੱਤਾ ਉਹ ਲੈ ਗਏ ਮੇਤੇ ਫਿਰ ਇਹ 60,000 ਦਾ ਉਹ ਲੈ ਗਏ ਸੀ ਫਿਰ ਹਾਂ ਹਾਂ ਹੁਣ ਮਰਿਆ 3 ਸਾਲ ਹੋ ਗਿਆ ਨਾ ਉਹਨਾਂ ਦੇ ਪਾਸ ਕਰੇ ਨੇ 300 ਨੰਬਰ ਪਹਿਲਾਂ 300 ਤੁਹਾਡੇ ਕੋਲੇ ਪਹਿਲਾਂ 300 ਹੀ ਉਹਨਾਂ ਕੋਲ ਗਿਆ 3 ਸਾਲ ਤਾਂ ਇਹ ਜਗਤਪੁਰ ਲਗਾਤਾਰ ਜਿੱਤਦਾ ਰਿਹਾ ਕਮਾਲ ਆ ਜੀ ਹਾਂ ਜਾਣੀ ਗਊ ਦਾ ਜਾਇਆ ਹਾਂ ਇਹ ਤਾਂ ਇਹ ਜਿਹੜਾ ਸਿੰਦਰਖੇੜੀ ਤੋਂ ਲਿਆ ਸੀ ਉਹ ਹੀ ਉਹ ਹੈਗਾ ਉਹ ਆ ਰਿਜੈਕਟ ਕਰਕੇ ਦਿੱਤਾ ਇਹ ਤਾਂ ਮੇਰੇ ਕੋਲ ਤਾਂ ਮਤਲਬ ਇੰਨਾ ਕਮਜ਼ੋਰ ਤਾਂ ਉਹਨਾਂ ਦਾ ਫਿਰ ਜਿਹਾ ਘੋੜਾ ਇਸ ਤਰ੍ਹਾਂ ਬਣਾ ਦਿੱਤਾ ਅੱਛਾ ਉਹਨਾਂ ਫਿਰ ਇੰਗਲੈਂਡ ਦੇ ਨਾ ਜਿਹੜਾ ਮੁੰਡਾ ਉਹਨੇ ਫਿਰ 40 ਕਿਲੋ ਬਦਾਮ ਰੋਗ ਨੇ ਭੇਜਿਆ ਬੁਲਦ ਵਾਸਤੇ ਹਿੰਮਤ ਬਾਈ ਨੇ ਹਿੰਮਤ ਨੇ ਅੱਛਾ ਫਿਰ ਜਵਾਨ ਕਰਦੇ ਨਾ ਬਹੁਤ ਫਿਰ ਤਾਂ ਇਹ ਜੁੜਦੇ ਤੇ ਹਟਿਆ 10 ਸਾਲ ਬਾਅਦ ਵੀ ਮੈਂ ਤਾਂ ਹਾਰਿਆ ਨਹੀਂ ਬੁਲਦ ਇਹ ਯਾਨੀ ਰੁਸਤਮ ਹੀ ਖੜਾਇਆ ਹਾਂਜੀ ਇਹ ਬੁਲਦ ਨੇ ਤੁਹਾਡੀ ਬੱਲੇ ਫਿਰ ਵੇਚ ਕਾਹਤੋਂ ਦਿੱਤਾ ਜੀ ਉਹ ਮੇਰੇ ਬਾ ਆ ਗਏ ਬਸ ਮੈਨੂੰ ਕਹਿੰਦੇ ਬੁਲਦ ਦੇ ਯਾਰ ਮੈਂ ਕਿਹਾ ਮੈਂ ਵੇਚਦਾ ਨਹੀਂ ਹੈਗਾ ਮਖਾਂ ਮੈਂ 1.25 ਲੱਖ ਵਿੱਚ ਪਹਿਲਾਂ ਵਿਕਦਾ ਸੀ ਪਹਿਲਾਂ ਚੌਧਰੀ ਇੱਥੇ ਘਰ ਆਇਆ ਛਿੰਦਾ ਦਾ ਨਾਲ ਭੀਮੇ ਦਾ ਬਾਪੂ ਦਾ ਬਚਨ ਸਿੰਘ ਸੇੜੀ ਵਾਲਾ ਇੱਥੇ ਘਰ ਆਏ ਕੇ ਬੋਲਦੇ ਦੇ ਮਖਾਨਾ ਮੈਂ ਨਹੀਂ ਵੇਚਣਾ ਉਹ ਕਹਿੰਦਾ 1.25 ਲੱਖ ਲੈ ਲਿਆ ਮਖਾਨਾ ਵੇਚਣਾ ਨਹੀਂ ਇਹ ਕਿਹੜੇ ਸੰਨ ਦੀ ਗੱਲ ਹੋਊ ਇਹ 95 ਦੀ 95 ਦੀ ਹਾਂ 1.25 ਲੱਖ ਉਦੋਂ ਤਾਂ ਕੀਮਤ ਬਹੁਤ ਬਹੁਤ ਤੁਹਾਡੇ ਉਦੋਂ ਮੋਹਾਲੀ 'ਚ ਕਿੰਨੀ ਕੀਮਤ ਇੱਥੇ 2 ਕਿੱਲੇ ਐਵੇਂ ਜਦ 1.25 ਲੱਖ ਦੇ ਹਾਂ 60-70 ਕੁ ਲੱਖ 1000 ਕਿੱਲਾ ਜਦ ਇਹ ਮੌਲੀ ਬੇਰਬਾਨ 'ਚ ਹੁਣ ਕਿੰਨੇ ਨੂੰ ਕਿੱਲਾ ਹੁਣ ਤਾਂ ਕੋਈ ਹਿਸਾਬ ਨਹੀਂ 3 ਕਰੋੜ ਨੂੰ 4 ਕਰੋੜ ਨੂੰ ਹੁਣ ਤਾਂ ਕੋਈ ਹਿਸਾਬ ਨਹੀਂ ਹੁਣ ਕਿਤੇ ਗਰਮੀ ਨਹੀਂ ਪਹੁੰਚਦੇ ਸਤਿਕਾਰ ਦਾ ਨਾਂ ਲਿਆ ਜਾਂਦਾ ਕਿਉਂ ਸਾਹਿਬ ਕਿਸੇ ਤੁਸੀਂ ਵੀ ਕਹਿੰਦੇ ਹੋਣਗੇ ਬਾਪੂ ਨੇ ਕੋਈ ਵੇਚਣੇ ਦੇਖਦਾ ਵੇਚਣੇ ਦੇਖਦੇ ਇਹਨਾਂ ਚੋਂ ਕਿਹੜਾ ਵੀਰ ਪੋਪਾ ਮੈਂ ਦੂਏ ਦੋਏ ਇੱਕ ਤਾਂ ਉਹ ਬੈਠਿਆ ਅੱਛਾ ਇੱਕ ਬਾਹਰ ਗੜੇ ਹੁੰਦਾ ਕਹਾਣੀ ਤੇ ਅੱਛਾ ਫਿਰ ਤੁਸੀਂ ਉਹ
ਉਹਨਾਂ ਨੂੰ 60,000 ਦਾ ਦਿੱਤਾ। ਪੱਪੂ ਨਾ ਇੱਥੇ ਆ ਕੇ ਕਹਿਣ ਲੱਗੇ ਵੀ ਅਸੀਂ ਖੰਡ ਪਾਠ ਕਰਾਉਣਾ, ਸਾਨੂੰ ਕੋਈ ਬਹੁਤ ਨਹੀਂ ਮਿਲਦਾ ਜੋੜਨੇ ਵਾਸਤੇ। ਅੱਛਾ ਵੀ ਸਾਡੇ ਨਾਲ ਬਹੁਤ ਜੋੜ ਦੇ। ਅੱਛਾ ਜੀ, ਮੈਂ ਕਿਹਾ ਕੋਈ ਨਾ ਮੈਂ ਲਿਆਊਂਗਾ ਜੋੜ ਦੂੰਗਾ। ਅੱਛਾ ਜੀ, ਉਹ ਦੂਏ ਦਿਨ ਗੱਡੀ ਲੈ ਕੇ ਆ ਗਏ। ਇਹ ਗੱਲ 95-96 ਦੀ ਹੈ? 97 ਦੀ ਹੈ। ਅੱਛਾ, ਉਹ ਕਹਿਣ ਲੱਗੇ ਸਾਨੂੰ ਬਹੁਤ ਦੇ ਦੇ ਵੀ ਵੇਚ ਹੀ ਦੇ। ਹਾਂ, ਮਖਾ ਵੀ ਮੈਂ ਬਹੁਤ ਦੇਣਾ ਨੀ, ਮੈਂ ਸਾਰੀ ਖੇਲ ਲਵਾ ਦੂੰਗਾ। ਉਹ ਕਹੇ ਨਹੀਂ ਕੁਛ ਕਰ ਵੀ ਤੂੰ ਸਾਨੂੰ ਦੇ, ਮੁੱਲ ਰੱਖ ਦੇ। ਮਖਾ ਮੈਂ ਦੱਸਣਾ ਮੁੱਲ, ਉਹਨਾਂ 60,000 ਫੜਾ ਦਿਆ, ਮੈਂ ਲੈ ਲਿਆ 2,000 ਛੱਡ ਦਿਆ। ਮਖਾ ਜਾਓ ਲੈ ਜੀ। ਪਿਆਰ ਨਾਲ ਹੀ ਮੁੱਲ ਤੁਸੀਂ ਵੀ ਨਹੀਂ ਕੀਤਾ ਨਾ, ਤੁਹਾਨੂੰ ਘੱਟ ਲੱਗਿਆ ਕਿ ਵੀ ਠੀਕ ਲੱਗਿਆ? ਚੱਲ ਹੈ ਤਾਂ ਘੱਟ ਦਾ, ਮੈਂ ਕਿਹਾ ਮੈਂ ਜਿੱਤੇ ਬਸੇਰਾ, ਮੈਂ ਤਾਂ 4,00,000 ਰੁਪਇਆ ਨਾਮਾ ਕਰ ਦਿਆ ਮੇਰੇ ਪਾ। ਅੱਛਾ, ਬੋਲ ਦਿੰਦੇ ਕਿ 4,00,000 ਦੇ ਵੱਧ ਇਨਾਮ ਕਰੇ ਹੁਣੇ ਉਹ ਵੇਲਿਆਂ ਚ, ਉਸ ਵੇਲੇ ਉਦੋਂ ਤਾਂ ਕਹਿੰਦੇ ਮਿਲਦੇ ਹੀ ਦੇਸੀ ਘਿਓ ਦਾ ਪੀਪਾ ਸੀ। ਨਾ ਨਾ ਨਾ, 5,000 ਦਾ ਹੁੰਦੇ ਤੇ ਪਹਿਲੇ, ਪਹਿਲਾਂ ਤਾਂ ਰੋਜ਼ੇ ਹੁੰਦਾ ਤਾ, ਪਹਿਲਾਂ ਦੂਆ ਪੱਕੀ ਹੁੰਦਾ, ਦੋਵੇਂ ਨੰਬਰ ਹੋਏ। ਹਾਂ, 5,000 ਤੇ 5,000 ਦੇ ਘੱਟ ਤਾਂ ਕੀਤੀ ਉਹ ਨਾਮ ਤਾਂ ਨਹੀਂ ਹੈ ਇੰਦੇ। ਅੱਛਾ ਜੀ, ਇੱਕ ਵਾਰ ਬਿੱਲਾ ਹੀ ਮਿਲਿਆ ਦਾ, ਬਿੱਲਾ ਬਿੱਲਾ ਇਹ ਦੂਏ ਬੱਚੇ ਦੇ। ਬਿੱਲਾ ਕਿਹੜਾ? ਬਿੱਲੇ ਉੱਥੇ ਥੋੜ੍ਹੇ ਨੇੜੇ। ਅੱਛਾ, ਲੁਧਿਆਣੇ ਦੇ ਨੇੜੇ। ਹਾਂ ਹਾਂ, ਬਿੱਲੇ ਬਿੱਲਾ। ਹਾਂਜੀ, ਉੱਥੇ ਮਿਲਿਆ ਮੈਨੂੰ ਪਹਿਲੇ ਹਰ ਦੂਆ ਨੰਬਰ ਕਰਿਆ ਦੋਵੇਂ ਇਸ ਬੱਚੇ ਨੇ। ਅੱਛਾ ਜੀ, ਉੱਥੇ ਮਿਲਿਆ ਮੈਂ 60 ਕਿਲੋ ਦੇਸੀ ਗੀ। 60 ਕਿਲੋ? ਹਾਂ, 4 ਪੀਪੇ, ਫਿਰ ਦੋ ਮੈਨੂੰ ਮਿਲ ਗਏ, ਦੋ ਉਹਨੂੰ ਦੇ ਗਏ ਬੁੱਢੋ ਨੇ। ਫਿਰ ਪੋਪੇ ਉਹਨਾਂ ਨੂੰ ਮੈਨੂੰ ਲੱਗਦਾ ਗਿਰੀਆਂ ਨਾਲ ਲਾ ਕੇ ਉਹੀ ਖਿਲਾਏ ਲੱਗਦੇ ਆ ਜਿਹੜੇ ਖਬਰੂ ਨਾ। ਇਹਨਾਂ ਨੂੰ ਤਾਂ ਮੈਂ ਫਿਰ ਜਿਹੜਾ ਮੈਂ ਸਮਝਣਾ ਦੁੱਧ ਕੱਢ ਕੇ ਰੱਖ ਦੇਣਾ, ਇਹਨਾਂ ਨੂੰ ਕਹਿਣਾ ਜਿੰਨਾ ਪੀ ਲਿਆ ਪੀਣਾ ਪੀ ਲਿਓ, ਬਾਕੀ ਵੇਚ ਕੇ ਆਊਂਗੇ। ਕਿੰਨਾ ਪੀ ਜਾਂਦਾ ਸੀ ਪਾਪਾ? ਇਹ ਤਾਂ 4-4 ਕਿਲੋ ਦੁੱਧ ਪੀ ਜਾਂਦੇ, ਕੁੜੀ ਪੀਂਦੀ ਰਹੀ ਮੇਰੀ, ਇਹ ਵੀ ਪੀਂਦੇ ਰਹੇ। ਅੱਛਾ, ਭੈਣ ਹੋਣੀ ਵੀ ਉਹ ਵੀ ਦੁੱਧ ਪੂਰੇ ਦੁੱਧ, ਉਹ ਵੀ ਵੈਸ਼ਨੂੰ ਦੀ ਆਂਡਾ ਮੀਟ ਸਲਾਬ, ਉਹ ਵੀ ਕਦੀ ਇੰਨਾ ਵੀ ਕਦੀ ਕਰਿਆ ਨੀ, ਉਹਨੇ ਵੀ ਕਰਿਆ। ਚਲੋ ਉਹ ਤਾਂ ਹੈ ਨਾ ਵੱਡੀ ਗੱਲ ਆ, ਜਿਹੜਾ ਆਂਡਾ ਮੀਟ ਵੀ ਕੁੜੀ ਨੇ ਵੀ ਕਦੀ ਦੇਖਿਆ ਨੀ। ਅੱਛਾ, ਨਾ ਤੁਸੀਂ? ਮੈਂ ਪਹਿਲਾਂ ਖਾਂਦਾ ਰਹਿੰਦਾ, 25 ਸਾਲ ਹੋਏ ਛੱਡੇ ਨੂੰ। ਛੱਡੇ ਨੂੰ? ਹਾਂ, ਪਹਿਲਾਂ ਮਾੜਾ ਮੋਟਾ, ਪਹਿਲਾਂ ਤਾਂ ਇੱਥੇ ਆਪਣੇ ਸੂਰ ਸਰ ਪਾਲ ਕੇ ਵੱਡੇ। ਅੱਛਾ, ਯਾਨੀ ਛੁੱਟ ਭਲਾਈ ਤੋਂ ਸਾਰੇ ਪਹਿਲਾਂ ਉਦੋਂ, ਠੀਕ ਹੈ, ਬਾਬਾ ਜੀ ਦੀ ਕਿਰਪਾ ਹੋ ਗਈ। ਹਾਂ ਠੀਕ। ਅੱਛਾ, ਫਿਰ ਇਹ ਤੁਸੀਂ ਪੱਪੂ ਬਾਈ ਜੀ ਉਹਨਾਂ ਨੂੰ ਦੇਤਾ? ਹਾਂ, ਉਹਨਾਂ ਨੂੰ ਦੇ ਜਾ ਫਿਰ ਮੈਂ। ਫਿਰ ਇਹ ਘਰੇ ਪਤਾ ਲੱਗਿਆ ਬਈ ਵੇਚਤਾ? ਹਾਂ, ਘਰੇ ਤਾਂ ਇੱਥੇ ਦੇ, ਫਿਰ ਮੈਂ ਕਿਹਾ ਵੀ ਦੇ ਜਾ ਵੀ ਹੁਣ ਜਾਣ ਦਿਓ। ਅੱਛਾ, ਹਾਂ ਬਥੇਰਾ ਜਿੱਤ ਲਿਆ ਮਖਾ। ਉਦੋਂ ਇਕੱਲਾ ਹੀ ਬਲਦ ਹੁੰਦਾ ਸੀ ਕਿ ਹੋਰ ਵੀ ਸੀਗੇ ਕੋਲੇ? ਬਲਦ ਹੋਰ ਵੀ ਹੈ ਦੋ, ਪਰ ਉਹ ਦੂਏ ਦੇ ਖੇਤੀ ਵਾਲੇ, ਉਹ ਨਹੀਂ ਨਸਣੇ ਵਾਲੇ ਹੁੰਦੇ। ਅੱਛਾ, ਫਿਰ 60,000 ਦਾ ਦਿੱਤਾ, ਫਿਰ ਉਸ ਤੋਂ ਬਾਅਦ? ਫਿਰ ਉਸ ਤੋਂ ਬਾਅਦ ਫਿਰ ਹੋਰ ਬੱਚੇ ਲਿਆ, ਉਹ ਭੱਜੇ ਨੇ ਵੀ ਇਹ ਬੱਚਾ ਹੋਰ ਲੈ ਲਿਆ ਇੱਕ, ਇਹ 6,500 ਇੱਥੇ ਨੇੜੇ ਪਿੰਡ ਭਾਰਤਪੁਰ। ਭਾਰਤਪੁਰ? ਹਾਂ। ਅੱਛਾ ਜੀ, ਮੈਂ ਉੱਥੇ ਲਿਆ ਫਿਰ ਇਹ ਪਹਿਲੇ ਦਿਨ 30 ਨੰਬਰ ਕਰ ਗਿਆ, ਦੂਏ ਅਗਲੇ ਦਿਨ ਪਹਿਲਾਂ ਕਰ ਗਿਆ। 30 ਨੰਬਰ ਕਿਹੜੇ ਸਨ ਚ? ਇਹ ਆਹ ਬੱਚਾ 2000 ਚ, ਤੇ ਸਨ 2000 ਚ ਆਨੰਦਪੁਰ ਕਲੌੜ। ਆਨੰਦਪੁਰ ਕਲੌੜ? ਹਾਂ। 2000 ਚ ਕਿਹਦੇ ਨਾਲ? ਇਹ ਨਗਾਵੇਂ ਦਾ ਬੱਚਾ। ਅੱਛਾ ਜੀ, ਨਗਾਵੇ ਨਾਲ ਕਰ ਗਿਆ। ਅਗਲੇ ਦਿਨ ਫਿਰ ਗੋਰਖਾ ਚਨਾਰਥਲ ਵਾਲੇ ਲੰਘ ਜਾ ਕੇ ਦਸਵਾਂ ਕਰ ਦਿਆ। ਚਨਾਰਥਲ ਨਾਲੇ ਕਹਿੰਦੇ ਪਹਿਲਾਂ ਕਰ ਗਿਆ, ਚਨਾਰਥਲ ਵਾਲੇ ਗੋਲਖੇ ਨਾਲ ਫਿਰ ਦਸਵਾਂ ਕਰਿਆ ਉੱਥੇ, ਉੱਥੇ ਲੰਘ ਲੰਘ। ਅੱਛਾ ਜੀ, ਤੀਸਰੇ ਦਿਨ ਕਾਲੇ ਵਾਲਾ ਆ ਕੇ ਕਸੁੰਬੜੀ ਵਾਲਾ ਨਾਲ ਪਹਿਲਾਂ ਕਰ ਦਿਆ। ਕਸੁੰਬੜੀ ਵਾਲੇ ਕਿਹੜੇ ਸੀਗੇ? ਇਹ ਨੁੱਪੀ ਨੇ ਕਸੁੰਬੜੀ ਵਾਲੇ, ਇਹ ਵੀ ਪੁਰਾਣੇ ਬੰਦੇ? ਇਹ ਮੇਤੇ ਬਹੁਤ ਪੁਰਾਣੇ, ਤਾਂ ਉਹ ਤੋਂ ਵੀ ਪੁਰਾਣੇ? ਹਾਂ, ਇਹ ਤਾਂ ਬਹੁਤ ਪੁਰਾਣੇ ਆ। ਆ ਜਿਹੜਾ ਮੁੰਡਾ ਹੁਣ ਹੈਪੀ ਆ? ਹਾਂ, ਇਹ ਤਾਂ ਪਹਿਲਾਂ ਪਾਕਿਸਤਾਨ ਮੈਂ ਬੁਲਟ ਭਜਾਵੇਂ ਤੇ, ਨੁੱਪੀ ਦਾ ਪਾਕਿਸਤਾਨ ਤੇ ਭਜਾਉਂਦਾ ਇੱਧਰ। ਅੱਛਾ, ਹਾਂ ਇਹ ਤਾਂ ਬਹੁਤ ਪੁਰਾਣਾ। ਇਹ ਮੈਂ ਪਾਕਿਸਤਾਨ ਵਾਲੀ ਗੱਲ ਨਹੀਂ ਸਮਝਿਆ ਵੀ ਕਿਵੇਂ ਭਜਾਉਂਦੇ ਆ ਉੱਧਰ। ਇਹ ਉੱਧਰ ਪਹਿਲਾਂ ਦੌੜਾਂ ਉੱਧਰ ਹੁੰਦੀਆਂ ਨੇ ਪਾਕਿਸਤਾਨ ਚ, ਨੁੱਪੀ ਦਾ ਬੁੜਾ ਹੋਇਆ ਨਾ, 90 ਸਾਲ ਦੀ ਉਮਰ ਹੁੰਦਾ ਟੂਰਨਾਮੈਂਟ ਚ ਆਉਂਦਾ। ਹਾਂ, ਟੂਰਨਾਮੈਂਟ ਚ ਹੁੰਦਾ। ਅੱਛਾ, ਹੈਪੀ ਦਾ ਜਿਹੜਾ ਬਾਬਾ ਟੂਰਨਾਮੈਂਟ ਚ ਹੁਣ ਵੀ ਪੂਰਾ ਜਾਂਦਾ ਉਸ ਤਰ੍ਹਾਂ? ਚਲੋ ਜ਼ਰੂਰ, ਕਿਉਂਕਿ ਇੱਕ ਦੱਸੇ ਤੇ ਗੱਲਾਂ ਪਤਾ ਲੱਗਦੀਆਂ। ਉਮਰਾਂ ਤਾਂ ਬਾਈ ਜੀ ਹਰੇਕ ਤੇ ਹੀ ਆਉਣੀਆਂ, ਉਹ ਬੰਦਿਆਂ ਨੂੰ ਆਪਾਂ ਆਦਬ ਸਤਿਕਾਰ ਦਈਏ ਜਿਹੜੇ ਬੰਦਿਆਂ ਨੇ ਖੇਡ ਜਗਤ ਨਾਲ ਜੁੜੇ ਹੋਏ ਆ। ਅੱਛਾ, ਜਾਣੀ ਉਹ ਉਹਨਾਂ ਨਾਲ ਫਿਰ ਤੁਸੀਂ ਪਹਿਲਾਂ ਕਰਿਆ? ਉਹਨਾਂ ਨਾਲ ਪਹਿਲਾਂ ਕਰਦੇ, ਕਾਲੇ ਵਾਲ ਪਿੰਡ, ਉੱਚੇ ਪਿੰਡ ਦੇ ਨੇੜੇ ਸੰਘੋਲ ਦੇ ਨਾਲ। ਹਾਂਜੀ, ਹਾਂ। ਅੱਛਾ, ਫਿਰ ਤਾਂ ਪਹਿਲਾਂ ਦੇ ਸਿਲਸਿਲਾ ਪਹਿਲੇ ਦੂਏ ਦਾ ਕੰਮ ਸ਼ੁਰੂ ਹੋ ਗਿਆ ਫਿਰ ਦੁਬਾਰਾ? ਹਾਂਜੀ, ਫਿਰ ਉਦੋਂ ਕਿਹੜੇ ਬਹੁਤ ਜ਼ੋਰਾਂ ਤੇ ਸੀਗੇ? ਉਦੋਂ ਮੈਂ ਜੋੜਿਆ ਕਿ ਸਖਦੌਲ ਦੇ ਖੁੰਡੇ, ਉਹਨਾਂ ਨਾਲ ਬਹੁਤ ਜੋੜਿਆ ਬਹੁਤ ਵਾਰੀ। ਜਾਗਰ ਸਿੰਘ ਹੋਣਾ? ਜਾਗਰ, ਹਰ ਖੁੰਡੇ, ਦੋਵੇਂ ਭਾਈਆਂ ਦਾ ਦੋਨੇ ਉਦੋਂ ਪੂਰੀ ਬੱਲੇ ਬੱਲੇ ਸੀ, ਪੂਰੀ। ਜਾਗਰ ਇੱਥੇ ਜਾ, ਬਾਹਰ ਨਹੀਂ ਗਿਆ। ਹੁਣ ਉਹਨੂੰ ਕਹੋ, ਹੁਣ ਕੱਲ ਹੀ ਕਲਦੀਪ ਕਹਿੰਦਾ ਸੀ ਅਜੇ ਪਰਸੋਂ ਫੋਨ ਆਇਆ ਦਾ, ਹਾਂ ਤਾਂ ਮੈਨੂੰ ਕੋਈ ਬੱਚਾ ਲੈ ਕੇ ਦੇ ਦੇ। ਬੱਚੇ ਤਾਂ ਲੈ ਫਿਰਦੇ ਆ, ਉਹ ਤੂੰ ਤਾਂ ਲੈਂਦੇ ਨਹੀਂ ਤੁਸੀਂ, ਹੁਣ ਤਾਂ ਬਾਹਰ ਨੇ। ਉਹਨੇ ਲਾਇਆ 5,00,000 ਇੱਕ ਬੱਚੇ, ਫਿਰ ਲਾਤਾ। ਹਾਂ, ਪਰਸੋਂ ਇੱਥੇ ਜਿਹੜਾ ਕੁੰਡਾ ਨਾ ਉਹ ਨਹੀਂ ਟੂਰਨਾਮੈਂਟ ਦਾ, ਅੱਛਾ ਕਹਿੰਦਾ ਲੈ ਲਓ ਜਿੰਨੇ ਪੈਸੇ ਚਾਹੀਦੇ ਜਾਗਰ ਦਾ। ਜਾਗਰ ਬਾਈ ਜੀ? ਹਾਂ,
ਉਹਨਾਂ ਨਾਲ ਪਹਿਲਾਂ ਹੁੰਦਾ ਤਾਂ ਧੌਲ ਮੱਜਰ ਵਾਲੀ ਬੰਤ ਨਾਲ ਤੀਸਰਾ ਹੁੰਦਾ ਸੀ ਮੇਰਾ। ਦੋ ਵਾਰੀ ਫਿਰ? ਦੋ ਵਾਰੀ ਉਹ, ਇਹ ਵੀ ਦੋ ਵਾਰੀ ਭਜਾਇਆ ਬੁਲਦ, ਮੈਂ ਕਹਿੰਦੀ ਇੱਕ ਵਾਰ ਬੁਲਦ ਨਹੀਂ ਭਜਾਇਆ। ਅੱਛਾ, ਹਾਂ ਕੀ ਗੱਲ, ਲਾਲਚ ਕਰਦੇ ਸੀ? ਇਹ ਦੋਵੇਂ ਬੁਲਦ ਬਹੁਤ ਵੈਲੀ ਦੇ, ਇਹ ਦੋ ਵਾਰ ਭਜਾ ਭਜਾ ਸਿੱਧੇ ਕਰੇ, ਇਹ ਬੰਦੇ ਨੂੰ ਬੰਦਿਆਂ ਸਮਝਦੇ ਨਾ, ਇਹਨਾਂ ਫਿਰ ਦਮ ਤੋੜ ਕੇ ਰੱਖਣਾ, ਫਿਰ ਇਹਨਾਂ ਲੋੜ ਰਹਿਣਾ। ਇਹ ਫਰਕ ਆ? ਹਾਂ ਬੜਾ ਫਰਕ ਹੈ, ਜਿਹੜੇ ਵੈਲੀ ਬੁਲਦ ਦੋ ਵਾਰ ਭਜਾਓ ਟਿਕ ਜਾਣਾ। ਨਹੀਂ ਊਈ ਨਾ ਟਿਕ ਜਾਣ, ਕਿਤੇ ਭੱਜਣਾ ਹੀ ਹਟ ਜਾਣ। ਨਾ ਨਾ ਬਿਲਕੁਲ ਨਹੀਂ ਹਟਿਆ, ਇਹ ਤਜਰਬਾ ਤੁਹਾਡਾ। ਇਹ ਵੀ ਦੋ ਇੱਕ ਸਾਲ ਦੇ ਵਿੱਚ ਮੈਂ ਇਸ ਗੱਲ 122 ਟੂਰਨਾਮੈਂਟ ਲਾਇਆ, ਹਾਂ ਸਾਰਾ ਹੀ ਦੂਸਰਾ ਵਾਲਾ। ਇਹ ਫਿਰ ਟੂਰਨਾਮੈਂਟ ਇੰਨੇ ਲਿਖਦੇ ਸੀ ਤੁਸੀਂ? ਲਿਖਦੇ ਸੀ, ਸਾਰੇ ਲਿਖ ਕੇ ਰਹੇ, 70 ਬੋਲ ਜੋੜੇ ਮੈਂ ਇਸ ਗੱਲ ਡੇਢ ਸਾਲ ਦੇ ਵਿੱਚ। ਅੱਛਾ, ਕਿਹੜੇ ਵੱਡਾ ਟੂਰਨਾਮੈਂਟ ਇਹਦੇ ਨਾਲ ਜਿੱਤੇ? ਇਹਦੇ ਨਾਲ ਮੈਂ ਬਟਾਰੀ ਜਦ ਪਹਿਲਾਂ ਖੇਲਾਂ ਬੰਦ ਹੋਊਗੀ ਇੱਕ ਵਾਰੀ, ਉਹ ਤਾਂ 14-14 ਚ ਹੋਈਆਂ ਹੋਣ। ਨਾ ਨਾ, ਦੋ ਸਨ 2000 ਦੇ ਵਿੱਚ, ਉਦੋਂ ਵੀ ਬੰਦ ਹੋਈਆਂ। ਉਦੋਂ ਬੰਦ ਹੋ ਗਈ ਦੀਆਂ। ਅੱਛਾ ਜੀ, ਫਿਰ ਰਾਮੂ ਵਾਲੀ ਨੇ ਕਿਹਾ ਨਾ, ਉਹ ਲੋਕ ਭਲਾਈ ਪਾਰਟੀ ਬਣਾ ਲਈ ਉਹਨੇ, ਬਣਾਈ ਸੀ ਗੁਰਚਰਨ ਸਿੰਘ ਗਿੱਲਾਂ ਵਾਲਾ, ਬੜਾ ਸਰੀਫ ਬੰਦਾ ਦਾ ਗਿੱਲ ਸਾਹਿਬ। ਹਾਂਜੀ, ਉਹ ਉੱਧਰ ਰਲ ਗਿਆ ਜਾ ਕੇ ਫਿਰ। ਅੱਛਾ, ਉਹਨੇ ਰਾਮੂ ਵਾਲੇ ਨੂੰ ਕਿਹਾ ਵੀ ਬੋਲਦਾਂ ਦੀ ਖੇਲ ਖਿਲਾਊਂਗਾ ਨਾ ਜੇ, ਤਾਂ ਤੈਨੂੰ ਵੋਟਾਂ ਪਾਉਂਗੇ। ਅੱਛਾ, ਫਿਰ ਉਹਨੇ ਅਖਬਾਰ 'ਚ ਐਲਾਨ ਕਰ ਦਿਆ 2000 ਸਨ ਦੇ ਪਹਿਲਾਂ ਵੀ ਮੈਂ ਜੇ ਮੇਨਕਾ ਗਾਂਧੀ ਆਊਗੀ ਨਾ, ਮੈਂ ਗੱਡੀ ਬੈਠ ਕੇ ਭਜਾਊਂਗਾ, ਮੈਨੂੰ ਆ ਕੇ ਫੜ ਲੈ। ਅੱਛਾ, ਫਿਰ ਬਾਦਲ ਉਹਨਾਂ ਨੇ ਦੇਖਿਆ ਵੀ ਤਾਂ ਕੰਮ ਖਰਾਬ ਹੋ ਗਿਆ, ਵੀ ਪੰਜਾਬੀ ਇਕੱਠੇ ਭਾਈਚਾਰਾ ਹੋ ਗਿਆ। ਹਾਂ, ਬਟਾਰੀ ਫਿਰ ਇਹਨਾਂ ਨੇ ਕੈਪਟਨ ਕਮਲਜੀਤ ਨੇ, ਹਰ ਬਾਦਲ ਨੇ ਜਾ ਕੇ ਉਦਘਾਟਨ ਕਰਕੇ ਦੌੜ ਕਰਾ ਦਿੱਤੀ। ਦੌੜ ਕਰਾ ਤੀ ਬਟਾਰੀ? ਬਟਾਰੀ ਸਨ 2000 ਦੇ ਵਿੱਚ। ਅੱਛਾ, ਫਿਰ ਮੇਰਾ ਉੱਥੇ ਪਹਿਲਾ ਨੰਬਰ ਬਣਿਆ ਸਿੰਘਦੌਲ ਦੀ ਜਾਗਰ ਨੂੰ ਗੱਲ, ਦੂਆ ਬਣਿਆ ਕਾਕੇ ਫੱਲੇ ਵਾਲੀ ਗਾ, ਹਰ ਤਾਜਵੀਰੇ ਬੈਲੀ ਗਾ, ਉਦੋਂ ਫਿਰ ਜਾਣੀ ਉਹ ਇਤਿਹਾਸ ਖੇਡ ਤੁਸੀਂ ਜਿੱਤੀ। ਹੋਰ ਉਦੋਂ ਕਿਹੜੀ ਫਿਰ ਵਧੀਆ ਖੇਡ ਸੀਗੀ? ਉਸ ਤੋਂ ਕਿਲਾ ਰੈਪ ਜਿੱਤਿਆ, ਫਿਰ ਦੂਆ ਨੰਬਰ ਤਾਂ ਮੇਰਾ ਕਾਲੇ ਮੱਜਰੀ ਵੱਛੀ ਗਿਆ। ਕਿਲਾ ਰੈਪਰ ਖੇਡਾਂ ਚ ਕਿ ਸਿੰਗਲ ਚ? ਸਿੰਗਲ, ਸਿੰਗਲ ਚ। ਸਿੰਗਲ, ਠੀਕ ਹੈ। ਪਹਿਲਾ ਨੰਬਰ ਕਰ ਗਏ ਤੇ ਮੱਗੋ ਵਾਲੀਏ ਬਹੁਤ, ਦੋ ਇੱਕ ਬਾੜੀਆਂ ਵਾਲਾ ਦਾ, ਇੱਕ ਮੱਗੋ ਵਾਲੀਏ ਮਾਸਟਰ ਵਾਲਾ ਬਹੁਤ ਦਾ। ਕਿੱਥੇ ਇਹ ਮੱਗੋ ਵਾਲ ਕਿੱਥੇ ਗਾ ਜੀ? ਇਹ ਹੈਗੀ ਗੜ੍ਹ ਸ਼ੰਕਰ ਦੇ ਨੇੜੇ ਉੱਧਰ, ਮੇਘੋ ਵਾਲ। ਮੇਘੋ ਵਾਲ ਉਹ ਬਹੁਤ ਬਹੁਤ ਮਸ਼ਹੂਰ ਹੋਏ। ਅੱਛਾ, ਹਾਂ ਉਹਨਾਂ ਨਾਲ ਉਹ ਕਿਲਾ ਰਹਿ ਪਰ ਮੇਰੀ ਬੱਚਾ ਥੋੜ੍ਹਾ ਹਲਕਾ ਦਾ, ਮੇਰਾ ਦੂਆ ਨੰਬਰ ਹੋਊਗਾ ਉਹ ਪਹਿਲਾਂ ਕਰ ਗਏ। ਮੇਘੋ ਵਾਲੀਏ, ਮੇਘੋ ਵਾਲੀਏ ਇੱਕ ਬਾੜੀਆਂ ਵਾਲਾ, ਇੱਕ ਮੇਘੋ ਵਾਲੀ, ਦੋ ਬੋਲ, ਦੋ ਬੋਲ ਸੀਗੇ ਸਨ 2000 ਦੇ ਵਿੱਚ। 2000 ਚ ਹੋਰ ਵੱਡੀ ਖੇਡ? ਹੋਰ ਉੱਥੇ ਦੌਧਰ ਜਾ ਕੇ ਦੂਏ ਨੰਬਰ ਦਾ ਚੰਦਗਿੱਲ, ਚੰਦ ਦੌਧਰ ਵਾਲੀ ਚੰਦਗਿੱਲ ਬੋਲ ਜੋੜੇ ਦੌਧਰ ਜਾ ਕੇ, ਦੌਧਰ ਦਾ ਚੰਦ ਸਿੰਘ। ਹਾਂ ਹਾਂ, ਚੰਦ ਸਿੰਘ। ਅੱਛਾ, ਪੁਰਾਣੇ ਬੰਦੇ ਸੀ? ਪੁਰਾਣੇ ਬੰਦੇ ਦੇ, ਠੀਕ ਆ। ਹਾਂ, ਢੁੱਡੀ ਕੇ ਜਾ ਕੇ ਜੋੜਿਆ ਦੂਆ, ਦੂਆ ਹਰਪੰਜਵਾਂ ਬਣਿਆ ਢੁੱਡੀ ਕੇ, ਢੁੱਡੀ ਕੇ। ਇਹ ਸਾਰੇ ਇਤਿਹਾਸਕ ਪਿੰਡ ਸਰਾਭੇ ਬਣੇ, ਸਰਾਭੇ ਬਣੇ ਛੇਵਾਂ ਨੰਬਰ ਆਪਣੇ ਚਮਕੌਰ ਸਿੰਘ, ਚੌਥਾ ਨੰਬਰ ਚਮਕੌਰ ਦਾਖਾਂ ਵਾਲੇ ਗਿੱਲ, ਦਾਖਿਆਂ ਵਾਲੇ ਚਮਕੌਰ ਨਾਲ, ਜਾਂ ਨੀਟਾ ਹੈਗਾ ਦਾ ਮੁੰਡਾ ਇੱਕ ਮੁੰਡਾ, ਹਾਂਜੀ ਉਹਦਾ ਨੀਟਾ। ਹਾਂ, ਵੀ ਰਾਜੂ ਹੋਣੀ ਉਹਦਾ ਭਤੀਜਾ। ਹਾਂ, ਤੇ ਅੱਛਾ ਪਹਿਲਾਂ ਨੀਟਾ ਹੈਗਾ ਦਾ, ਨੀਟਾ ਹਰ ਚਮਕੌਰ ਦੋ ਜਾਂ ਪਹਿਲਾਂ, ਠੀਕ ਆ। ਇਹ ਜਿਹੜਾ ਜੀ ਇੱਕ ਦਾਖੇ ਵਾਲਾ, ਉਹ ਦੂਜਾ ਤੁਸੀਂ ਮੀਨਾ ਭਜਦਾ ਫਿਰ ਦੇਖਿਆ ਉਹ? ਨਾ ਮੈਂ ਦੇਖੋ, ਪਹਿਲਾਂ ਭੱਜਣ ਵਿੱਚ ਥੋਤੋਂ ਪਹਿਲਾਂ ਹੋ ਗਿਆ, ਬਹੁਤ ਪੁਰਾਣਾ ਉਹ ਗੱਲ ਹੈ ਨਾ। ਅੱਛਾ ਜੀ, ਫਿਰ ਉਹ ਸਰਾਭੇ, ਹੋਰ ਵੱਡੀ ਖੇਡ? ਉਦੋਂ ਹੋਰ ਵੱਡੀ ਖੇਡ ਮਤਲਬ ਕੋਈ ਪਿੰਡ ਇਹੋ ਜਿਹਾ ਛੱਡਿਆ ਮਾਲਵੇ ਦਾ ਜਿੱਥੇ ਮੈਂ ਨਾ ਗਿਆ ਹੋਵਾਂ। ਤਿੰਨ ਸਾਲ ਮੈਂ ਪਹਿਲੇ ਸਾਲ ਹੀ, ਦੂਏ ਸਾਲ, ਤੀਏ ਸਾਲ ਪਹਿਲਾ ਨੰਬਰ ਕਰਾਊਗਾ ਉਹ ਇਹ ਸਾਰੇ ਪਿੰਡਾਂ 'ਚ। ਸਲਾਣੇ ਬੰਤ ਗਿੱਲ ਜੋੜਿਆ, ਪਹਿਲਾ ਨੰਬਰ ਹੋ ਗਿਆ। ਅੱਛਾ ਜੀ, ਫਿਰ ਮੈਂ ਕਿਹਾ ਵੀ ਠੀਕ ਹੈ ਹੁਣ ਹੋਰ ਨਹੀਂ ਜੋੜਨਾ। ਹਵਾਰੇ ਵਾਲਾ ਕੇਸਰ ਹਰ ਭੀਮੇ ਦਾ ਬੁੜਾ, ਦੋਹੇ ਮੇਰਾ ਬਲਦ ਲੱਦ ਕੇ ਖੜ ਗਏ, ਕਹਿ ਕੁੱਬਾ ਖੜੀ ਜਾਣਾ। ਤੁਹਾਡੀ ਗੱਲ ਵਿਚਾਲਿਆ ਜੀ, ਕੇਸਰ ਹਵਾਰੇ ਵਾਲਾ ਵੀ ਪੁਰਾਣਾ ਬੰਦਾ ਬਹੁਤ, ਉਹ ਪੁਰਾਣਾ ਬੰਦਾ, ਕਹਿੰਦੇ ਕੇਸਰ ਦੇ ਵੀ 5-5 ਨੰਬਰ ਲਏ ਆ। ਹਾਂ, ਬੱਚਾ ਵਧੀਆ ਨੱਠਿਆ ਕੇਸਰ ਵਾਲਾ, ਹੁਣ ਲੈ ਲਿਆ ਉਹਨਾਂ ਨੇ ਫਿਰ ਆ ਖੇਡ ਤੇ ਫਿਰ ਉੱਥੇ ਆ ਕਾਨਪੁਰ ਉਹਨੇ ਮਾਈ ਕੇਸਰ ਉਹਨਾਂ ਨੇ ਲੈ ਲਿਆ ਬੱਚਾ ਫਿਰ। ਸਲਾਣੇ ਮੇਰਾ ਪਹਿਲਾ ਨੰਬਰ ਤਾਂ ਬੰਤ ਗਿੱਲ ਧੌਲ ਮੱਜਰੇ ਗਿੱਲ। ਅੱਛਾ ਜੀ, ਕੁੱਬਾ ਹੜੀ ਰਾਤ ਨੂੰ ਹਨੇਰਾ ਹੋ ਗਿਆ, ਹਟੇ ਨਹੀਂ। ਅੱਛਾ, ਮੈਂ ਕਿਹਾ ਚੱਲ ਯਾਰ ਚਲੋ, ਉੱਥੇ ਲੱਗਿਆ ਉਹਦਾ 42 ਦਾ ਟਾਈਮ, ਉਹ ਬੰਦਿਆਂ ਨੇ ਟਾਇਰ ਬਾਲ ਕੇ ਰਖਾਇਆ, 38 ਲਾ ਕੇ ਫਿਰ ਪਹਿਲਾਂ ਕਰਦੇ। ਕੀ ਪਾਏ ਲਾਟਨ? ਉਹ ਟਾਇਰ ਨੂੰ, ਟਾਇਰ ਨੂੰ ਅੱਗ ਲੱਗ ਗਈ ਤਾਂ। ਅੱਛਾ, ਇੰਨਾ ਹਨੇਰਾ ਹੋ ਗਿਆ, ਹਨੇਰਾ ਹੋ ਗਿਆ। ਉਹ ਕਹਿੰਦਾ ਮੌਲੀ ਭੁਲੇਖਾ ਤਾਂ ਨਹੀਂ ਲੱਗ ਗਿਆ? ਉਹ ਕਹਿੰਦਾ ਮੌਲੀ ਵਾਲਾ ਬਹੁਤ ਲੱਗ ਗਿਆ ਬਾਈ, ਭਜਾਉਣਾ ਜ਼ਰੂਰ। ਹਾਂ, ਫਿਰ
ਇੱਕ ਜੇ ਮੁੰਡੀਆਂ ਦੂਸਰਾ ਨੰਬਰ ਬਣ ਗਿਆ ਜਿਹੜੀ ਲੁਧਿਆਣੇ ਵਿੱਚ ਮੁੰਡੀਆਂ ਨਾ ਮੁੰਡੀਆਂ ਲੁਧਿਆਣੇ ਦੇ ਨਾਲ ਆਲਮਗੀਰ ਸਾਹਿਬ ਦੇ ਨਾਲ ਹਾਂ ਅਸੀਂ ਬਹੁਤ ਪਿਛਲੇ ਪਾਸੇ ਤਾਰ ਲਏ ਅੱਛਾ ਜੀ ਸਾਡੇ ਬਹੁਤ ਅੱਧਾ ਕਿੱਲਾ ਨੱਠੇ ਨੇ ਅੱਗੇ ਜਾ ਕੇ ਭੱਜੇ ਫਿਰ ਦੂਆ ਬਣ ਗਿਆ ਚੌਧਰੀ ਪਹਿਲਾਂ ਬਣ ਗਿਆ ਅੱਛਾ ਜੀ ਫਿਰ ਕਹਿ ਵੀ ਚੌਧਰੀ ਨੇ ਬਹੁਤ ਲੱਦ ਅਸੀਂ ਵੀ ਗਏ ਲੱਦ ਲਏ ਅੱਛਾ ਜੀ ਵੀ ਜਿੱਥੇ ਜਾਊਗਾ ਉੱਥੇ ਜਾਊਂਗੇ ਖੇਡ ਰੁੜ ਕੇ ਤੇ ਇੱਕ ਤੇ ਹੇੜੂ ਦੀ ਅੱਛਾ ਤੁਸੀਂ ਕਹਿੰਦੇ ਚੌਧਰੀ ਮਗਰ ਲੱਦ ਲਏ ਅਸੀਂ ਕਿਹਾ ਵੀ ਅਸੀਂ ਹਾਰ ਗਏ ਅੱਜ ਨਹੀਂ ਕਿਤੇ ਨਹੀਂ ਹਾਰੇਂਦੇ ਅੱਛਾ ਚੌਧਰੀ ਜਿੱਤ ਗਿਆ ਬਈ ਮੈਂ ਉਦੋਂ ਥੋੜੀ ਜਾਣੀ ਚੌਧਰੀ ਨੂੰ ਨਹੀਂ ਕਰੇ ਹਾਰੇ ਸੀ ਨਾ ਨਾ ਪੂਰੀ ਚੜਾਈ ਦੀ ਮੈਂ ਚੜਾਈ ਤਾਂ ਵੱਡੀ ਗੱਲ ਹੈ ਜਦੋਂ ਚੌਧਰੀ ਨੂੰ ਅੱਛਾ ਚੌਧਰੀ ਜਿੱਤ ਕੇ ਉਹਨੇ ਟਰੱਕ ਚਾੜ ਲਏ ਹਾਂਜੀ ਮਗਰ ਹੀ ਤੁਸੀਂ ਹਾਂ ਫਿਰ ਉਹ ਦਹੇੜੂ ਲੰਘ ਗਿਆ ਅੱਛਾ ਅਸੀਂ ਚਲੇ ਨਾ ਉਹ ਚਲੇ ਗਿਆ ਰੁੜ ਕੇ ਅੱਛਾ ਅਸੀਂ ਚਲੇ ਗਏ ਫਿਰ ਦਹੇੜੂ ਕਿਉਂ ਫਿਰ ਗਏ ਨੀ ਫਿਰ ਮਗਰ ਉਹਦੇ ਉਦੋਂ ਪਤਾ ਨੀ ਲੱਗਿਆ ਵੀ ਕਿੱਧਰ ਗਿਆ ਸਮਝਾ ਦਹੇੜੂ ਜਾਊਗਾ ਉਹ ਜੇ ਹੁਣ ਕਹਿ ਦਈਏ ਕਿਤੇ ਆਸ਼ੂ ਨਹੀਂ ਹੋਣਾ ਉਹਨੇ ਕਹਿਣਾ ਉਹ ਨੀ ਡਰਦੇ ਆਏ ਬਈ ਫਿਰ ਚੌਧਰੀ ਉੱਥੇ ਜੇ ਤੂੰ ਆਪਾਂ ਇੱਧਰ ਸਾਹਮਣੇ ਦੌੜੀ ਕਰਦੇ ਉਹਨਾਂ ਨੂੰ ਕਿਹੜੇ ਪਤਾ ਲੱਗਾ ਉਹਨਾਂ ਨੂੰ ਕਿਹੜੇ ਪਤਾ ਵੀ ਸਾਡੇ ਪਿੱਛੇ ਆਉਂਗੇ ਆਹੋ ਉਹਨਾਂ ਨੂੰ ਉਹ ਕਹਿਣਗੇ ਡਰਦੇ ਤੁਸੀਂ ਨਹੀਂ ਆਏ ਬਈ ਉੱਥੇ ਜੇ ਆ ਜਾਂਦੇ ਦਹੇੜੂ ਜਾ ਗਿਆ ਫਿਰ ਜੱਸਣ ਵਾਲੇ ਕਰਨਾ ਇਹਦਾ ਪਹਿਲਾਂ ਦਾ ਇਹ ਕਿੱਥੇ ਦਹੇੜੂ ਅੱਛਾ ਜੀ ਉਹ ਝੰਡੀ ਚੱਕ ਕੇ ਜਾਣ ਲੱਗੇ ਉਹ ਲੱਗਣ ਵੀ ਹਰਿਆਣੇ ਵਾਲੇ ਬੰਦੇ ਆ ਗਏ ਵੀ ਨਠਾਉਂਗੇ ਬੁਲਦ ਅੱਛਾ 40 ਲੱਗੇ ਉਹਦੇ 38 ਲੱਗੇ ਪਹਿਲਾਂ ਕਰਦੇ ਫਿਰ ਕਰਨੈਲ ਜੱਸੜ ਕੋ ਕਿਹੜਾ ਸੀ ਉਦੋਂ ਮਲਕਪੁਰੀ ਬੁਲਦ ਮਲਕਪੁਰੀ ਜੱਸੜ ਸਾਹਿਬ ਦਾ ਵੀ ਬਹੁਤ ਵੱਡਾ ਨੌਲੇਜ ਬਹੁਤ ਬਹੁਤ ਨੰਬਰ ਫਿਰ ਉਹਦੇ ਬਾਅਦ ਦੂਏ ਬੁਲਦ ਬਾਅਦ ਚ ਆਏ ਆ ਜਿਹੜੇ ਬਾਅਦ ਚ ਆਏ ਆ ਅੱਛਾ ਜਾਣੀ ਇਹ ਬੋਲਦ ਨੇ ਫਿਰ ਉਦੋਂ ਇੰਨੇ ਚਰਚੇ ਕਰਾ ਕੇ ਰੱਖੇ ਹਾਂ ਮਤਲਬ ਫਿਰ ਨਾ ਇੱਕ ਸਿਰਫ ਮੈਂ ਕਦੀ ਚੌਧਰੀ ਵਾਲ ਬੋਲਦ ਨਹੀਂ ਜੋੜਿਆ ਅੱਛਾ ਜੀ ਹਾਂ ਉਹ ਕਾਹਤੋਂ ਬਸ ਉਹ ਬਹੁਤ ਜ਼ਿਆਦਾ ਬੜਾ ਦਾ ਮੇਰਾ ਬੱਚਾ ਛੋਟਾ ਦਾ ਅੱਛਾ ਜੀ ਫਿਰ ਨਹੀਂ ਤਾਂ ਕੋਈ ਬੰਦਾ ਛੱਡੇ ਪੰਜਾਬ ਦਾ ਜਿਹਦਾ ਬੋਲਦ ਨਾ ਜੁੜਿਆ ਚੌਧਰੀ ਦਾ ਜਮਾ ਹੀ ਨਹੀਂ ਜੁੜਿਆ ਨਾ ਜੁੜੇ ਜਮੀ ਸਾਰੀ ਉਮਰ ਨਾ ਇਹ ਵੀ ਰਿਕਾਰਡ ਵਾਲੀ ਗੱਲ ਹੋਊ ਕਰੇ ਕਿਹਾ ਹੋਊ ਚੌਧਰੀ ਸਾਹਿਬ ਨੇ ਹਾਂ ਉਹ ਕਹਿੰਦੇ ਰਹੇ ਵੀ ਇੱਕ ਵਾਰ ਉੱਥੇ ਮੇਰੇ ਕੋਲ ਅਮਰਾਲੀ ਵਾਲਾ ਚਾਹੁੰਦਾ ਇੱਕ ਬੰਦਾ ਹੋਰ ਆ ਗਿਆ ਵੀ ਚੌਧਰੀ ਖੇਲ ਲਵਾ ਕੱਲ ਨੂੰ ਮੈਂ ਕਿਹਾ ਚੱਲ ਕੋਈ ਨਾ ਮੈਂ ਆ ਜਾਊਂਗਾ ਉਹ ਦੂਏ ਦਿਨ ਮੇਰਾ ਬੁਲਦ ਬਿਮਾਰ ਹੋ ਗਿਆ ਜਦ ਫੋਨ ਤਾਂ ਹੈ ਇਹਦੇ ਅੱਛਾ ਜੀ ਇਹ ਜਿਹੜਾ ਬੜਾ ਬੁਲਦ ਆ ਅੱਛਾ ਜੀ ਫਿਰ ਜਾ ਨਹੀਂ ਉਹਨੇ ਤਾਂ ਇੱਕ ਵਾਰ ਜੁੜਨਾ ਬਸ ਉਦੋਂ ਇੱਕ ਵਾਰੀ ਉਹ ਬਹੁਤ ਗੱਲ ਮਤਲਬ ਹਰੇਕ ਬੰਦਾ ਜੋੜ ਆਉਂਦਾ ਉਹ ਵਜਨ ਦੇ ਕੇ ਨੱਠੇ ਦੂਏ ਬੁਲਦ ਪਰ ਕਿਹੜਾ ਰਾਮਗੜੀਆ ਕਾਲਾ ਅੱਛਾ ਹਾਂ ਉਹ ਤਾਂ ਹੀ ਅਸ਼ਮਣੀ ਕਹਿੰਦਾ ਸੀ ਵੀ ਉਹ ਦੋ ਖੇਡਾਂ ਹੀ ਲਵਾਉਂਦਾ ਸੀ ਹਾਂ ਉੱਪਰ ਬੈਠ ਕੇ ਜਦ ਦੂਏ ਬੁਲਦ ਗਏ ਉੱਪਰ ਉਹਦੇ ਕਰਕੇ ਨਹੀਂ ਜੋੜਦੇ ਸੀ ਉਸੀ ਕਰਕੇ ਜੋੜੋ ਹੋਰ ਕੋਈ ਗੱਲ ਨਹੀਂ ਯਾਨੀ ਤੁਹਾਡਾ ਤਜਰਬਾ ਆਪਦਾ ਸੀ ਹਾਂਜੀ ਹਾਂ ਦੋ ਦੋ ਵਾਰੀ ਜੋੜਦੇ ਸੀ ਪਰ ਉਹ ਤੁਹਾਨੂੰ ਬਈ ਐਵੇਂ ਨੁਕਸਾਨ ਕਰੂਗਾ ਹਾਂ ਫਿਰ ਬੁਲਾਣੇ ਵਾਲੇ ਨੇ ਜੋੜ ਰਹੇ ਉਹ ਨਾਲ ਅੱਛਾ ਰੁੜ ਕੇ ਅੱਛਾ ਮੈਂ ਕਿਹਾ ਨਾ ਜੋੜ ਕੇ ਕੁਛ ਨਹੀਂ ਹੁੰਦਾ ਹਾਂ ਟਰੈਲੀ ਦੇ ਪਿੱਛੇ ਆ ਕੇ ਗੇਰ ਲਿਆ ਖੇਤ ਦੇ ਵਿੱਚ ਮੁੜ ਕੇ 6 ਮਹੀਨੇ ਨਹੀਂ ਭੱਜਿਆ ਫਿਰ ਚੱਕ ਹਰਿਆਣਾ ਹਰਿਆਣਾ ਹੋ ਗਈ ਹਰਿਆਣਾ ਹਰਿਆਣਾ ਹੋ ਗਈ ਹਾਂ ਇਹਦਾ ਫਰਕ ਤਾਂ ਫਿਰ ਹੈਗਾ ਹਾਂ ਫਰਕ ਤਾਂ ਬਹੁਤ ਮਰਕ ਬਹੁਤ ਮਤਲਬ ਉਹ ਮਕਰਾਉਣੇ ਵਾਲੇ ਕੰਮ ਦਾ ਕਟਾਰੀ ਮੰਗੋ ਜਿੱਦਾਂ ਉਹ ਕਟਾਰੀ ਮਕਰਾਉਂਦਾ ਦਾ ਉਹ ਵੀ ਇਸ ਤਰ੍ਹਾਂ ਮਕਰਾਵ ਬਹੁਤ ਤਕੜਾ ਦਾ ਬਹੁਤ ਕਟਾਰੀ ਸੁੱਕੇ ਹੋਣ ਵਾਲਾ ਹਾਂ ਸੁੱਕੇ ਹੋਣ ਵਾਲਾ ਉਹ ਐਵੇਂ ਲਾਂਭਾ ਨਾ ਕਹਾ ਕੋਈ ਉਹ ਪਰਿਵਾਰ ਇੱਥੇ ਹੀ ਵਿਆਹਿਆ ਹੋਇਆ ਆਪਾਂ ਇੱਥੇ ਵਿਆਹਿਆ ਵਾ ਨਾ ਮਤਲਬ ਉਹ ਵੀ ਇੰਨਾ ਸਖਤ ਹੈ ਬਹੁਤ ਕਟਾਰੀ ਕਟਾਰੀ ਬਹੁਤ ਵੀ ਇੰਨਾ ਸਖਤ ਹੈ ਨਾ ਮਤਲਬ ਗੈਰ ਦਾ ਬਹੁਤ ਦੋ ਖੇਲਾਂ ਦੇ ਵੱਧ ਨਹੀਂ ਲਾਉਂਦਾ ਇਹ ਤਾਂ ਗੱਲ ਹੈਗੀ ਪੁਰਾਣਾ ਬਹੁਤ ਸੀ ਪਰ ਭੱਜਿਆ ਦੇਖ ਲਓ ਭੱਜਿਆ ਬਹੁਤ 10 ਸਾਲ ਭੱਜੇ ਅੱਛਾ ਤੁਸੀਂ ਆਪੂ ਖਰੀਦਦੇ ਰਹੇ ਬਹੁਤ ਬਹੁਤ ਚਲੋ ਹਜੇ ਆਪਾਂ ਗਾਹਾਂ ਚੱਲਣਾ ਵਾ ਤੁਸੀਂ ਬਹੁਤ ਦੀ ਮੰਡੀਓ ਕੀ ਪਰਖ ਲੈਂਦੇ ਸੀਗੇ ਦੇਖ ਕੇ ਬਸ ਦੇਖ ਕੇ ਲੈ ਲੈਣਾ ਅੱਗੇ ਆਪਣੀ ਕਿਸਮ ਦੇਖਣਗੇ ਨਗੌਰ ਤਾਂ ਮੈਂ 1 ਵਾਰ ਗਿਆ ਅੱਛਾ ਜੀ ਹਾਂ ਫਿਰ ਇੱਕ 3 ਬੱਚੇ ਹੋਇਆ ਲੱਖ ਰੁਪਏ ਇੱਕ ਭੱਜਾ 2 ਭੱਜੇ ਨੀ ਫਿਰ ਅੱਛਾ ਜੀ ਕੀ ਦੇਖਦੇ ਹੋ ਜਦੋਂ ਖਰੀਦਦੇ ਹੋ ਇਹਨਾਂ ਫਿਰ ਨਸਲ ਦੇਖਣੀ ਪੂਛ ਬਾਂਸ ਕੰਨ ਛੋਟੇ ਹੋਰ ਪੈਰ ਸਿੱਧੇ ਇਹੀ ਚੀਜ਼ਾਂ ਅੱਛਾ ਮੰਡੀ ਤੋਂ ਵੱਧ ਕਿੰਨੇ ਦਾ ਖਰੀਦਿਆ ਉਹ 3 ਬੱਚੇ ਲੱਖ ਰੁਪਏ ਖਰੀਦੇ ਇੱਕ 35,000 ਦਾ ਇਹ ਕਿਹੜੇ ਸੰਦ ਦੀ ਗੱਲ ਆ ਇਹ ਤਾਂ ਹੁਣ ਥੋੜੇ ਜਿਹੇ 2013-14 ਖਰੀਦੇ ਚਲੋ ਅੱਛਾ ਫਿਰ ਇਹ ਬੱਚਾ ਆਪਣਾ ਇਹ ਭੱਜਦਾ ਰਿਹਾ ਹਾਂਜੀ ਇਹਨੇ ਫਿਰ ਕਿੰਨੇ ਸਾਲ ਰੱਖੀ ਝੰਡੀ 2 ਸਾਲ ਫਿਰ ਇਹ ਗਹਿਲੇ ਵਾਲ ਮੈਂ ਧੌਲ ਮਜਰੇ ਬੰਤ ਕੇ ਜੋੜਨਾ ਬੋਲਦਾ ਚ ਅੱਛਾ ਜੀ ਇਹ ਦੁੱਗਈ ਦਾ ਅੱਛਾ ਜੀ ਪਹਿਲਾਂ ਖਾਲੀ ਆ ਗਏ ਨੱਠ ਕੇ ਤੇਰੇ ਪਿੰਡ ਵਾਲੇ ਗੁੱਜਰ ਵਾਲੀ ਦਾ ਛੋਟਾ ਹੱਕਣ ਲੱਗੇ ਦਾ ਅੱਛਾ ਜੀ ਉਹ ਟੇਢੇ ਹੋ ਗਏ ਰੱਸੇ ਲੱਗੇ ਰੋਕਣ ਅੱਛਾ ਜੀ ਬੰਤ ਨੂੰ ਮੈਂ ਕਿਹਾ ਦੁਬਾਰੇ ਚੱਲ ਅੱਛਾ ਜੀ ਕਿਹਾ ਬੱਚੇ ਛੋਟੇ ਮੇਰੇ ਕੋਲ ਨਹੀਂ ਹੁੰਦਾ ਜਾ ਕੇ ਦੁਬਾਰੇ ਦੂਆ ਨੰਬਰ ਕਰ ਦਿਆ ਦੂਜਾ ਨੰਬਰ ਕਰ ਦਿਆ 38 ਵਾਲੀ ਵਾਰ ਦੇ ਵਿੱਚ 38 ਫਿਰ ਮੈਂ ਦੁਬਾਰੇ ਕਰਿਆ ਛਿੰਦੇਗਾ ਦੁੰਮਣੇ ਵਾਲੇ ਗਾ ਅੱਛਾ 38 ਦੀ ਵਾਰ ਲਾ ਕੇ ਫਿਰ ਦੁਬਾਰਾ ਹਾਂ ਮੈਂ ਛਿੰਦੇ ਨੂੰ ਕਿਹਾ ਵੀ ਮੇਰਾ ਬੱਚਾ ਛੋਟਾ ਦੁੱਗਾ 2 ਵਾਰ ਭੱਜ ਲਿਆ ਤੂੰ ਕੋਈ ਹੋਰ ਕਰ ਲੈ ਅੱਛਾ ਉਹ ਮੈਨੂੰ ਕਿਹਾ ਮੈਨੂੰ ਬਹੁਤ ਨਹੀਂ ਮਿਲਣਾ ਮੈਂ ਕਿਹਾ ਚੱਲ ਫਿਰ ਜਵਾਬ ਕੋਈ ਨਹੀਂ ਹਾਂ ਫਿਰ ਲੈ ਕੇ ਫਿਰ 10ਵਾਂ ਕਰ ਦਿਓ ਜੇ ਛਿੰਦੇ ਵਾਲਾ ਬੱਚਾ ਰਹਿ ਜਾਓ ਤਾਂ ਪਹਿਲਾਂ ਕਰ ਦਿਓ
ਅੱਛਾ ਨਹੀਂ ਫਿਰ ਇਹ ਜਿਵੇਂ ਹੁਣ ਮੰਨ ਲਓ ਹੁਣ ਤਾਂ ਬਾਤ 20-22 ਦੀ ਆ ਹਾਂ ਇਹ ਤਾਂ ਗੁਫੇ ਫਿਰ ਹੁਣ ਉਹ ਤਾਂ ਇੱਕ ਵਾਰ ਦਾ ਹੀ ਹੋ ਗਿਆ ਫਿਰ ਹੁਣ ਦੁੱਸਰ ਨੂੰ ਕਾਹ ਤੋਂ ਹਰੇਕ ਜਵਾਬ ਦੇ ਦਿੰਦਾ ਅਸੀਂ ਦਿੰਦੇ ਹੋੜੇ ਜਾਮ ਦੇ ਅਸੀਂ ਕਦੀ ਜਵਾਬ ਨਹੀਂ ਦਿੰਦੇ ਕਿਸੇ ਦੁੱਸਰ ਹੁਣ ਵੀ ਆਵੇ ਸੋ ਰਾਜੀ ਜਾਵੇ ਹਾਂ ਪਿੱਛੇ ਜਨਾਬ ਖੀਰੇ ਪਿੱਛੇ ਨਹੀਂ ਮੇਰਾ 6-7 ਦੋ ਨੰਬਰ ਦੇ ਇੱਕ ਪਿੱਛੇ ਦੇ ਆ ਪਿੱਛੇ ਜਿਹੜੀ ਹੋਈ ਆ ਹਾਂ ਮੈਂ ਕਦੀ ਕਿਸੇ ਬੰਦੇ ਨੂੰ ਬਹੁਤ ਜੋੜਦੇ ਜਵਾਬ ਹੀ ਦਿੰਦੇ ਮੈਂ ਨਹੀਂ ਜੋੜਦਾ ਨਹੀਂ ਇਹ ਤਾਂ ਦੇਖੋ ਤੁਹਾਡੀ ਸਿਫਤ ਤੇ ਪਰਸੋਂ ਚੌਥੇ ਸੁੱਖੀ ਨਾਲ ਵੀ ਗੱਲ ਹੁੰਦੀ ਸੀ ਕਹਿੰਦਾ ਵਿੱਕੀ ਵੀ ਫਿਰ ਬਹੁਤਾ ਧੰਨਵਾਦ ਮੈਂ ਕਿਹਾ ਬਾਈ ਜੀ ਕਹਿੰਦਾ ਯਾਰ ਸਵਾਦ ਆ ਜੂ ਵੀ ਤੁਹਾਡੀ ਰਿਸਪੈਕਟ ਆ ਕਿਉਂਕਿ ਸ਼ਰੀਫਤ ਆ ਤੁਹਾਡੀ ਤੇ ਤੁਹਾਡੇ ਕਰਕੇ ਹੀ ਜਿਵੇਂ ਕਹਿੰਦੇ ਵੀ ਚੰਗੇ ਬੰਦਿਆਂ ਕਰਕੇ ਧਰਤੀ ਖੜੀ ਆ ਇਹ ਖੇਡ ਚ ਤੁਹਾਡਾ ਬਹੁਤ ਵੱਡਾ ਰੋਲ ਆ ਤੁਹਾਡੇ ਕਰਕੇ ਜਿਹੜੀ ਅੱਜ ਏਡੀ ਵੱਡੀ ਹੋ ਗਈ ਇਹ ਅਰਬਾਲ ਜਿਹੜੀ ਖੇਡਦੀ ਅਰਬਾਲ ਜਿਹੜੀ ਅੱਛਾ ਜੀ ਇਹ ਬੱਚੇ ਨਾਲ ਇੱਕ ਬੰਦਾ ਬਹੁਤ ਕਰਕੇ ਮੁੱਕਰ ਗਿਆ ਪਹਿਲੇ ਨੰਬਰ ਵਾਲੇ ਨਾਲ ਅੱਛਾ ਤੁਹਾਡੇ ਨਾਲ ਹਾਂ ਅੱਛਾ ਨੌ ਪੜਦੇ ਜੀ ਰੱਖ ਲਈਏ ਹਾਂ ਮੈਂ ਨੌ ਪੜਦੇ ਜੀ ਰੱਖ ਲਓ ਚਲੋ ਕਾਰੋ ਜੀ ਯਾ ਬਾਪੂ ਜੀ ਐਵੇਂ ਬਣ ਅੱਛਾ ਉਹ ਫਿਰ ਕੇਸਰ ਲੋਕਾਂ ਦਾ ਪਤਾ ਲੱਗ ਜਾਣਾ ਵੀ ਰਪਾਲ ਜਿਹੜੀ ਕਿਹੜਾ ਮੁੱਕਰੇ ਦਾ ਬਹੁਤ ਰੋਲ ਚਲੋ ਹਾਂ ਪੜਦੇ ਚ ਰੱਖ ਲੈਨੇ ਆ ਅਵਾਰੇ ਵਾਲੇ ਕੇਸਰ ਹਰ ਸਰਬੀ ਕੋਟ ਗੰਗੂ ਆ ਕਾਲਾ ਬੱਚਾ ਜਿਹੜਾ ਅੱਛਾ ਜੀ ਉਹ ਨੱਠੇ ਦੋਏ ਸਰਬੀ ਬਾਈ ਸਰਬੀ ਬੰਦਾ ਵੀ ਸ਼ਰੀਫ ਸੀ ਹਾਂ ਮੈਂ ਸੁਣਿਆ ਬਹੁਤ ਆ ਉਹਨਾਂ ਬਾਰੇ ਉਹਨਾਂ ਨੇ ਲਾਈ 35-42 ਅੱਛਾ ਸਰਬੀ ਨੂੰ ਮੈਂ ਕਿਹਾ ਦੁਬਾਰਾ ਜੋੜ ਹਾਂ ਜੀ ਉਹ ਕਹੇ ਮੈਨੂੰ ਜੋੜਨ ਨਹੀਂ ਦਿੰਦੇ ਵੀ ਤੇਰਾ ਬਹੁਤ ਬਹੁਤ ਕਬੱਲਾ ਵੀ ਤੂੰ ਮੈਂ ਪਰਾਂ ਲੱਗ ਜਾ ਮੇਰੇ ਬੱਚੇ ਖੋਲ ਲਿਓ ਸਰਬੀ ਕਹਿੰਦਾ ਸਰਬੀ ਕਹਿਣ ਲੱਗਿਆ ਅੱਛਾ ਮੁੰਡੀ ਵਾਲੇ ਗੁਲਜ਼ਾਰ ਨੇ ਹੱਕੇ ਮੇਰੇ ਬਹੁਤ ਬਹੁਤ ਅੱਛਾ ਜੀ ਬਹੁਤ ਇਮਾਨਦਾਰ ਬੰਦਾ ਗੁਲਜ਼ਾਰ ਬਾਈ ਗੁਲਜ਼ਾਰ ਮੁੰਡੀ ਵਾਲਾ ਠੀਕ ਹੈ ਜੀ ਹੱਦ ਦੇ ਵੱਧ ਇਮਾਨਦਾਰ ਹੈ ਮੇਰੇ ਖਿਆਲ ਉਹਨੇ ਕੋਈ ਉਹ ਖੇਡ ਤੇ ਕਿਤੇ ਆਉਂਦੇ ਆ ਹੁਣ ਨਹੀਂ ਆਉਂਦਾ ਹੈਗਾ ਉਹਨੇ ਤੇ ਲਿਆਇਓ ਜੀ ਉਹਨਾਂ ਨੂੰ ਉਹਨੇ ਘੱਟੋ ਘੱਟ ਮੇਰਾ 100-150 ਨੰਬਰ ਪਹਿਲਾਂ ਕਰਾਇਆ ਹੋਣਾ ਅੱਛਾ ਹਾਂ ਮੇਰੇ ਇੰਨੇ ਬਹੁਤ ਹੱਕੇ ਨੇ ਅੱਛਾ ਜੀ ਤੂੰ ਸਿਹਤ ਕਹਿ ਮੈਂ ਉਹਨਾਂ ਦੀ ਹਾਂ ਠੀਕ ਹੈ ਬਿਲਕੁਲ ਚਲੋ ਹਾਂ ਫਿਰ ਉਹ ਸਰਬੀ ਵਾਲਾ ਬਹੁਤ ਲੈ ਗਏ ਖੋਲ ਉੱਧਰ ਨੂੰ ਅੱਛਾ ਗੁਲਜ਼ਾਰ ਖੋਲ ਲੈ ਗਿਆ ਅੱਛਾ ਜਾ ਕੇ ਜੋੜੋ ਉੱਥੇ 35-42 ਲੱਗੀ ਵੀ ਤੀ ਹਾਂਜੀ 32-96 ਲਾ ਦੀ ਅੱਛਾ 3 ਸਕਿੰਟ ਚੱਕਦੇ ਇੰਨਾ ਭੱਜੇ ਹਾਂ ਇੰਨੇ ਭੱਜੇ ਦੁਬਾਰਾ ਨੂੰ ਮੈਂ ਮੀਤ ਕਾ ਜੋੜ ਲਿਆ ਬਿਹੜੀ ਆ ਗਿਆ ਮੇਰੇ ਰਿਸ਼ਤੇ ਅੱਛਾ ਉਹ ਜਿੱਤ ਕੇ ਫਿਰ ਦੁਬਾਰਾ ਹਾਂ ਫਿਰ ਦੁਬਾਰਾ ਜੋੜ ਗਿਆ ਹਾਂ ਫਿਰ 34 ਲਾ ਕੇ ਦੂਆ ਫੇਰ ਕਰਦੇ ਦੁਬਾਰਾ ਫਿਰ ਨਹੀਂ ਹੁਣ ਗੋਪੇ ਵੀ ਤੁਸੀਂ ਰੋਕਦੇ ਨੀ ਹੋ ਗੋਪੇ ਬੇ ਬਾਪੂ ਦੋ ਵਾਰੀ ਲੋਕ ਸਾਰੇ ਕਹੀ ਜਾਂਦੇ ਆ ਕਿ ਨਹੀਂ ਉੱਥੇ ਲੋਕਾਂ ਰੌਲਾ ਬਈ ਮਾਸਟਰ ਦਾ ਟਾਈਮ ਦਾ ਰੌਲਾ ਹੋ ਗਿਆ ਐਂ ਵੀ ਰੌਲਾ ਪਿਆ ਉੱਥੇ ਅੱਛਾ ਵੀ 32-96 ਲੱਗ ਸਕਦੀ ਹਾਂ ਉੱਥੇ ਆ ਥੋੜੇ ਦਿਨ ਬਾਅਦ ਸਲੀਮ ਪਰ ਦੌੜਤੀ ਅੱਛਾ ਨਾ ਸਕਰੂਲਾ ਪਰ ਰੌਲਾ ਬੜੀ ਸਲੀਮ ਹੀ ਜੁੜਿਆ ਅੱਛਾ ਅੱਛਾ ਪੱਪੇ ਵੀ ਗੱਲ ਇੱਕ ਹੋਰ ਆ ਚਲੋ ਇਹ ਆਉਂਦੇ ਜਾਂਦੇ ਆ ਮਾਸਟਰਾਂ ਦੇ ਰੌਲੇ ਪੈਂਦੇ ਜਦੋਂ ਤੁਸੀਂ ਕਬੱਡੀ ਖੇਡਦੇ ਹੋ ਰੌਲਾ ਤਾਂ ਤੁਸੀਂ ਵੀ ਆ ਥਾਪੀ ਮਾਰ ਕੇ ਪਾਉਂਦੇ ਹੋਵੋਗੇ ਹੱਥ ਲੱਗਿਆ ਨਹੀਂ ਆ ਦੁਬਾਰਾ ਨਹੀਂ ਉਦੋਂ ਫਿਰ ਉਹ ਜਾਣ ਕੇ ਕੁਛ ਹੁੰਦਾ ਵਾ ਗਰਮੇਲ ਗਰਮੇਲ ਮਾਸਟਰ ਨੂੰ ਲੱਗੇ ਨਾ ਜਾ ਕਹਿਣ ਬੰਦੇ ਵੀ ਆ ਤੇਰੀ ਘੜੀ ਨੇ ਗਲਤ ਕਰਿਆ ਵੀ ਆ ਫਿਰ ਝੰਡੀ ਵਾਲੇ ਨੇ ਕਰਿਆ ਗਲਤ ਝੰਡੀ ਵਾਲਾ ਰਾਜਾ ਦਾ ਅੱਛਾ ਚੱਲ ਮੈਂ ਦੁਬਾਰਾ ਨੱਠੇ ਫੇਰ 34 ਲੱਗ ਗਿਆ ਫੇਰ ਸਮਝਦੇ ਦੂਆ ਹੋ ਗਿਆ ਉਹ ਗੱਲ ਹੋ ਜਾਂਦੀ ਹੈ ਮਾੜੀ ਧਰ ਵੱਡੇ ਭਾਈ ਨਾਲ ਹਾਂ ਫੇਰ ਤੀਸਰੇ ਦਿਨ ਖੇਡਦੇ ਸੀ ਗਰੂਲਾਂ ਪਰ ਅੱਛਾ ਜੀ ਸਾਨੂੰ ਉਦਣ ਪਤਾ ਲੱਗੀ ਵੀ ਰੌਲਾ ਪਿਆ ਅੱਛਾ ਮਾਸਟਰ ਨੇ ਗੁਰਮੇਲ ਸਿੰਘ ਨੇ ਨਾ ਫਿਰ ਇਹ ਬਹੁਤ ਇਮਾਨਦਾਰ ਬੰਦਾ ਖੇਡ ਨੂੰ ਇੱਥੇ ਤੱਕ ਲੈ ਕੇ ਆਇਆ ਨਹੀਂ ਸਹੀ ਗੱਲ ਹੈ ਜੀ ਹਾਂ ਨਹੀਂ ਆਉਣੀ ਸੀ ਖੇਡ ਇੱਥੇ ਤੱਕ ਨਹੀਂ ਆਉਂਦੀ ਸੀ ਇਹਨਾਂ ਸਕਰੂਲਾਂ ਪਰ ਉਨੀਆਂ ਹੀ ਕਰਮਾਂ ਮਿਲੀਆਂ ਅੱਛਾ ਜੀ ਜਿੰਨੀਆਂ ਰਪਾਲ ਇੱਥੇ ਜੇ ਰਪਾਲ ਜਿਹੜੀ ਉਨੀਆਂ ਹੀ ਜਾ ਕੇ ਉੱਥੇ ਮਿਲੀਆਂ ਪਹਿਲਾਂ ਘੋੜੇ ਭੱਜੇ ਅੱਛਾ ਘੋੜੇ ਉਸੀ ਬਾਟਮ ਆ ਪਹਿਲੇ ਘੋੜੇ ਦਾ 33-10 ਲੱਗਿਆ ਬੜਵਾਲੀ ਵਾਲੇ ਬਾਬਿਆਂ ਵਾਲੇ ਦਾ ਬੜਵਾਲੀ ਦੇ ਬਾਬਾ ਜੀ ਦਾ ਅੱਛਾ ਬਾਕੀ ਤਾਂ ਫਿਰ 35-36 ਹੋਏ ਦੇ ਅੱਛਾ ਜੀ ਚੱਲ ਜਾ ਹਮੇ ਲੈ ਕੇ ਚਲੇ ਬੱਚੇ ਮਹਿਰ ਸਰ ਵੀ ਦੋਹੇ ਹਾਂਜੀ ਮਾਸਟਰ ਨੇ ਕਿਹਾ ਵੀ ਮੌਲੀ ਵਾਲਾ ਬਹੁਤ ਚਲੇ ਵੀ ਆਪਣੀ ਘੜੀਆਂ ਲਾ ਲਿਓ ਕਿਸੇ ਨੂੰ ਪੈਸੇ ਨੇ ਹਾਂ 32-96 ਫੇਰ ਲਾ ਦਿਆ ਬਹੁਤ ਜਿਹੜੇ ਜਿੱਤ ਗਏ ਉਹ ਤਾਂ ਦੂਜੇ ਇੱਕ ਗੱਲ ਹੋਰ ਆ ਵੀਰ ਆ ਮੌਲੀ ਸਾਹਿਬ ਤੁਸੀਂ ਉਦੋਂ ਦੇ ਸਮਾਂ ਚੱਲਦਾ ਨਾ ਤਾਂ ਜਿਹੜਾ ਹਾਰਿਆ ਹੁੰਦਾ ਦੂਜੇ ਨੰਬਰ ਵਾਲਾ ਬਾਪੂ ਜੀ ਰੌਲਾ ਪਾਉਂਦਾ ਨਾ ਤੀਜੇ ਵਾਲਾ ਪਾਉਂਦਾ ਨਾ ਚੌਥੇ ਵਾਲਾ ਪਾਉਂਦਾ
ਇਹ 25ਵੇਂ 30ਵੇਂ ਵਾਲੇ ਰੌਲਾ ਪਾਉਂਦੇ ਆ। ਹਾਂ ਉਹੀ ਹੁਣ ਬਾਅਦ ਠੀਕ ਹੈ। ਹਾਂ ਇਹਨੂੰ ਹੁੰਦੀ ਹੋ ਨਹੀਂ, ਉਹਨਾਂ ਨੇ ਹੁਣ ਕੁਛ ਤਾਂ ਕਰਨਾ ਹੀ ਆ ਮਾੜਾ ਮੋਟਾ। ਹਾਂਜੀ ਹਾਂ ਹੁਣ ਤੁਹਾਡੇ ਵਰਗਾ ਚੰਗਾ ਖਿਡਾਰੀ ਤਾਂ ਕਹਿ ਦੂ ਵੀ ਕੋਈ ਨਾ ਆ ਜਾ ਫੇਰ ਆ ਜਾ। ਹੁਣ ਜਿਹੜਾ ਦੂਰੋਂ ਬਈ ਇੱਕ ਵਾਰੀ ਹੱਥ ਲੱਗਾ ਮਸਾਂ ਰੋਂਡੀਆਂ ਵਾਲਾ ਪੁਆਇੰਟ ਆਉਣਾ, ਉਹ ਤਾਂ ਥਾਪੀਆਂ ਥੁਪੀਆਂ ਮਾਰ ਦਈਏ ਤੇ ਉਹ ਗੱਲ ਹੈ ਨਾ। ਘੋੜੇ ਵੀ 14 ਪੁਆਇੰਟ ਹਰਾਏ। ਅੱਛਾ ਜੀ ਇਹਦੇ ਨੰਬਰ ਵਾਲਾ ਦੁਬਾਰਾ ਫੇਰ ਮੈਂ ਜੋੜਦੇ ਹੋਏ ਪਰੀ ਜਾਗਰ ਵਾਲਾ। ਅੱਛਾ ਫਿਰ ਦੂ 34 ਲਾ ਕੇ ਦੂਆ ਫੇਰ ਹੋ ਗਿਆ, ਦੂਜਾ ਫੇਰ ਹੋ ਗਿਆ। ਹਾਂ ਮਤਲਬ ਕਦੀ ਦੋ ਵਾਰ ਤੇ ਬੁਲਟ ਮੈਂ ਨਹੀਂ ਮੁੜ ਕੇ ਲਿਆ। ਦੋ ਵਾਰ ਫਿਰ ਉਹ ਅੱਛਾ ਚੱਲਦਾ ਰਿਹਾ, ਚੱਲਦਾ ਰਿਹਾ ਦੋ ਸਾਲ ਫਿਰ। ਅੱਛਾ ਜੀ ਦੋ ਵਾਰ ਜੋੜਿਆ ਢਮੋਟ। ਹਾਂਜੀ ਦੋ ਵਾਰ ਜੋੜਿਆ ਲਹਿੜ। ਉਹ ਉਸੇ ਦਿਨ ਇੱਕੇ ਦਿਨ ਚਾਰ ਵਾਰੀ, ਚਾਰ ਵਾਰੀ ਕੀ ਖਿਲਾਉਂਦੇ ਸੀ ਉਹਨੂੰ? ਚਾਰੇ ਜਗ੍ਹਾ ਨੰਬਰ ਦਾ ਨਹੀਂ ਖਿਲਾਉਂਦੇ ਕੀ ਸੀ? ਮੱਝਾਂ ਦੁੱਧ ਆਪਣੇ ਹੱਥ ਕੱਢ ਕੇ ਪਿਲਾਉਂਦੇ। ਅੱਛਾ ਹਾਂ ਕੱਲਾ ਦੁੱਧ? ਕੱਲਾ ਦੁੱਧ। ਦਾਣਾ ਕੀ? ਦਾਣਾ ਦਾ ਮਾੜਾ ਮੋਟਾ ਪਾਉਣਾ ਨੀ, ਦਾਣਾ ਹੀ ਬਹੁਤਾ ਪਾਉਂਦੇ ਜੀ। ਕਿੰਨਾ ਦੁੱਧ ਪਿਲਾਉਂਦੇ ਸੀ? 10 ਕਿਲੋ ਰੋਜ਼, 2 ਕਿਲੋ ਦਹੀਂ ਦੁਪਹਿਰੇ, 12 ਕਿਲੋ ਜੇ 10 ਕਿਲੋ ਦੁੱਧ। ਹਾਂ 2 ਕਿਲੋ ਦਹੀਂ ਦੁਪਹਿਰੇ ਨੂੰ। ਇੰਨਾ ਦੁੱਧ ਹਜ਼ਮ ਕਰ ਜਾਂਦਾ ਜੀ? ਨਾ ਵਿੱਚ ਜਿਵੇਂ ਹੁਣ ਬੰਦੇ ਕਹਿੰਦੇ ਜੀ 2-3 ਕਿਲੋ ਦੁੱਧ ਬਹੁਤ ਆ। ਨਾ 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 2 ਕਿਲੋ ਦੁੱਧ ਕਿਆ, 2 ਕਿਲੋ ਤਾਂ ਛੋਟੇ ਨਿਆਣਾ ਪੀ ਜਾਂਦਾ। ਅੱਛਾ ਬਹੁਤ ਨੂੰ ਜਿੰਨਾ ਹਰ ਰੋਜ਼ ਭੱਜਣਾ ਉਹਨੂੰ ਕੋਈ 10 ਕਿਲੋ ਤਾਂ ਕੁਛ ਨਹੀਂ ਕਹਿੰਦਾ। ਉਦੋਂ ਕਿਹੜੇ ਬਹੁਤ ਭੱਜਦੇ ਸੀਗੇ? ਉਹਦੇ ਤੁਹਾਨੂੰ ਦੱਸਿਆ ਵੀ ਜਿਹੜੇ ਤੌਲ ਮਜਰੇ ਬੰਤ ਵਾਲਾ ਨਹੀਂ, ਜਿਹੜਾ ਆ ਬੱਚਾ ਭੱਜਿਆ ਤੂੰ ਧਮੋਟ ਖੇਡ ਸੀਗੀ 2 ਨੰਬਰ ਪਹਿਲਾਂ ਦੂਜਾ ਉੱਥੇ ਛਿੰਦੇ ਵਾਲਾ ਧਲੇਰੀਆ ਦਾ। ਅੱਛਾ ਜੀ ਹਨੀ ਦਾ ਕੋਟਰ ਗੰਗੂਰਾਏ ਵਾਲਾ, ਹਨੀ ਬਾਈ ਵਾਲਾ ਕਾਲਾ। ਅੱਛਾ ਇਹ ਗੁਰਚਰਨ ਸਿੰਘ ਗਿੱਲ ਵਾਲੇ ਦਾ ਤਾਜਪੁਰੀਆ ਬਲਦ, ਤਾਜਪੁਰੀਆ। ਤੁਸੀਂ ਕਿਹਦੇ ਨਾਲ ਢਮੋਟ ਜੋੜਿਆ? ਮੈਂ ਜੋੜਿਆ ਪਹਿਲਾਂ ਭੀਮੇ ਨਾਲ ਕੇ ਜੋੜਿਆ, ਸੇੜੀ ਨਾਲ, ਸੇੜੀ ਨਾਲ। ਅੱਛਾ ਜੀ ਇੱਕ ਹੋਰ ਜੋੜਿਆ ਸੀ, ਦੋ ਫਿਰ ਉੱਥੇ ਜਾ ਕੇ ਜੋੜੇ ਲਹਿਲ। ਉਹ ਹੋਰ ਜੋੜੇ? ਉਹ ਹੋਰ ਜੋੜੇ ਫਿਰ 10 ਬੰਦੇ ਇਕੱਠੇ ਹੋ ਕੇ ਆ ਗਏ ਮੇਰੇ ਪਾਸ। ਕਿਹੜੇ ਜੀ? ਗੁਰਚਰਨ ਸਿੰਘ ਗਿੱਲ ਵਾਲਾ ਹੋ ਗਿਆ, ਕੋਟ ਵਾਲਾ ਹਨੀ ਹੋ ਗਿਆ। ਅੱਛਾ ਜੀ ਇਹ ਕਹਿੰਦਾ ਬਹੁਤ ਦੇ। ਅੱਛਾ ਮੈਂ ਕਿਹਾ ਮੈਂ ਨਹੀਂ ਦੇਣਾ। ਹਾਂ ਕਿਆ ਯਾਰ ਮੀਕੇ ਨੂੰ ਦਵਾਣਾ, ਦੁਆਬੇ ਵਾਲੇ ਨੂੰ ਮੀਕਾ ਬਾਈ ਚੱਕ ਮਿਲ ਗਿਆ। ਹਾਂ ਹਾਂ ਉਹ ਕਿੰਨੇ ਕੁ ਪੁਰਾਣੇ ਬੰਦੇ ਆ ਜੀ? ਉਹ ਵੀ ਬੜਾ ਪੁਰਾਣਾ, ਬਹੁਤ ਪੁਰਾਣਾ ਬੰਦਾ ਉਹ। 2000 ਮੈਂ ਤਾਂ ਮੇਤੇ ਬੁਲਦ ਲਿਖੇਦਾ। ਅੱਛਾ ਹਾਂ 2001 ਮੈਂ ਲਿਖੇਦਾ। ਕਿੰਨੇ ਦਾ? 1,35,000 ਦਾ। ਉਦੋਂ ਇੱਥੇ ਭਾਅ ਕੀ ਸੀਗਾ? ਇੱਥੇ ਮੈਂ ਕਿਲੋ ਦਾ ਰੇਟ ਦੇ ਦਿੰਦਾ। ਉਦੋਂ 2000 'ਚ ਵੀ 1 ਲੱਖ ਰੁਪਏ ਇੰਨੇ ਕੁ ਦਾ ਹੀ ਸੀ? ਹਾਂ ਮੈਂ ਇੰਨੇ ਕੁ ਦੇ ਦਾ ਕਿਲਾ। ਹਾਂ 2 ਲੱਖ ਦਾ ਉਹ ਬੱਤੇ ਬੱਤ 2 ਲੱਖ ਹੋਊਗਾ ਉਹ। ਫਿਰ ਮੀਕਾ ਬਾਈ ਪਹਿਲਾਂ ਨਾ ਕਰ ਦਿੰਦਾ, ਫਿਰ ਹੌਲੀ ਹੌਲੀ ਵੇਚ ਵੀ ਦਿੰਦੇ। ਨਹੀਂ 10 ਬੰਦੇ ਹੋ ਗਏ ਇਕੱਠੇ ਹੋ ਕੇ ਆ ਗਏ। ਕਿਹਾ ਵੀ ਜੇ ਮਖਾ ਵੀ ਮੈਂ ਪਹਿਲਾਂ ਬੁਲਟ ਵੇਚ ਕੇ ਪਛਤਾਇਆ, ਮੈਂ ਨਹੀਂ ਵੇਚਣਾ। ਹਨੀ ਮੈਨੂੰ ਲੱਗਿਆ ਕਹਿਣ ਵੀ ਜਿੰਨਾ ਮੈਂ 8 ਸਾਲ ਮੈਂ ਬੁਲਟ ਉਠਾਉਣਾ ਤੈਂ 2 ਸਾਲ ਮੈਂ ਉਠਾ ਜਾ। ਅੱਛਾ ਮੈਂ 1 ਸਾਲ ਮੈਂ 122 ਟੂਰਨਾਮੈਂਟ ਲਾਇਆ ਬੁਲਟ ਗੱਲ। ਅੱਛਾ ਹਾਂ ਮਹੀਨਾ ਮਹੀਨਾ ਦਾ ਲੱਗਿਆ ਸਾਰੇ ਗੱਡੀ ਮੈਂ ਜਾਈ ਹੋ ਜਾਣਾ। ਆਹ 365 ਦਿਨ ਹੁੰਦੇ, 122 ਦਿਨ ਤਾਂ ਤੁਸੀਂ 122 ਦਿਨ ਲਾ ਲੇ। ਮੇਰੇ ਖਿਆਲ 170 ਨੰਬਰ ਕਰਿਆ ਉਹਨਾਂ ਨੇ, ਉਹਨੇ 4 ਲੱਖ ਰੁਪਇਆ ਤਾਂ ਉਹਨੂੰ ਕਮਾ ਦਿਓ। ਫਿਰ ਇਹ ਕਹਿ ਵੀ ਪੈਸੇ ਲੈ ਲੈ, ਗੁਰਚਰਨ ਸਿੰਘ ਗਿੱਲਾਂ ਵਾਲਾ ਕਹਿਣ ਲੱਗਿਆ ਰਿਸ਼ਤੇਦਾਰ ਪੈਸੇ ਲੈ ਲੈ। ਮੈਂ ਕਿਹਾ ਵੀ ਤੇਰੀ ਮਰਜ਼ੀ। ਰਿਸ਼ਤੇਦਾਰ ਕਿਵੇਂ? ਉਹ ਮੇਰੇ ਭਾਈ ਨਾਲ ਇੱਥੇ ਰਿਸ਼ਤੇਦਾਰੀ ਹੈਗੀ, ਉਹਦੀ ਬੂਆ ਵਾਲੀ ਕੁੜੀ ਵਿਆਹੀ ਇੱਥੇ। ਅੱਛਾ ਜੀ ਹਾਂ ਉਹਦੀ ਕੁੜੀ ਮੇਰੇ ਭਾਈ ਨੂੰ ਵਿਆਹੀ। ਚਲੋ ਜਾਣੀ ਰਿਸ਼ਤੇਦਾਰੀ ਹੋ ਗਈ। ਹਾਂਜੀ ਹਾਂ। ਅੱਛਾ ਜੀ ਫਿਰ? ਬਸ ਫਿਰ ਉਹ ਕਹਿ ਮੁੱਲ ਦੱਸ, ਮੈਂ ਕਿਹਾ ਮੈਂ ਨਹੀਂ ਮੁੱਲ ਕਰਨਾ। ਕਹਿ ਵੀ 1,35,000 ਫੜ। ਅੱਛਾ ਮੁਖਰ ਦੇ ਦਿਓ ਫਿਰ। ਇਹਦਾ ਮਤਲਬ ਜੇ ਕੋਈ ਗਾਹ ਨੂੰ ਆਵੇ ਚੀਜ਼ ਤੁਹਾਨੂੰ ਐ ਕਹਿਣਾ ਯਾਰ ਮੁੱਲ ਨਹੀਂ ਕਰਨਾ ਬਈ, ਇਧਰ ਪੋਪਾ ਦਾ ਵੀ ਖਿਆਲ ਦੇ ਗਿਆ ਨਾ ਵੀ ਹੁਣ ਦੇ ਦੇ। ਨਹੀਂ ਬਾਬੇ ਐ ਗੱਲ ਬਾਬਾ ਦੇ ਦਿੰਦਾ ਮੁੱਲ ਕਰਦਾ ਰਾਤ ਨੂੰ 12 ਵਜੇ ਅੱਛਾ ਉਹਨਾਂ ਨੇ ਮੈਨੂੰ 15,000 ਰੁਪਇਆ ਦਿਆ, ਬਾਕੀ ਕਹਿ ਵੀ 8 ਦਿਨ ਦਊਂਗੇ। ਮੈਨੂੰ ਕਹਿ ਵੀ ਜੇ ਕੋਈ ਨੂੰ ਦਾਰੂ ਦੂਰੂ ਨਸ਼ਾ ਕੋਈ ਦੱਸ ਦੇ। ਮੈਂ ਕਿਹਾ 8ਵੇਂ ਨੂੰ ਜੇ ਕੋਈ ਨਸ਼ੇ ਵਾਲੀ ਬਿਮਾਰੀ ਹੈ ਮੇਰਾ ਬਹੁਤ ਮੋੜ ਦਿਓ, ਆਪਣਾ 15,000 ਲੈ ਜਾਓ। ਅੱਛਾ ਉਹਨਾਂ ਦਾ ਫਿਰ 4th ਦਿਨ ਫਿਰ ਪਹਿਲਾਂ ਦਾ ਫਿਰ ਆ ਗਏ ਉੱਥੇ ਸੜਕ ਪਰ ਪਿੰਡ ਦਾ ਆਪਣਾ ਦਰਾਹੇ ਦੇ ਨੇੜੇ। ਅੱਛਾ ਜੀ ਸਾਹਨੇ ਵਾਲ। ਅੱਛਾ ਜੀ ਸਾਹਨੇ ਵਾਲ ਉਹਨੇ ਭਜਾਇਆ, 4th ਨੰਬਰ ਹੋ ਗਿਆ। ਅੱਛਾ ਜੀ ਮੈਂ ਮਿੱਕੇ ਨੂੰ ਕਿਹਾ ਬਹੁਤ ਮੋੜ ਦੇ। ਕਿਆ ਕਿਆ ਬਾਤ? ਮੁਖਾਦਾ ਰਹਿ ਗਿਆ। ਅੱਛਾ ਲਿੱਸਾ ਹੋ ਗਿਆ 8 ਦਿਨ ਗਿਆ ਜੀ ਮੁਖਾਦਾ ਰਹਿ ਗਿਆ ਬੋਲਦੋ। ਮੈਨੂੰ ਕਿਹਾ ਖੁਰਾਕ ਦੱਸ, ਮੈਂ ਕਿਹਾ 10 ਕਿਲੋ ਦੁੱਧ ਪਿਲਾਵੇਂ ਦਾ ਕਿਆ? ਉਹਨੇ ਕਿਸੇ ਕੇ ਸਾਂਝਾ ਲਿਆ ਤਾ। ਅੱਛਾ ਜੀ ਕਾਹ ਮੇਰਾ ਅੱਧੀ ਲਗਾ 2 ਕਿਲੋ ਦੁੱਧ ਬਹੁਤ ਹੈ, ਮੈਂ ਕਿਹਾ ਇੰਨੇ ਨਸ਼ਣਾ 2 ਕਿਲੋ ਦੁੱਧ। ਹਾਂ 10 ਕਿਲੋ ਰੋਜ਼ ਪੀਣੇ, 10 ਕਿਲੋ ਦੁੱਧ, 10 ਫੈਟ ਵਾਲਾ। ਹਾਂ
ਆਪਣਾ ਘਰ ਕੱਢ ਕੇ ਮੈਨੂੰ ਕਿਹਾ ਵੀ ਨਹੀਂ ਪੈਸੇ ਲੈ ਜਾ ਅੱਛਾ ਛਿੰਦਾ ਹਰ ਗੁਰਜਾਨ ਸਿੰਘ ਗਿੱਲ ਮੈਨੂੰ ਲੱਗੇ ਕਹਿਣ ਵੀ ਛੋਟ ਕਰ ਦੀ ਮੈਂ ਕੋਈ ਨਾ ਕਰ ਦੂੰਗਾ ਉਹਨੇ ਮੈਨੂੰ ਫਿਰ 1,20,000 ਰੁਪਇਆ ਫੜਾ ਦਿਆ ਮੈਂ ਪੈਸੇ ਰੱਖਦੇ ਵੀ ਜਿੰਨੇ ਛੋਟ ਕਰਨੇ ਨਾ ਕਰ ਦੇ ਛੋਟ ਪਿੱਛੇ ਕੋਈ ਮਹਿੰਗਾ ਸਸਤਾ ਨਹੀਂ ਹੁੰਦਾ ਹਾਂਜੀ ਤੇ ਗੁਰਜਨ ਸਿੰਘ ਨੇ ਛੱਡ ਦਿਆ 1,000 ਰੁਪਏ ਉਹਨਾਂ ਨੂੰ ਅੱਛਾ ਮੈਂ ਛਿੰਦੇ ਨੂੰ ਤੂੰ ਵੀ ਛੱਡਦੇ ਪਏ ਪੈਸੇ 500 ਨੇ ਛੱਡ ਦਿਆ ਅੱਛਾ ਮੈਂ ਕਿਹਾ ਬਈ ਹੋਰ ਲੈਣੇ ਕਹਿੰਦਾ ਬਾ ਬਹੁਤ ਨੇ ਅੱਛਾ ਪੈਸਿਆਂ ਕਰਕੇ ਨੀ ਵਿੱਚ ਆਏਗਾ ਮੈਨੂੰ ਕਿਹਾ ਫਿਰ ਉਹਨੇ ਮਿੱਕੇ ਬਾਈ ਕੋ ਭੱਜਿਆ ਫਿਰ ਮਿੱਕੇ ਬਾਈ ਭੱਜਿਆ ਫਿਰ ਅੱਛਾ ਹਾਂ ਫਿਰ ਉਹਨੇ ਬਿਮਾਰ ਬਮੂਰ ਨਠਾ ਦਿਆ ਫਿਰ ਉਹਨੂੰ ਦੌੜੇ ਦੂਰੇ ਲੱਗੇ ਪੈਣ ਫਿਰ ਥੋੜ੍ਹੀ ਦੇਰ ਨਠਾ ਨਿਆਣੇ ਲੱਗ ਜਾਣ ਵੀ ਅਸੀਂ ਖੇਡਣਾ ਹੁਣ ਤੂੰ ਬੰਦ ਕਰ ਦੇ ਕੰਮ ਵੀ ਹੁਣ ਅਸੀਂ ਕਬੱਡੀ ਖੇਡਣਾ ਬਈ ਹੁਣ ਬੰਦ ਕਰ ਮੇਰੀ ਕੁੜੀ ਵੀ ਖੇਡਦੀ ਵੀ ਮੇਰੇ ਗੇਲ ਚਲੇ ਕਰ ਤੂੰ ਵੀ ਤੂੰ ਆਪਣਾ ਬੋਲਦ ਕੰਮ ਬੰਦ ਕਰ ਦੇ ਮੈਂ ਫਿਰ ਚੱਲ ਬੰਦ ਕਰ ਦਿਆਂ ਫਿਰ 7 ਸਾਲ ਬਾਅਦ ਰੱਖਿਆ ਫਿਰ ਨਹੀਂ ਉਦੋਂ ਫਿਰ ਮਨ ਕਿਤੇ ਹਲੂਰੀਆਂ ਤਾਂ ਲੈਂਦਾ ਹੋਊ ਨਾ ਫਿਰ ਇਹਨਾਂ ਗੱਲ ਅੱਗੇ ਜਾਣਾ ਅੱਛਾ ਹਾਂ ਫਿਰ 7 ਸਾਲ ਬਾਅਦ ਫਿਰ 2009 ਕੇ ਜੇ ਬੁਲਾਣੇ ਵੀ ਲਿਆ ਕੇ ਬੋਲਦੋ 1,00,000 ਰੁਪਏ ਦਾ ਅੱਛਾ ਸੁਖਦੇਵ ਦੇ ਪਿੰਡ ਦੇ ਅੱਛਾ ਫਿਰ ਬਹੁਤ ਜੂੰ ਲੱਗੇ ਰਹੇ ਫਿਰ 10-11 ਹੋ ਗਏ ਅੱਛਾ ਕੀ ਹੋ ਗਏ 11 ਬੋਲਦੇ ਹੋ ਗਏ ਫਿਰ ਲੱਖ ਵਾਲਾ ਬੋਲ ਦੋ ਇੱਕ ਬੱਚੇ 3,00,000 ਰੁਪਏ ਦੇ ਖੇਲੇ ਹੀ ਬੰਦੇ ਫਿਰ ਕੀ ਕਰੂੰਗੇ ਅੱਛਾ ਜੇ ਹੁਣ ਇਹ ਮੰਨ ਲਓ ਚਲੋ ਪ੍ਰਮਾਤਮਾ ਦੀ ਕਿਰਪਾ ਹੁਣ ਚੱਲਦਾ ਕੰਮ ਤੇ ਆਪਣੇ ਤਾਂ ਖੇਡ ਸਾਫ ਸੁਥਰੀ ਆ ਬਾਹਰ ਤਾਂ ਤੁਸੀਂ ਦੇਖਦੇ ਹੋ ਪੱਕੀ ਸੜਕ ਤੇ ਵੀ ਆਪਾਂ ਸਾਹਿਬ ਠੀਕ ਹੈ ਜੀ ਬਾਹਰ ਸਟੇਟਾਂ ਤਾਮਿਲਨਾਡੂ ਮਹਾਰਾਸ਼ਟਰ ਹੋਰ ਤੇ ਉਹ ਆਪਣੇ ਪੰਜਾਬ ਦੇ ਤਾਂ ਖਾਲੀ ਹੱਥ ਆ ਬਿਲਕੁਲ ਸਾਫ ਸੁਥਰੀ ਗੇਮ ਹੈ ਨਾ ਤੇ ਹੁਣ ਬਾਬੇ ਦੀ ਕਿਰਪਾ ਨਾਲ ਚੱਲੀ ਜਾਓ ਭਾਜਪਾ ਕਰਕੇ ਹੀ ਸੀਗਾ ਤੇ ਉਹ ਸਾਰੇ ਕਿਸਾਨ ਵਿਰੋਧੀ ਵੀ ਆ ਤੇ ਉਹਨਾਂ ਵਾਲੇ ਵਿਰੋਧੀ ਸੀ ਫਿਰ ਉਹ ਗੱਲ ਮੈਂ ਕਿਤੇ ਗਿਆ ਖੇਡ ਤੇ ਉਹ ਗੱਲ ਇਹ ਚੱਲ ਪਈ 2 ਸਾਲ ਪਹਿਲਾਂ ਮੈਂ ਬੋਲੀ ਵੀ ਸੀਗੀ ਹੇੜੀਆਂ ਦੇ ਖੇਡ ਮੇਲੇ ਤੇ ਬਾਬਾ ਜੀ ਤੁਹਾਡੇ ਵਾਂਗੂ ਮਹਾਂਪੁਰਖ ਸੀ ਉਹ ਐਮ ਗੱਲਾਂ ਚੱਲ ਪਈਆਂ ਉਹ ਕਹਿੰਦੇ ਵੀ ਕੀ ਇਹ ਬਾਬੇ ਨਾਨਕ ਦੇ ਹਲ ਵਾਹਿਆ ਹੋਇਆ ਇਹ ਚੀਜ਼ ਕਿਵੇਂ ਬੰਦ ਹੋਜੂ ਬਈ ਬਹੁਤ ਨੀ ਨਸਲ ਨੀ ਇਹ ਖਤਮ ਹੁੰਦੀ ਹਾਂਜੀ ਉਹ ਅੱਜ ਦੇਖ ਲਓ ਹਰੇਕ ਦੀ ਗੱਡੀ ਤੇ ਹਿੰਦੁਸਤਾਨ ਦੀ ਤੇ ਦੇਸ਼ ਵਿਦੇਸ਼ ਚ ਉਹ ਫੋਟੋ ਵੱਲਦਾ ਦੀ ਆ ਬੰਦ ਸਾਹਿਬ ਤੇ ਅੱਛਾ ਫਿਰ ਉਹ ਤੁਸੀਂ ਬੇਚ ਆਏ ਹਾਂ ਫਿਰ ਬੇਚ ਆਏ ਫਿਰ ਇੱਕ ਬੱਚਾ ਫੇਰ ਲੈ ਲਿਆ ਫਿਰ ਦੁਬਾਰਾ ਖੇਡਣਾ ਸ਼ੁਰੂ ਹੋ ਗਿਆ ਫਿਰ ਉਹ ਕਿਲਾ ਰਿਹਾ ਪਰ ਦੂਆ ਨੰਬਰ ਕਰ ਗਿਆ ਅੱਛਾ ਇਹ ਕਿਹੜੇ ਸਨ ਚ ਫਿਰ 2013 ਚ 13 ਚ ਅੱਛਾ ਫਿਰ ਇੱਥੇ ਫਿਰ ਖੇਲਾ ਬੰਦ ਹੋ ਗਿਆ ਤੇ ਫਿਰ ਤੁਸੀਂ ਰਹਿ ਨੀ ਦਿਆ ਕਰੋ ਲੈਣ ਫਿਰ ਇੱਥੇ ਬਈ ਵਾਲਾ ਫੌਜੀ ਨਾ ਆ ਗਏ ਅੱਛਾ ਜੱਸਾ ਗੁੱਲੇ ਵਾਲੀ ਆ ਗਿਆ ਅੱਛਾ ਕਿਆ ਬੋਲ ਦੇ ਦੇ ਮਖਾਓ ਖੜਾ ਲੈ ਜਾਓ ਕਿਹੜਾ ਬੋਲ ਸੀ ਉਦੋਂ ਜਿਹੜਾ ਇਹ ਕਿਲਾ ਰੈਪਰ ਦੂਆ ਨੰਬਰ ਗਿਆ ਹੁਣ ਉਹ ਨੱਠਿਆ ਉਹਨਾਂ ਪਾਸ ਜੰਡ ਵਾਲੇ ਕੋਲ 8-10 ਸਾਲ ਨੱਠਿਆ ਜੱਸਾ ਗੁੱਲੇ ਵਾਲੀ ਉਹਨੇ ਕਿਹਾ ਨੀ ਤੁਸੀਂ ਲਿਹਾਜ਼ ਨੀ ਕੀਤੀ ਵੀ ਪੂਰੇ ਰਿਸ਼ਤੇਦਾਰ ਕਰਕੇ ਦਿਆ ਉਹਨਾਂ ਨੂੰ ਅੱਛਾ ਇਹ ਤਾਂ ਹੁਣ ਐਵੇਂ ਕਹਿੰਦੇ ਹੋ ਰਿਸ਼ਤੇਦਾਰ ਤਾਂ ਉਹ ਤਾਂ ਆਇਆ ਵੀ ਨੀ ਫੌਜੀ ਦਾ ਸੁੱਖੇ ਨੇ ਫੋਨ ਵੀ ਨੀ ਕੀਤਾ ਹੋਣਾ ਉਹਨੇ ਟੋਪੀ ਵਾਲਾ ਹਾਂ ਗੁਜ਼ਰ ਗਿਆ ਹਾਂ ਉਹ ਬਹੁਤ ਚੰਗਾ ਬੱਚਾ ਸੀਗਾ ਅੱਛਾ ਉਹਨਾਂ ਨੇ ਉਹ ਇਹਨਾਂ ਕੋਲ ਲੋਟਰੀ ਵੇਚਿਆ ਜੁਗਲ ਦੀ ਪੈਲੀ ਸੀ ਫੌਜੀ ਨਾ ਕਹਿ ਵੀ ਦੱਸ ਦੇ ਪੈਸੇ ਬਜੜ ਦੇਣੇ ਦੇ ਦਿਓ ਉਹ ਕਹਿੰਦਾ 1,50,000 ਦੇਣਾ ਤੂੰ ਕਾਹਤੋਂ ਖੁਸ਼ ਹੋਇਆ ਖੇਲਾਂ ਬਣਤੀਆਂ ਨਹੀਂ ਖੇਲਾਂ ਬਣਤੀਆਂ
चलो वधिया भज्जिया जानी वधिया भज्जिया बहुत चल फिर ओद बाद फिर ओद बाद हो फिर मैं नगौर दे लिया एक बच्चा इत्थे फौजी दे ले लिया रास्ता वाले राम चंद्र दे अच्छा जी ਉਹ ਪਹਿਲੇ ਦਿਨ 7 ਵਾਂ ਨੰਬਰ ਕਰ ਗਿਆ ਕਿੱਥੇ ਖੀਰਨੀਆਂ ਬਰਮਾ ਹੇੜੀਆਂ ਬਰਮਾ ਹੇੜੀਆਂ ਅੱਛਾ ਜੀ ਕਿਹਦੇ ਨਾਲ ਆਪਣੇ ਦੋ ਇਕੱਠੇ ਇਕੱਠੇ ਹੀ ਇਕੱਠੇ ਹੀ ਦੋ ਅੱਛਾ ਜੀ ਬਾ ਫਿਰ ਉਹ ਲੱਤੇ ਲੰਗੜਾ ਹੋ ਗਿਆ 2 ਮਹੀਨੇ ਹੱਡੇ ਹੀ ਨਹੀਂ ਬੜਬੇ ਵਾਲੇ ਆ ਗਏ ਅੱਛਾ ਕਹਿ ਬੱਚਾ ਦੇ ਦੇ ਅੱਛਾ ਮਗਰ ਲੰਗੜਾ ਲੱਤੇ ਲੈ ਉੱਥੇ ਤੁਸੀਂ ਆਹ ਗੱਲ ਕਹਤੇ ਉਦੋਂ ਪਹਿਲਾਂ ਮੈਂ ਗੱਲ ਕਹਿਣ ਨੂੰ ਹਾਂਜੀ ਜਿਹੜੇ ਬੜਬੇ ਵਾਲੇ ਆ ਉਹ ਵੀ ਨਹੀਂ ਮੁੱਲ ਕਰਦੇ ਤੁਸੀਂ ਵੀ ਨਹੀਂ ਮੁੱਲ ਕਰਦੇ ਫਿਰ ਸੌਦਾ ਕਿਵੇਂ ਹੋਇਆ ਉਹਨੇ ਤੁਸੀਂ ਗੱਲਬਾਤ ਸੁਣੀ ਉਹ ਵੀ ਕਹਿੰਦੇ ਬਾਈ ਜੀ ਵੀ ਅਸੀਂ ਪੈਸੇ ਨਹੀਂ ਮੰਗਣੇ ਇਧਰੋਂ ਤੁਸੀਂ ਕਹਿੰਦਾ ਉਹ ਵੀ ਮੰਗਣੇ ਨਹੀਂ ਉਹ ਫਿਰ ਉਹਦੇ ਦੋ ਦੋ ਮੀਲ ਘੁਮਾ ਕੇ ਦੇਖਦੇ ਰਹੇ ਅੱਛਾ ਮੈਨੂੰ ਕਹਿੰਦਾ ਵੀ ਲੰਗੜਾ ਦਹੇ ਨੀ ਮਖਾਲ ਅੰਬਾ ਨਾ ਦਿਓ ਬਹੁਤ ਲਾਤੇ ਲੰਗੜਾ ਅੱਛਾ ਉਹ ਫਿਰ ਦੁਬਾਰਾ ਫੇਰ ਆ ਗਏ ਅੱਛਾ ਫਿਰ 40,000 ਕੇ ਲੈ ਗਏ ਉਹ ਨਹੀਂ ਮੁੱਲ ਕੀਤਾ ਕਿ ਨਹੀਂ ਨਾ ਮੁੱਲ ਮੈਂ ਗਿਆ ਵੀ 40,000 ਦਿਓ ਉਹਨਾਂ ਨੂੰ ਕਾਹਤੋਂ ਕਰਤਾ ਉਹ ਤਾਂ ਆਪ ਨਹੀਂ ਕਿਸੇ ਨੂੰ ਕਰਦੇ ਥੋੜਾ ਜਿਹਾ ਕਰਨ ਵਾਲਾ ਉਹਨਾਂ ਦੀ ਮੈਂ ਗੱਲਬਾਤ ਹੋਈ ਇੰਟਰਵਿਊ ਹਾਂਜੀ ਤੇ ਪੋਪੇ ਵੀਰ ਉਹ ਕਹਿੰਦੇ ਬਾਈ ਜੀ ਬਾਪੂ ਵਾਂਗੂ ਉਹ ਵੀ ਨਹੀਂ ਮੁੱਲ ਕਰਦੇ ਸੀ ਵੀ ਐਂ ਬਹਿ ਜਾਂਦੇ ਸੀਗੇ ਵੀ ਹਾਂ ਭਾਈ ਅਸੀਂ ਤਾਂ ਵੇਚਣਾ ਨਹੀਂ ਤੇ ਉਦਣੇ ਮੁੱਲ ਕਾਹਤੋਂ ਕਰ ਬੈਠੇ ਤੁਸੀਂ ਤਿੰਨ ਗੇੜੇ ਮਾਰ ਲਏ ਉਹਨਾਂ ਨੇ ਚਾਹੇ ਚਾਰ ਮਾਰ ਲਏ ਉਹ ਮੁੱਲ ਹੀ ਨਹੀਂ ਕਿਸੇ ਨਾਲ ਬਾਪੂ ਜੀ ਕਰਦੇ ਸੀ ਫਿਰ ਉਹਨਾਂ ਨੇ ਕਿਹਾ ਕਹਿੰਦੇ ਵੀ 2,05,000 ਦਾ ਲਗੇ ਬਾਈ ਜੀ ਹੁਣੀ ਮੇਰੇ ਪਿੰਡ ਯਾਦ ਆਉਂਦਾ ਉਹ ਮੇਰੇ ਵਾਲੇ ਬਹਿਰਾ ਵੇਚਿਆ ਉਹਨਾਂ ਨੇ ਅੱਛਾ ਦੂਰੀ ਦੌੜ ਅੰਦਰ ਆ ਗਿਆ ਉਹ ਮਨੀਲਾ ਚ ਰਹਿੰਦੇ ਆ ਮੇਰੇ ਹੁਣ ਦਿਮਾਗ ਚ ਪਿੰਡ ਫਿਰਦਾ ਵਾ ਦੋ ਲੱਖ ਸਿੱਧਾ ਨੀ ਵੇਚਣਾ ਉਹ ਕਹਿੰਦੇ 5,000 ਹੋਰ ਚੱਕੋ ਰਾਤ ਨੂੰ 10 ਵਜੇ ਉਹਨਾਂ ਦਾ ਸੌਦਾ ਹੋਇਆ ਉੱਥੇ ਤੁਸੀਂ ਮੁੱਲ ਕਰ ਬੈਠੇ ਉਹ ਪਤਾ ਕੀ ਉਹ ਮੁੰਡਾ ਲੈ ਜਾਣਾ ਚੀੜੇ ਬਹੁਤ ਉਹ 3 ਵਾਰੀ 2-2, 4-4 ਮੀਲ ਬਹੁਤ ਨੂੰ ਘੁਮਾਉਂਦੇ ਰਹੇ ਚੈੱਕ ਕਰਦੇ ਸੀ ਬੰਦੇ ਕਾਰੀਗਰ ਨੇ ਮੰਗਲ ਸਿੰਘ ਉਹ ਨੀ ਪੁਰਾਣੇ ਬੰਦੇ ਆ 4 ਪੀੜੀਆਂ ਹੋ ਗਈਆਂ ਆਪ ਹੀ ਭਜਾਉਂਦੇ ਆਪ ਹੀ ਕਰਦੇ ਅੱਛਾ ਉਹਨਾਂ ਨੂੰ ਦੇਤਾ ਫਿਰ ਉਹਨਾਂ ਨੂੰ ਦੇਤਾ ਫਿਰ ਯਾਰ ਫਿਰ ਉਸ ਤੋਂ ਬਾਅਦ ਇੱਕ ਫਿਰ ਹੋਰ ਦਾ ਉਹ ਭੱਜਣ ਲੱਗਿਆ ਕਈ ਨੰਬਰ ਕਰ ਗਿਆ ਫਿਰ ਉਹ ਛਿੰਦਰ ਲੱਗਿਆ 30,000 ਦਾ ਛਿੰਦਰ ਖੇੜੀ ਵਾਲਾ ਇਹ ਕਿਹੜੇ ਸਨ ਚ ਇਹਦਾ 2017-18 ਫਿਰ ਉਦੋਂ 30,000 ਦਾ ਭੱਜਣ ਵਾਲਾ ਕਿੱਥੇ ਆਉਂਦਾ ਸੀ ਫਿਰ ਉਹ ਤਾਂ ਐਵੇਂ ਹੋਊ ਤੁਸੀਂ ਨਾ ਰੱਬਾ ਇੱਕ ਦਿਨ 2 ਨੰਬਰ ਗਏ ਕਿਤੇ ਦੇੜੂ ਕਰਕੇ 2 ਨੰਬਰ ਅੱਛਾ ਇੱਕ ਦਿਨ ਫਿਰ ਕਰ ਗਿਆ ਨਾ ਉੱਥੇ ਗੋਬਿੰਦਗੜ੍ਹ ਦੇ ਨੇੜੇ ਪਿੰਡ ਦਾ ਉਹ ਫਿਰ ਘੱਟ ਗਿਆ ਭੱਜਣੇ ਦੇ ਨੰਬਰ ਦੂਜਾ ਘੱਟ ਕਿਵੇਂ ਗਿਆ ਨਾ ਉੱਥੇ ਬਾਅਦ ਫਿਰ ਸਾਲ ਬਾਅਦ ਵੇਚਿਆ ਫਿਰ ਜਾਨੀ ਭੱਜਿਆ ਨੀ ਹਾਂ ਭੱਜਣੇ ਘੱਟ ਗਿਆ ਫਿਰ ਉਹ ਅੱਛਾ ਜੀ ਹਾਂ ਨੰਬਰ ਗਈ 10-8 ਲੱਗ ਗਏ ਕਰਨ ਅੱਛਾ ਜੀ ਫਿਰ ਉਹ ਛਿੰਦਰ ਨੂੰ ਦੇ ਗਿਆ ਠੀਕ ਹੈ ਉਦੋਂ ਜਿਹੜੇ ਤੁਸੀਂ ਇਹ ਬੋਲਦ ਲਿਆਂਦੇ ਘਰੇ ਹੋਰ ਮਿੱਤਰਾਂ ਦੋਸਤਾਂ ਦਾ ਉਦੋਂ ਸਹਿਯੋਗ ਸੀਗਾ ਹਾਂ ਬਹੁਤ ਜ਼ਿਆਦਾ ਹਾਂਜੀ ਮਤਲਬ ਇੱਥੇ ਜਿੰਨੇ ਮੈਂ ਇੱਧਰ ਡੇਰਾ ਵਸੇ ਵਾਲੇ ਪਿੰਡਾਂ ਜਾਂਦਾ ਤਾ ਉਹ ਰੱਬ ਮੰਗੋ ਮੰਨੇ ਤੇ ਹੁਣ ਵੀ ਮੰਨਾ ਉਸ ਤਰ੍ਹਾਂ ਅੱਛਾ ਕਈ ਬੁੜੇ ਮੇਰੇ ਪੈਰਾਂ ਹੱਥ ਲਾਉਣਾ ਵੀ ਤੂੰ ਮੌਲੀ ਵਾਲੇ ਨੇ ਕਿੱਥੇ ਆ ਗਿਆ ਨਹੀਂ ਚਲੋ ਉਹ ਤਾਂ ਤੁਹਾਡੀ ਇਹ ਬਾਬਾ ਜੀ ਜਿਵੇਂ ਪਰਮਾਤਮਾ ਨੇ ਕੋਈ ਨੂਰ ਹੁੰਦਾ ਉਹ ਕਈ ਬੰਦਿਆਂ ਦੀ ਸ਼ਖਸੀਅਤਾਂ ਲੋਕਾਂ ਦੇ ਦਿਲਾਂ ਚ ਬਹਿ ਜਾਂਦੀਆਂ ਉਹ ਪੰਸਾ ਦੇ ਕੁਦਰਤੀ ਹੁੰਦੀ ਆ ਕੁਦਰਤੀ ਹੈ ਜੀ ਹੁਣ ਕੋਈ ਦੇਖੋ ਕੋਈ ਲੀਡਰ ਊਂ ਵਧੀਆ ਹੁੰਦਾ ਪਰ ਲੋਕਾਂ ਦੀ ਦਿਮਾਗ ਚ ਉਹ ਸ਼ਖਸੀਅਤ ਨੀ ਬਹਿੰਦੀ ਉਹਦੀ ਉਹਦਾ ਪ੍ਰਭਾਵ ਨੀ ਪਸੰਦ ਨੀ ਕਰਦੇ ਹਾਂ ਉਹ ਬੰਦਾ ਵਧੀਆ ਹੁੰਦਾ ਹੁਣ ਵੀਰ ਆ ਹਾਂਜੀ ਹੁਣ ਇੱਕ ਕੋਈ ਸਾਦਾ ਵਾ ਬੰਦਾ ਇੱਕ ਇਹ ਜਾ ਕੇ ਉਹ ਚਿਹਰੇ ਦਾ ਹੀ ਪ੍ਰਭਾਵ ਕਬੱਡੀ ਵਾਲਾ ਲੱਗਦਾ ਹੈ ਨਾ ਮੂਹਰਾ ਰੇਡਰ ਜੋ ਆ ਤੁਹਾਡੇ ਵਰਗਾ ਰੇਡਰ ਰੇਡ ਪਾਉਣ ਲੱਗਿਆ ਬੰਦਾ ਮੂਹਰੇ ਜਰ ਐ ਖੜਾ ਅਗਲਾ ਕਹਿੰਦਾ ਵੀ ਇਹ ਤੋਂ ਬਚੋ ਇਹ ਤੋਂ ਹੈ ਨਾ ਇਹ ਥੋੜਾ ਜਿਹਾ ਪ੍ਰਭਾਵ ਤਾਂ ਚਲੋ ਇਹ ਕੁਦਰਤੀ ਪਰਮਾਤਮਾ ਨੇ ਤੁਹਾਡੀ ਦਿੱਖ ਲੋਕਾਂ ਦੇ ਮਨਾਂ ਚ ਛਬੀ ਬਣਾਈ ਵੀ ਇੱਕ ਵਾਰ ਰੁੜਕਾ ਜਾ ਕੇ ਬਹੁਤ ਤਾਰੇ 95 ਚ ਅੱਛਾ ਜੀ ਰੁੜਕਾ ਸੇਮ ਦੇ ਵਿੱਚ ਫਿਰ ਰੁੜਕਾ ਡੇਲੋ ਵਾਲਾ ਬਾਈ ਗੋਪੀ ਹੋਣਾ ਡੇਲੋ ਵਾਲਾ ਕਾਲੇ ਹੋਣਾ ਅੱਛਾ ਡੇਲੋ ਵਾਲਾ ਇਹ ਆਪਣੇ ਸਰਪੰਚ ਹੋਣ ਵਾਲਾ ਹਾਂ ਸੇਮ ਦੇ ਵਿੱਚ ਦੌੜੂ ਹਾਂਜੀ ਹਾਂਜੀ ਉੱਥੇ ਸਿੰਘ ਰੁੜਕੇ ਹੋਣੀ ਬਲੈਤੀ ਮੰਗਲੀ ਵਾਲਾ ਹਰ ਲੋਪੋਂ ਵਾਲਾ ਬੱਗਾ ਬੱਛਾ ਨਾ 2.5 ਸਕਿੰਟਾਂ ਵਿੱਚ ਜਿੱਤੇ ਵੀ ਦੇ ਅੱਛਾ ਮੈਨੂੰ ਗੁਰਚਰਨ ਸਿੰਘ ਗਿੱਲਾਂ ਲੱਗ ਗਿਆ ਕਹਿਣਾ ਰਿਸ਼ਤੇਦਾਰ ਅੱਜ ਦਾ 2.5 ਸਕਿੰਟਾਂ ਗੁਰਮੁਖਾਂ ਗੱਡੀ ਵਿਆਹ ਮਖਾ ਬੋਲਟ ਭਜਾ ਲੈਣ ਦੇ ਬਾਅਦ ਮੈਂ ਦੱਸੀ ਮੇਰਾ ਜੁੜਨਾ ਬੋਲਟ ਬੁਲਾਣੇ ਵਾਲੀ ਗੱਲ ਤੁਹਾਡੇ ਕੋਲ ਕਿਹੜਾ ਸੀ
ਜਿਹੜਾ ਪਹਿਲਾ ਬੋਲ ਜਿਹੜਾ ਡੋਗਰ ਕਹਿੰਦੇ ਆ। ਅੱਛਾ ਜੀ। ਹਾਂ ਅੱਛਾ। ਮੈਂ ਸੁਖਦੇਵ ਨੂੰ ਕਿਹਾ ਮੈਂ ਹੁਣ ਐਂ ਲੱਗੇ ਜੀ ਛੱਡਦੇ ਛੱਡਦੇ। ਹਾਂ ਮੈਂ ਕਿਹਾ ਮੈਂ ਤੈਨੂੰ ਅੱਖ ਕੀ ਸੈਨ ਮਾਰੂੰਗਾ। ਹਾਂ ਮੇਰਾ ਮੈਂ ਇਕੱਲੇ ਹੀ ਜੋੜੇ ਜੋੜ ਕੇ ਖੜੇ ਰਹੇ ਤੈਨੂੰ ਲੈ ਕੇ। ਅੱਛਾ ਜੀ। ਜਦ ਜੋੜੇ ਮੈਂ ਸੈਨ ਮਾਰੀ ਨੇ ਬਹੁਤ ਛੱਡਦੇ ਬਹੁਤ ਉਹ ਲੰਘ ਗਏ ਚੰਡੀਗਿਰੀ 12 ਪੁਆਇੰਟ ਹੋ ਜਿੱਤੀ ਗਏ। ਫਿਰ ਉਹ ਤਾਂ ਠੱਗੀ ਹੋ ਗਈ ਚੰਡੀਗੜ੍ਹ। ਫਿਰ ਉਹ ਵੀ ਸਾਡੇ ਨਾਲ ਠੱਗੀ ਮਾਰ ਗਏ। ਨਹੀਂ ਪਹਿਲੀ ਤਾਂ ਨੀ ਕਿਤੇ ਠੱਗੀ ਵੱਜੀ ਸੀ ਜਿਹੜੀ 2.5 ਸਕਿੰਟ ਵਾਲੀ ਸੀ ਨਾ ਉਹ ਨੀ ਵੱਜੀ। ਅੱਛਾ ਉਹ ਸਹੀ ਸੀ। ਉਹ ਸਹੀ ਸੀ। ਅੱਛਾ ਗੁਰਚਰਨ ਸਿੰਘ ਲੱਗਿਆ ਕਹਿਣ ਵੀ ਕਿਆ ਕਰਿਆ ਮਗਾ ਵੀ ਦੇਖ ਲੋ ਜੋ ਕੋਈ ਕਰਨਾ ਕਰਦੇ ਤੂੰ ਇਹ ਗੁਰੂ ਵੇਖਾਂ ਗੱਡੀ ਉਹ ਪੱਟੀਆਂ ਆਹੋ ਮੈਂ ਖੁਸ਼ ਹੋ ਗਿਆ ਉਹ ਤਾਂ ਹੁਣ ਜਿਵੇਂ ਗੋਪੇ ਹੁਣ ਪੋਪੇ ਵੀਰ ਕਬੱਡੀ ਪਾਉਂਦੇ ਆ ਕਈ ਵਾਰ 15 ਤੋਂ ਖੜੀ ਲਾ ਕੇ
ਤੁਸੀਂ ਰੇਡਰ ਕੋਈ ਸਾਈਡ ਤੋਂ ਆ ਉਹ ਤਾਂ ਹੁਣ ਆਪਦੀ ਮਤਲਬ ਬਹੁਤ ਪਹਿਲਾਂ ਰੋਜ ਕਰੇਗੀ ਫਿਰ ਜਾਣੀ ਉੱਥੇ ਐ ਪੁੱਛਿਆ ਤੁਹਾਨੂੰ ਲੋਕਾਂ ਨੇ ਵੀ ਕੀ ਕੀਤਾ ਨਾ ਹੋਰ ਕੀ ਨੇ ਪੁੱਛਿਆ ਨਹੀਂ ਪਤਾ ਇਹ ਕੱਲਾ ਤੁਹਾਨੂੰ ਸੀ ਇਹ ਸਾਨੂੰ ਪਤਾ ਬਸ ਅਖੀਰਲੀ ਗੱਡੀ ਹੋਈ ਸੀ ਹੈ ਝੰਡੀ ਵੇਲੇ ਅਖੀਰਲੀ ਗੱਡੀ ਹੋਈ ਨਾ ਨਾ ਤੀਸਰੀ ਸ਼ਿਫਟ ਦੀ ਤੀਸਰੀ ਉਹਨਾਂ ਨੇ ਸਾਨੂੰ ਕਿਹਾ ਵੀ 2000 ਰੁਪਿਆ ਨਾਮ ਦਾ ਗੈਰ ਟੈਲੀਵਿਜ਼ਨ ਹੈ ਉੱਥੇ ਉਹਨਾਂ ਨੇ ਵੀ ਨਾਲ ਝੁੱਲਣਾ ਅੱਛਾ ਉਹਨਾਂ ਨੇ ਸਾਨੂੰ ਕੱਲਾ ਟੈਲੀਵਿਜ਼ਨ ਦਾ ਨਾ 2000 ਦੇ ਨਾਲ ਝੁੱਲਦੇ ਉਹ ਕਾਤੋਂ ਬਸ ਉਹਨੂੰ ਕੈਬ ਤਾਂ ਕਮੇਟੀ ਤੇ ਕਿਹਾ ਕੱਲ ਨੂੰ ਇਨਾਮ ਦਿਉਂਗੇ ਇਨਾਮ ਵੀ ਦੂਸਰੇ ਦਿਨ ਦੇ ਉਸ ਦਿਨ ਇਨਾਮ ਨਹੀਂ ਦੇ ਅੱਛਾ ਹਾਂ ਗੱਲਾਂ ਫਿਰ ਬਾਈ ਜੀ ਨੇ ਕਿਹਾ ਨੀ ਚੰਦ ਸਿੰਘ ਨੇ ਕੁਲਦੀਪ ਨੇ ਨਾ ਅੱਜ ਤਾਂ ਗੁਰਚਰਨ ਸਿੰਘ ਦਾ ਨਹੀਂ ਫਿਰ ਕਿਹਾ ਨੀ ਨਾ ਕੋਈ ਹੈ ਤਾਂ ਦੂਸਰੇ ਦਿਨ ਕੌਣ ਉੱਥੇ ਅੱਛਾ ਇਨਾਮ ਦੂਸਰੇ ਦਿਨ ਦੇ ਨਾ ਟੈਲੀਵਿਜ਼ਨ ਲਿਆਂਦਾ ਹਾਂ ਟੈਲੀਵਿਜ਼ਨ ਦਾ ਟੈਲੀਵਿਜ਼ਨ ਲਿਆਂਦਾ ਯਾਨੀ ਫਿਰ ਉਹ ਮਿੱਖਾਂ ਤੁਸੀਂ ਪੱਟੇ ਆਏ ਹਾਂ ਦੇਖੋ ਜੀ ਗੇਮ ਆ ਹੈਨਾ ਹਰੇਕ ਬੰਦੇ ਨੇ ਚੁਸਤ ਚਲਾਕੀ ਕਰਨੀ ਆ ਇਹ ਤਾਂ ਗਾਹਾਂ ਵਾਲੇ ਬੰਦੇ ਉਹ ਚਲਾਕੀ ਵਾਲੇ ਪਹਿਲਾਂ ਵੀ ਰੋਜ਼ ਪਹਿਲਾਂ ਰੋਜ਼ ਕਰੇਂਦੇ ਅੱਛਾ ਰੋਜ਼ ਮਤਲਬ ਰੋਜ਼ ਪਹਿਲਾਂ ਕਰੇਂਦੇ ਬੋਲਡ ਇਹ ਨੀ ਹੈ ਵੀ ਉਦਣੀ ਜਿੱਤੇਗੇ ਅੱਛਾ ਹਾਂ ਕਿਉਂ ਐ ਹੈ ਵੀ ਉਹ 2.5 ਸਕਿੰਟਾਂ ਵਿੱਚ ਜਿੱਤੇ ਵੀ ਤੇ ਬਰਾਬਰ ਹੋ ਜਾਂਦੇ 5-10-20 ਪੁਆਇੰਟ ਝੰਡੀ ਦੇ ਜਿਹੜੇ ਰਿਸ਼ਤੇਦਾਰੀ ਆ ਸਾਡੀ ਉੱਥੇ ਅਸੀਂ ਆਏ ਕਿਤੇ ਮੈਚ ਇਹੋ ਜਿਹਾ ਫਸ ਗਿਆ ਹੋਵੇ ਇਹ ਹੁਣ ਪਤਾ ਗਿਆ ਹਰ ਰੋਜ਼ ਫਸ ਦਿੰਦੇ ਮੈਚ ਤਾਂ ਫਿਰ ਵੀ ਕਿਤੇ ਬਈ ਇਹੋ ਜਿਹੀ ਗੱਲ ਹੋਈ ਹੋਵੇ ਜਿੱਥੇ ਵੀ ਹਾਂ ਕਹਿਣ ਬਈ ਹਰੇ ਨੇਕ ਬਾਈ ਹੋਣੀ ਮੌਲੀ ਵਾਲਿਆਂ ਨੇ ਆਉਣਾ ਵਾ ਬਈ ਹਾਂ ਉਹ ਇਸ ਤਰ੍ਹਾਂ ਇਹਦਾ ਇੱਥੇ ਮਤਲਬ ਕੋਈ ਪਿੰਡ ਜਿਹੜੇ ਮਰੰਡੇ ਕਰਾਲੀ ਵਾਲੇ ਕੋਈ ਪਿੰਡ ਰਿਹਾ ਜਿੱਥੇ ਨਾ ਪਹਿਲਾਂ ਕਰਿਆ ਹੋ ਨਹੀਂ ਉਹ ਤਾਂ ਤੁਸੀਂ ਗੱਲ ਬਹੁਤ ਤੁਹਾਡੇ ਜਿੱਤਦੇ ਆ ਹੁਣ ਉਹ ਵੀ ਵੱਡੇ ਖਿਡਾਰੀ ਸੀ ਵੀ ਸਹੇੜੀ ਟੂਰਨਾਮੈਂਟ ਦਾ ਅੱਛਾ ਜੀ ਭੀਮੇ ਦੇ ਪਿੰਡ ਅੱਛਾ ਜੀ ਸਾਨੂੰ ਮਰੰਡੇ ਲੱਗ ਗਏ ਜਾਮ ਅੱਛਾ ਵੀ ਲੇਟ ਹੋ ਗਏ ਉਹ ਇੱਥੇ ਕਿ ਬਹੁਤ ਖੈੜ ਦੇ ਨੇੜੇ ਅੱਛਾ ਜੀ ਮਿੰਦਰ ਮਦਨ ਏਰੀਆ ਵਾਲਾ ਮਿੰਦਰ ਮਦਨ ਏਰੀਆ ਵਾਲਾ ਬੱਚਾ ਅੱਛਾ ਜੀ ਉਹਨੂੰ ਲੈ ਕੇ ਆ ਗਏ ਉੱਧਰ ਅੱਛਾ ਇੰਨੇ ਨੂੰ ਮੈਂ ਗੱਡੀ ਲੈ ਕੇ ਚਲੇ ਗਿਆ ਅੱਛਾ ਜੀ ਉਹ ਕਹੇ ਵੀ ਮੌਲੀ ਵਾਲਾ ਬੋਲਦਾ ਆ ਗਿਆ ਮੈਂ ਤੁਸੀਂ ਗੱਲ ਜੋੜੂੰਗੇ ਲੈ ਕੇ ਲੰਘੇ ਆਪਣੇ ਉੱਧਰ ਅੱਛਾ ਭੀਮੇ ਨੇ ਮੈਂ ਜੋੜਿਆ ਮੇਰੀ ਗੱਲ ਪਹਿਲਾਂ ਹੋ ਗਿਆ ਫਿਰ ਅੱਛਾ ਭੀਮੇ ਨਾਲ ਗਾ ਅੱਛਾ ਜੀ ਫਿਰ ਉੱਥੇ ਖੜੇ ਹੋਇਆ ਚੰਦ ਢੰਡਾਰੀ ਵਾਲਾ ਅੱਛਾ ਉਹ ਗੱਲ ਕਦੀ ਬਹੁਤ ਨਹੀਂ ਜੁੜਿਆ ਤਾ ਮੇਰਾ ਨਾ ਤੁਸੀਂ ਚੌਧਰੀ ਨਾਲ ਜੋੜਿਆ ਨਾ ਮੈਂ ਦੱਸਾਂ ਫਿਰ ਵੀ ਢੰਡਾਰੀ ਵਾਲਿਓ ਕਿਹਾ ਮੈਂ ਕਿਹਾ ਵੀ ਬਹੁਤ ਜੋੜ ਰਿਹਾ ਨਜ਼ਾਰੇ ਦਿਨ ਜੋੜਨਾ ਮੈਨੂੰ ਕਿਹਾ ਸੱਚੀ ਗੱਲ ਮੈਂ ਕਿਹਾ ਸੱਚੀ ਹੋਏਗੀ ਚੱਲ ਫਿਰ 5ਵਾਂ ਨੰਬਰ ਬਣ ਗਏ ਫਿਰ ਹਾਂ ਇਹ ਉਹਨਾਂ ਨਾਲ ਉਹਨਾਂ ਕੋਲ ਵੀ ਬਹੁਤ ਬੈਲੀ ਸੀ ਨਾ ਸਾਊ ਬਹੁਤ ਨਾਲ ਫਿਰ ਉਹਨਾਂ ਨਾਲ ਕਾਹਤੋਂ ਨੀ ਜੋੜਿਆ ਸੀ ਉਹ ਬਸ ਉਹਨਾਂ ਦੇ ਬਹੁਤ ਜਿੱਤੇਂਦੇ ਮੇਰੇ ਵੀ ਜਿੱਤਦੇ ਰਹੇ ਤੁਹਾਡੇ ਵੀ ਜਿੱਤਦੇ ਫਿਰ ਇਹ ਜਿਹੜੇ ਰਾਜੇ ਮਾਜਰੀ ਹੈ ਸਰਪੰਚ ਉਹ ਕੈਪਟਨ ਨੂੰ ਨਾ ਹਾਂਜੀ ਇਹ ਫਿਰ ਸਾਨੂੰ ਹਰਾਉਣੇ ਵਾਸਤੇ ਇੱਕ ਬਹੁਤ ਲਿਆਏ ਚੂੜ ਚੱਕੀ ਆ ਅੱਛਾ ਉਹ ਬਈ ਇੱਧਰੋਂ ਬਾਬੇ ਵਾਲੀ ਗੱਡੀ 'ਚ ਥਾਣੇਦਾਰ ਵਾਲੀ 'ਚ ਅੱਛਾ ਤੇ ਜੋੜਿਆ ਬ੍ਰਾਹਮਪੁਰ ਬ੍ਰਾਹਮਪੁਰ ਲਿਆ ਕੇ ਜੋੜਿਆ ਉਹਨਾਂ ਨੇ 62 ਹੋਰ 42 ਵਾਲੀ ਕਰਾ ਲਈ ਅੱਛਾ ਵੀ ਇਹ ਬੱਚੇ ਛੋਟੇ ਹੈ ਮੇਰਾ ਇੱਕ ਪਹਿਲਾ ਹੋ ਗਿਆ ਇੱਕ ਫਿਰ ਤੀਆ ਹੋ ਗਿਆ ਨਹੀਂ ਉਹ ਤਾਂ ਕਹਿੰਦੇ ਸੀ ਅਸੀਂ ਜਿੱਤੇ ਹਾਂ ਉਹਨਾਂ ਉਹਨਾਂ ਦੂਆ ਦਾ ਫਿਰ ਸਤਨਾਮ
ਬਰਾਂਪਰ ਦਾ ਮੇਰਾ ਪਹਿਲਾਂ ਦਾ ਉਹਨੂੰ ਦੂਆ ਦਾ ਇੱਕ ਮੇਰਾ ਧੀਆ ਦਾ ਦੋ ਤੇ ਮੇਰੇ ਉਸ ਤੇ ਅਗਲੇ ਦਿਨ ਚਲੇ ਗਏ ਬੁਲਾਣੇ ਉਹ ਵੀ ਉਸੇ ਤਰ੍ਹਾਂ ਮੈਂ ਬੁਲਾਣੇ ਸੁਖਦੇਵ ਗਿੱਲ ਜੋੜਿਆ ਮੇਰਾ ਪਹਿਲਾ ਫਿਰ ਤਿੰਨ ਉੱਨੀ ਵਾਲੇ ਗਿਆ ਮੇਰਾ ਤੀਸਰਾ ਉਹਨੂੰ ਫਿਰ ਦੂਆ ਬਣਿਆ ਅੱਛਾ ਹਾਂ ਉਧਰੋਂ ਚੂੜ ਚੱਕਿਆ ਉਹ ਟਰੱਕ ਚ ਚੂੜ ਚੱਕੀ ਆ ਰਹੇ ਦੋਏ ਰਾਜੇ ਮਜਰੀ ਨਾਨਕਸਰ ਵਾਲੇ ਬਾਬਾ ਜੀ ਵਾਲੇ ਟਰੱਕ ਚ ਲਿਆਏ ਸੀ ਹਾਂ ਹਾਂ ਉਹ ਦੱਸਦੇ ਸੀਗੇ ਉਹ ਦਿਨੇ ਹਾਂ ਉਹਨਾਂ ਨੇ ਫਿਰ ਆਪਣੇ ਪਿੰਡ ਪਹਿਲਾਂ ਕਰਿਆ ਉੱਥੇ ਅਸੀਂ ਗਏ ਨੀ ਫਿਰ ਕਿਉਂ ਮੇਰੀਆਂ ਦੋ ਦਿਨ ਦੂਸਰਾ ਲੱਗੀ ਦੀਆਂ ਲਗਾਤਾਰ ਤੂੰ ਨਾਲੇ ਤਾਂ ਕਹਿੰਦੇ ਵੀ ਸੌ ਦਿਨ ਲਗਾਤਾਰ ਦੂਸਰਾ ਲਾਉਂਦੇ ਫਿਰ ਜਾਣੇ ਵਾਲਾ ਕੋਈ ਦੇਖਣਾ ਫਿਰ ਨਾਲ ਵਾਲੇ ਬੋਲਣ ਵਾਲੇ ਫਿਰ ਟੂਰਨਾਮੈਂਟ ਨਹੀਂ ਤਾਂ ਉੱਥੇ ਤਿਆਰੀ ਕਰ ਲੈਂਦੇ ਜਦੀ ਬਹੁਤ ਮੇਰੀ ਗੱਲ ਤਾਂ 20 ਬਾਲ ਜੁੜ ਗਏ ਮੇਰੇ ਕੋਈ ਜੋੜ ਦੇਣ ਦਾ ਨਹੀਂ ਇਹ ਤਾਂ ਨਹੀਂ ਗੱਲ ਹੋ ਸਕਦੀ ਉਹਨਾਂ ਨੇ ਬੁਲਾਣੇ ਲੌਸਮੈਂਟ ਨਹੀਂ ਕਰਾਈ ਫਿਰ ਬਾਕੀ ਗੱਡੀਆਂ ਵਾਲਿਆਂ ਨੂੰ ਕਿਵੇਂ ਪਤਾ ਲੱਗਿਆ ਪਤਾ ਨੀ ਕਿਸ ਤਰ੍ਹਾਂ ਗੱਲ ਕਰਿਆ ਟੱਕਰ ਫੇਰ ਕਿਤੇ ਨਾ ਫੇਰ ਨੀ ਜੀ ਹੋਈ ਫੇਰ ਚੌਧਰੀ ਲਿਆਏ ਸੀ ਲੀਰਾਂ ਵਾਲਾ ਬੁਲਡ ਸੱਤ ਫੇਰ ਚ ਲੀੜਾ ਲੀਰਾਂ ਵਾਲਾ ਬੜਾ ਬੁਲਡ ਬੱਗਾ ਮੈਂ ਇੱਕ ਦਾ ਜੋੜਿਆ ਭੀਮੇ ਨੂੰ ਗੱਲ ਫਿਰ ਜੋੜਿਆ ਬਵਨਾੜੇ ਵਾਲਾ ਬੱਚਾ ਅੱਛਾ ਬਵਨਾੜੇ ਵਾਲੇ ਭਿੰਦਰ ਬੱਚਾ ਵਜੇ ਨੱਠੇ ਦਾ ਅੱਛਾ ਤੁਸੀਂ ਹੁਣ ਕੀ ਖੁਰਾਕ ਪਾਉਂਦੇ ਹੋ ਜੀ ਹੁਣ ਤਾਂ ਦਾਣਾ ਦੂਣਾ ਪਾਉਂਦੇ ਦੁੱਧ ਹਾਂ ਸਾਰਾ ਸਿਆਲੇ ਫਿਰ ਸ਼ਹਿਦ ਪਾਉਣਾ ਛੋਟੀ ਹੋਈ ਗਈ ਹੁਣ ਫਿਰ ਗੇੜਾ ਗੁੜਾ ਦੇਣੇ ਨੂੰ ਚੱਕਰ ਹੈ ਦੁੱਧ ਨੇ ਰੋਜ਼ ਗੇੜਾ ਮੰਗਣਾ ਇਹ ਫਰਕ ਆ ਹਾਂ ਦੁੱਧ ਤੇ ਦਾਣੇ ਦਾ ਫਰਕ ਆ ਹਾਂ ਫਰਕ ਹੈ ਹੁਣ ਚਲੋ ਇਹ ਬੱਚੇ ਚੱਲਦੇ ਗਏ 17-18 ਚ ਉਦੋਂ ਬਾਅਦ ਫਿਰ ਕੋਈ ਲਿਆਂਦਾ ਹੁਣ ਫਿਰ ਇੱਕ ਇਹ ਤਿੰਨ ਬੱਚੇ ਹਰਿਆਣੇ ਦੇ ਲਏ 1.5 ਲੱਖ ਰੁਪਏ ਦੇ ਅੱਛਾ ਹਾਂ ਇੱਕ ਦਾ 1.5 ਲੱਖ ਦਾ ਜੀ ਇੱਕ ਪਹਿਲਾਂ ਕਾਲਾ ਲਿਆਏ ਦੇ 4 ਸਾਲ ਪਹਿਲਾਂ ਗੁਰਮੁਖ ਲੰਬੇ ਵਾਲੇ 3.5 ਲੱਖ ਦਾ ਗੁਰਮੁਖ ਤੋਂ ਮਾਣੂਕੇ ਵਾਲੇ ਤੋਂ ਲੰਬੇ ਵਾਲੇ ਦੇ ਗੁਰਮੁਖ ਲੰਬੇ ਵਾਲੇ ਦਾ ਅੱਛਾ ਉਹ ਬਿਜਲੀ ਮਹਿੰਗੀ ਮਜਬੂੜ ਹੋ ਅੱਛਾ ਉਹ ਤੋਂ ਲਿਆਂਦਾ ਭੱਜਿਆ ਉਹ ਭੱਜਿਆ ਉਹ 6 ਮਹੀਨੇ ਭੱਜਿਆ ਕਿ ਜੋੜ ਜੂੜ ਖਰਾਬ ਹੋ ਗਏ ਫਿਰ ਖੜਿਆ ਉਹ ਵੀ ਪਾਸੇ ਜੀ ਹਜੇ ਵੀ ਹਾਂ ਅੱਛਾ ਫਿਰ ਇੱਕ ਹੁਣ ਤਿੰਨ ਬਹੁਤ ਹੁਣ 1.5-1.5 ਲੱਖ ਦੇ ਹਰਿਆਣੇ ਵਾਲੇ ਦੇ ਲਿਆਏ ਜਿਹੜੇ ਹੁਣ ਨੰਬਰ ਕਰਦੇ ਬੱਚੇ ਅੱਛਾ ਹੁਣ ਜਿਹੜੇ ਤੁਹਾਡੇ ਕੋਲ ਹੁਣ ਮੌਜੂਦਾ ਬੱਚੇ ਕਿੰਨੇ ਬੱਚੇ ਆ ਤੁਹਾਡੇ ਕੋਲ ਹੁਣ ਇੱਥੇ ਪੁਰਾਣੇ ਬੋਲਦੇ ਹੁਣ 8 ਹੈਗੇ ਇੱਕ ਇੰਦਰਜੀਤ ਪਰ 9-10 ਹੈ ਸਮਝ ਲਓ 10 ਬੱਚੇ ਦੋ ਇੰਦਰਜੀਤ ਕੇ ਪਾਸ ਉੱਥੇ ਬੰਨੇ ਵੇ ਕਿੱਥੇ ਇੰਦਰਜੀਤ ਸੋਹੰਗੜੇ ਵਾਲਾ ਜਿਹੜਾ ਉਹ ਦੁਆਬੇ ਚ ਦੁਆਬੇ ਚ ਅੱਛਾ ਹਾਂ ਇੱਕ ਤਾਂ ਹੁਣ ਲਿਆ 3 ਲੱਖ ਹੈ ਇਹ ਤਾਂ 3 ਲੱਖ ਹੁਣ ਲਿਆ ਇੱਥੇ ਖੇਡਦੇ ਕਾਨਪੁਰ ਕਾਨਪੁਰ ਜਿਹੜਾ ਲਿਆ ਹਾਂ ਹਾਂ ਉਹਦਾ ਕਿਹੜਾ ਨੰਬਰ ਸੀ ਉੱਥੇ 9ਵਾਂ ਦਾ 9ਵਾਂ ਬੱਚਾ ਅਜਨਾਲ ਉਹ ਦਿਨ 10ਵਾਂ ਬਣਿਆ ਉਹਦੇ ਗਏ ਸੀ ਤੁਸੀਂ ਨਾਲ ਵੀਰੇ ਨਹੀਂ ਮੈਂ ਤਾਂ ਹੁਣ ਗਿਆ ਨਹੀਂ 5-4 ਦਿਨ ਇਹ ਦੱਬ ਗਿਆ ਅਜਨਾਲ ਉਹ ਫਿਰ ਉਹਦੇ ਕਿਹਾ ਵੀ ਬਾਪੂ ਅੱਜ ਲੈ ਹਾਂ ਹਾਂ ਸੌਦਾ ਪੈ ਨਹੀਂ ਹੋਇਆ ਬਤਾ ਅੱਛਾ ਜੁੜੇ 16 ਨੂੰ ਤਾਰੇ ਵਾਲਾ ਜੋੜਿਆ ਇੱਥੇ ਰਾਮਗੜ੍ਹ ਰਾਮਪੁਰ ਕਟਾਣੀ 16 ਤਰੀਕ ਨੂੰ ਅੱਛਾ ਕਿਹੜਾ ਨੰਬਰ ਬਣਿਆ 10ਵਾਂ ਬਣਿਆ ਅੱਛਾ ਹਾਂ 1 ਸਕਿੰਟ ਮਾਰ 10 ਗੱਡੀਆਂ 1956 ਮੱਛੇ ਵਧੀਆ ਭੱਜੇ ਜਾਣੇ ਵਧੀਆ ਪਿੱਛਾ ਉਹ ਨਹੀਂ ਉਹ ਤਾਂ ਪੂਰਾ ਵਧੀਆ ਜੀ ਹਾਂ ਖੀਰਾ ਪਿੱਛਾ ਖੀਰਾ ਹਾਂਜੀ ਹਾਂਜੀ ਪੂਰਾ ਵਧੀਆ ਵਾ ਉਹ ਬੁਗਰੇ ਵਾਲੇ ਦੇ ਲਿਆ ਅੱਛਾ ਬੁਗਰੇ ਦੇ ਲਿਆ ਬੁਗਰੇ ਤੋਂ ਲਿਆ ਅੱਛਾ ਪੋਪੇ ਵੀਰ ਇੱਕ ਤਾਂ ਆਪਾਂ ਗਿਆਨੀ ਹੋ ਗਿਆ ਲਸਾੜੇ ਵਾਲਾ ਹੋਰ ਕਿਉਂਕਿ ਤੁਹਾਡਾ ਸਾਰਾ ਉਹ ਭਾਈਚਾਰਾ ਹੋਰ ਆਪਣੇ ਇਹ ਬੈਲ ਵਾਲੀ ਖੇਡ ਚ ਕਬੱਡੀ ਵਾਲੇ ਕਿਹੜੇ ਮੁੰਡੇ ਆ ਹੁਣ ਹੋਰ ਤਾਂ ਆਪਣੇ ਜਲਾਲਦੀਬਾਦ ਵਾਲੇ ਬਾਰੂ ਨੇ ਬਾਰੂ ਹੈਗਾ ਮੈਂ ਸਮਝ ਗਿਆ ਹਾਂਜੀ ਬਾਰੂ ਆ ਅੱਛਾ ਹੋਰ ਹੋਰ ਤਾਂ ਇੰਨਾ ਕੋਈ ਦਿਖਿਆ ਨੀ ਹੈ ਜੀ ਲੱਗਦਾ ਤੁਹਾਡਾ
ਨਹੀਂ ਚਲੋ ਹਜੇ ਗਰਮੀ ਆ ਹੁਣ ਤੇ ਗਰਮੀ ਗੁਰਮੀ ਦਾ ਕੋਈ ਚੱਕਰ ਨਹੀਂ ਮਗਰ ਠੰਡੀ ਜਗ੍ਹਾ ਚ ਰਹਿੰਦੇ ਹੋ ਪਹਾੜ ਵੀ ਨੇੜੇ ਆ ਮੀਂਹ ਰੋਜ਼ ਪਵਾ ਮੀਂਹ ਰੋਜ਼ ਪੈਂਦਾ ਹੋਰ ਹੁਣ ਇੱਥੇ ਫੇਰ ਪੈ ਗਿਆ ਇਹ ਮੀਰ ਸ਼ਹਿਰ ਆ ਜੀ ਇਹਦੇ ਚੋਂ ਨਿਕਲਣ ਵੱਡੀਆਂ ਕਾਰਾਂ ਚ ਘੁੰਮਣ ਵਾਲੇ ਕਿੱਥੇ ਰੇਤੇ ਜਾ ਕੇ ਹੁਣ ਕੱਲ੍ਹ ਕੋਈ ਹਾਲ ਸੀਗਾ ਥੋੜਾ ਖੇਡ ਤਾਂ ਹੁਣ ਬਹੁਤ ਉੱਚੀ ਚਲੇ ਗਈ ਬਹੁਤ ਉੱਚੀ ਲੰਘੀ ਉਦੋਂ ਕਿਹੜੇ ਪੰਜ ਚੋਟੀ ਦੇ ਖਿਡਾਰੀ ਸੀਗੇ ਬਈ ਹਾਂ ਜਿਵੇਂ ਤੁਹਾਡੀ ਲੋਕ ਸਤਿਕਾਰ ਕਰਦੇ ਬੜੇ ਲੋਕਾਂ ਨੇ ਖੁਸ਼ ਹੋਣਾ ਬਈ ਹਰਨੇਕ ਸਿੰਘ ਉਹਨਾਂ ਦੀ ਤੁਸੀਂ ਗੱਲਬਾਤ ਕੀਤੀ ਚਰਨ ਸਿੰਘ ਗਿੱਲ ਦਾ ਬੜਾ ਵਧੀਆ ਬੰਦਾ ਅੱਛਾ ਜੀ ਸ਼ਰੀਫ ਬੰਦਾ ਬਹੁਤ ਅੱਛਾ ਜੀ ਹਰਜਨ ਸਿੰਘ ਢੰਡਾਰੀ ਵਾਲਾ ਬੜਾ ਸ਼ਰੀਫ ਦਾ ਬੜੇ ਮਹਿੰਗੇ ਬਹੁਤ ਖਰੀਦੇ ਜਾਂਦੇ ਪਏ ਨੇ ਵੀ ਉਹ ਪਹਿਲਾਂ ਤੋਂ ਹੀ ਹਾਂ ਜੀ ਹਾਂ ਬਾਕੀ ਛਿੰਦਾ ਕਢਾਣੀ ਵਾਲਾ ਅੱਛਾ ਅੱਧ ਦੁਆਬੇ ਵਾਲੇ ਇਹ ਡੋਗਰ ਗਏ ਜਿਹੜੇ ਮਨਜੀਤ ਸਿੰਘ ਜੀ ਮਨਜੀਤ ਸਿੰਘ ਡੋਗਰ ਵਾਲੇ ਅੱਛਾ ਜੀ ਹਾਂ ਅੱਛਾ ਮਤਲਬ ਚਾਰ ਪੰਜ ਬੰਦੇ ਉਹਦੇ ਜਿਹੜੇ ਜਿਹੜਾ ਬੋਲ ਦੇਖਣਾ ਉਹੀ ਲੈ ਲੈਣਾ ਉਦੋਂ ਲੈ ਲੈਂਦੇ ਹਾਂ ਪੁਰਾਣੇ ਬੰਦੇ ਬਾਕੀ ਤਾਂ ਭਜਾਉਂਦੀ ਤਾਂ ਦੁਨੀਆ ਬਹੁਤ ਹੀ ਜ਼ਰੂਰੀ ਦੁਨੀਆ ਭਜਾਉਂਦੀ ਅੱਛਾ ਤੁਹਾਡੇ ਸਮੇਂ ਦੇ ਪੰਜ ਉਦੋਂ ਕਿਹੜੇ ਚੋਟੀ ਦੇ ਬੋਲ ਸੀ ਬਈ ਜਿਹਨਾਂ ਨੂੰ ਇੱਕ ਤਾਂ ਤੁਹਾਡੇ ਹੀ ਹੋ ਗਏ ਬਈ ਤੁਹਾਨੂੰ ਆਹ ਮਨ ਪਸੰਦ ਸੀ ਬਈ ਹਾਂ ਯਾਰ ਬਈ ਜੇ ਇਹ ਮੇਰੇ ਕੋਲ ਵੀ ਹੁੰਦਾ ਤਾਂ ਹੋਰ ਵੀ ਮੈਂ ਭਜਾ ਦਿੰਦਾ ਇੱਕ ਤਾਂ ਸਾਡੇ ਭੀਮੇ ਵਾਲਾ ਬੋਲਟ ਬੜਾ ਵਧੀਆ ਤਾ ਸਿਹੜੀ ਵਾਲਾ ਸਿਹੜੀ ਵਾਲਾ ਅੱਛਾ ਇੱਕ ਫਿਰ ਧਨੌਨੀ ਵਾਲੇ ਵਰਗੀ ਭੀੜ ਵਾਲਾ ਬੋਲਟ ਬੜਾ ਵਧੀਆ ਤਾ ਅੱਛਾ ਇੱਕ ਬੁਲਾਣੇ ਵਾਲੇ ਸਖਦੇਵ ਵਾਲਾ ਬਹੁਤ ਵਧੀਆ ਤਾ ਇਹ ਤਾਂ ਤੁਹਾਡੇ ਆੜੀਆਂ ਦੇ ਹੀ ਆ ਹਾਂ ਉੱਧਰ ਫਿਰ ਇੱਕ ਬਬਨਾੜੇ ਵਾਲੇ ਜਿਹੜੇ ਭਿੰਦਰੂ ਨੇ ਹਾਂਜੀ ਉਹਨਾਂ ਬੜਾ ਬੜੇ ਵਧੀਆ ਤਾ ਬਹੁਤ ਉੱਧਰ ਫਿਰ ਚੌਧਰੀ ਵਾਲੇ ਬੋਲਟ ਬੜੇ ਵਧੀਆ ਦੇ ਉਹਨਾਂ ਦੇ ਸੀਗੇ ਹਾਂ ਅੱਛਾ ਗੁਰਚਰਨ ਸਿੰਘ ਗਿੱਲਾਂ ਵਾਲੇ ਬੋਲਟ ਬੜੇ ਵਧੀਆ ਦੇ ਉਹ ਵੀ ਕਬੂਤਰ ਆ ਕੇ ਕਹਿੰਦੇ ਬੋਲਟ ਹੁੰਦੇ ਸੀ ਵੱਡੇ ਨਾਰੇ ਇਹ ਦੂਸਰਾ ਬੋਲਟ ਜਿਹੜਾ ਦੂਏ ਨੰਬਰ ਵਾਲਾ ਹਾਂਜੀ ਇਹ ਖਾਬੜਿਆਂ ਵਾਲੇ ਗਿੱਲ ਜੋੜਿਆ ਫਿਰ ਮੈਂ ਉਹਨਾਂ ਵਾਲੀ ਪਹਿਲੇ ਨੰਬਰ ਬਣੀ ਗਈ ਖਾਬੜੇ ਵਾਲੇ ਦਿਲਬਰ ਹੋਣੀ ਦਿਲਬਰ ਦਰਸ਼ਨ ਬਾਈ ਜੀ ਹਾਂ ਅੱਛਾ ਇੱਕ ਸਾਲਾਪੁਰੀ ਪਹਿਲੇ ਨੰਬਰ ਬਣੀ ਗਈ ਸਾਲਾਪੁਰੀ ਉਹ ਫਿਰ ਡੋਗਰ ਕੇ ਲੈ ਗਏ 2 ਲੱਖ ਵਿੱਚ ਕੋਈ ਪਿੰਡ ਜਿੱਥੇ ਨਾ ਟੂਰਨਾਮੈਂਟ ਹੁੰਦਾ ਖੇਡ ਦੇ ਸ਼ੁਰੂ ਹੋ ਗਏ ਨਾ ਲੁਧਿਆਣੇ ਤੱਕ ਮੇਰੇ ਖਿਆਲ ਕੋਈ ਉਹ ਪਿੰਡ ਹੋਣਾ ਜਿੱਥੇ ਨਾ ਟੂਰਨਾਮੈਂਟ ਹੁੰਦਾ ਅੱਛਾ ਪੋਵੇ ਵੀਰ ਹੁਣ ਵੀਰ ਹੋਣੀ ਖੜੇ ਆ ਬਾਬੇ ਦੀ ਕਿਰਪਾ ਇਹੋ ਜਿਹੇ ਮਹਿੰਗੇ ਸ਼ਹਿਰ ਚ ਜਿੱਥੇ ਗਿੱਠਾਂ ਦੀ ਹਿਸਾਬ ਕੀ ਤਾਂ ਉਂਗਲਾਂ ਦੇ ਹਿਸਾਬ ਨਾਲ ਇੱਥੇ ਹੁਣ ਜਿਹੜੀ ਪੋਜੀਸ਼ਨ ਆ ਤੁਹਾਡਾ ਵੀ ਨੌ ਵੱਡਾ ਬਾਪੂ ਜੀ ਉਹਨਾਂ ਦਾ ਆਹ ਦੇਖ ਕੇ ਹੋਰ ਬਹੁਤ ਵੱਡਾ ਪ੍ਰੋਗਰਾਮ ਹੋ ਜਾਣਾ ਹੁਣ ਬੱਚਾ ਵਿਕੂਗਾ ਤਾਂ 15-20 ਲੱਖ ਦਾ ਵਿਕੂਗਾ ਮੈਨੂੰ ਲੱਗਦਾ ਤੁਹਾਡੇ ਪਿਓ ਪੁੱਤ ਦੀ ਰਾਈ ਲੱਗਦੀ ਆ ਵੀ ਇੱਕ ਨਾ ਕਹੀ ਜਾਂਦਾ ਇੱਕ ਕਿਉਂ ਬਾਪੂ ਜੀ ਵੀ ਹੱਸੇ ਹੱਸਦੇ ਆ ਨਹੀਂ ਗੈਲ ਤਾਂ ਅੱਗੇ ਵੀ ਰਾਤ ਨੂੰ ਬਾਲਟੀ ਦੇਖਦੀ ਰਹਿ ਗਈ ਨਹੀਂ ਅਗਲੀ ਗੱਲ ਵੀ ਜਿਹੜੀ 20 ਲੱਖ ਦੀ ਹੋਣੀ ਆ ਕੁਦਰਤੀ ਹੋਣੀ ਆ ਤਾਂ ਦੇਖੋ ਕੁਦਰਤੀ ਕਰਾਉਂਦੀ ਆ ਹਨਾ ਠੀਕ ਹੈ ਦੂਆ ਭਾਈ ਹੋਏਗਾ ਲੱਖ ਰਿਹਾ ਪੱਕਾ ਗੈਲ ਹੁੰਦਾ ਪੱਕੇ ਗੱਲ ਤਾਂ ਉਦੋਂ ਤੁਸੀਂ ਵੀ ਸੀਗੇ ਜਦੋਂ ਪਤਾ ਲੱਗਿਆ ਬਾਲਟੀ ਬੋਲਦੀ ਰਹਿ ਗਈ ਆ ਕੇ ਹੁਣ ਗੱਲ ਤੁਸੀਂ ਕਿਹਾ ਵੀ ਵੇਚਣਾ ਕੋਈ ਬਾਪੂ ਕਹਿੰਦਾ ਕਈ ਗਰਾਂ ਕੋਈ ਜ਼ੋਰ ਪਾ ਲੈਂਦਾ ਵਾ ਗੱਲ ਹਜੇ ਅੱਧ ਵਿਚਾਲੇ ਆ ਹੈ ਫਿਰ ਹੁਣ ਲਓਗੇ ਬੱਚੇ ਨੱਠਣ ਲੱਗੇ ਬੱਚੇ ਦਾ ਤਿਆਰੀ ਕੀ ਹੋ ਨੜਦਾ ਲਿਓਗੇ ਕੋਈ ਵਧੀਆ ਲਿਓਗੇ ਨੜਦਾ ਕੀ ਖੀਰਾ ਕਾਹਨੂੰ ਹੁਣ ਤੁਸੀਂ ਆਲ ਓਪਨ ਦੇ ਨੈਸ਼ਨਲ ਪੱਧਰ ਕਰ 32 ਕਿਲੋ ਵਾਲੇ ਚ ਹੁਣ ਟੱਕਰਾ ਮਾਰਨੀਆਂ ਨੇ ਨਹੀਂ ਹੁਣ ਪੋਪੇ ਗੱਲ ਇਸ ਤੋਂ ਬਾਅਦ ਆਲ ਓਪਨ ਦੇ ਮੈਚ ਚੱਲਣੇ ਟਰੈਕਟਰ ਮੰਨ ਲਓ ਜੀ ਹੁਣ ਸਾਰਿਆਂ ਨੇ ਚਾਹੇ ਜਗਤਪੁਰੇ ਹੁਣ ਮਾਨਕਾ ਦੇ ਖੇਲਦੇ ਤਾਂ ਤੁਹਾਨੂੰ ਪਤਾ 2 ਟਰੈਕਟਰਾਂ 23 ਮੋਟਰਸਾਈਕਲ ਜਗਤਪੁਰੀਆਂ ਨੇ ਵੀ ਓਡੀ ਰੱਖਣੀ ਆ ਵਿਛੌੜੀ ਵਾਲਿਆਂ ਨੇ ਵੀ ਮੁੰਡੀ ਵਾਲਿਆਂ ਨੇ ਵੀ ਗੋਲੂ ਹੋਣਾ ਸੁੱਖੇ ਉਹਨਾਂ ਨੇ ਵੀ ਖੇਡਾਂ ਤਾਂ ਸਾਰੀਆਂ ਹੀ ਮੰਨ ਲਾ 10-10 15-15 ਮੋਟਰਸਾਈਕਲ ਆਉਣੀਆਂ ਹੋਣੀਆਂ
ਹੁਣ ਤੁਸੀਂ 32 ਕਿਲੋ ਵਾਲਾ ਕਹੀ ਜਾਂਦੇ ਵੀ ਅਜੇ ਖੀਰਾ ਲਵਾਂਗੇ ਅਸੀਂ 32 ਕਿਲੋ ਵਾਲਾ ਹੀ ਕਲੱਬ ਜੇ ਖੜਾਵਾਂਗੇ ਨਹੀਂ ਉਹ ਤਾਂ ਆਨਸਰ ਦੇ ਦੀ ਗੱਲ ਹੁੰਦੀ ਆ ਹੁਣ ਇਹ ਜੇ ਮੂਰੇ ਬੰਦੇ ਮੂਰੇ ਪੋਪੇ ਮੂਰੇ ਆ ਕੇ ਕਹੇ ਕੋਈ ਕੌਡੀ ਵਾਲਾ ਕਿਉਂ ਬਾਪੂ 62 ਕਿਲੋ ਵਾਲਾ ਸਵਾ ਕੁਆਂਟਲ ਦੇ ਮੂਰੇ ਸਵਾ ਕੁਆਂਟਲ ਹੀ ਖੜੂਗਾ ਹੈ ਦੂਜੇ ਨੂੰ ਤਾਂ ਇਹ ਨੌ ਮਾਰੂ ਇਹ ਲੈਣੋ ਬਾਹਰ ਹੋ ਜੂ ਪਹਿਲਾਂ ਉਹ 32 ਕਿਲੋ ਵਾਲਾ ਓਪਨ ਚ ਖੇਡ ਗਿਆ ਮੈਨੂੰ ਲੱਗਦਾ ਵੀ ਤੁਹਾਡੀ ਬਾਪੂ ਨਾਲ ਸਲਾਹ ਮਿਲਦੀ ਆ ਮਿਸ਼ਾ ਇੱਕ ਹੈ ਪੋਪਾ ਵੀ ਪਤਾ ਵੀ ਇਹ 32 ਕਿਲੋ ਵਾਲੇ ਨੇ ਨਹੀਂ ਕਹਿਣਾ ਗੱਡੀ ਮੈਂ ਘੁਮਾ ਕੇ ਲਿਆ ਹੌਲੀ ਲਿਆਵਾਂ ਅੱਛਾ ਹੁਣ ਦੇ ਸਮੇਂ ਦੇ ਕਿਹੜੇ 5 ਵਧੀਆ ਬੋਲਦ ਹੁੰਦਾ ਬੋਲਦ ਹੁੰਦਾ ਬਹੁਤ ਬਹੁਤ ਵਧੀਆ ਨਹੀਂ ਹੈ ਤਾਂ ਸਾਰੇ ਦੇਖੋ ਮੇਰੇ ਖਿਆਲ ਵੀ 20-25 ਬਹੁਤ ਇਹ ਵਧੀਆ ਜਿਹੜੇ ਇੱਕੋ ਜੇ ਆ ਇਹਦੇ ਕੱਲ ਵੀ ਮੈਂ ਗੱਲ ਕਰੀ ਆ ਬੀਬੀ ਬਹੁਤ ਬਾਈ ਜੀ ਇੱਕੋ ਜਿਹਾ ਜਿਹੜਾ ਮਿਹਨਤ ਕਰ ਜੂਗਾ ਉਹ ਪਾਸ ਹੋ ਜੂਗਾ ਕਿਹੜੇ ਹੋ ਜਾਏ ਫਿਰ ਵੀ ਤੁਹਾਡੇ ਦੇ ਦਿਮਾਗ ਹੁਣ ਜਿਹੜਾ ਇਹ ਡੋਗਰ ਗਏ ਹਾਂਜੀ ਇਹਨਾਂ ਨੇ ਮੇਰੇ ਖਿਆਲ ਵੀ 70 ਲੱਖ ਕੇ ਬਹੁਤ ਹੁਣ ਖਰੀਦੇ ਹਾਂ ਇਹ ਸਾਰੇ ਹੀ ਵਧੀਆ ਇਹਨਾਂ ਦੇ ਸਾਰੇ ਹੀ ਵਧੀਆ 5-6 ਬਹੁਤ ਵਧੀਆ ਨੇ ਅੱਛਾ ਹੋਰ ਬਾਕੀ ਆਪਣੇ ਇਹ ਖੀਰੇ ਬੱਚੇ ਛਿੰਦੇ ਕਢਾਣੇ ਵਾਲੇ ਵਧੀਆ ਬਹੁਤ ਅੱਛਾ ਹਾਂ ਉਹ ਆਲ ਓਪਨ ਵਾਲੇ ਕੰਨੀ ਚੱਲੋ ਆਲ ਓਪਨ ਵਾਲੇ ਤਾਂ ਹੁਣ ਉਹਨਾਂ ਦੀ ਵਧੀਆ ਅੱਛਾ ਹੋਰ ਹੋਰ ਇਹ ਮਾਨਕਾ ਵਾਲੇ 2 ਬਹੁਤ ਵਧੀਆ ਕਲਵੀਰ ਹੋਣਾ ਕੋਲ ਕਲਵੀਰ ਉਹਨਾਂ ਕੋਲ ਅੱਛਾ ਹੋਰ ਬਾਕੀ ਹੋਰ ਤਾਂ ਵਧੀਆ ਹੁਣ ਸੁਖਦੇਵ ਕੋਲ ਹੀ ਵਧੀਆ ਬਹੁਤ ਬੁਲਾਣੇ ਵਾਲੇ ਕੋਲ ਬੁਲਾਣੇ ਵਾਲੇ ਅੱਛਾ ਉਹ ਤਾਂ ਹੁਣ ਗੱਲ ਆ ਜੀ ਬਈ ਅੱਛਾ ਹੁਣ ਦੇ ਸਮੇਂ ਦੇ ਕੰਪੀਟੀਸ਼ਨ ਹੋ ਗਿਆ 20-20 ਲੱਖ ਰੁਪਈਏ ਦੇ ਬਹੁਤ ਹੋ ਗਿਆ ਬਾਪੂ ਵਾਲਾ ਤਾਂ ਹੈ ਨੀ ਬਈ ਚਲਾਕੀ ਨਾ ਖੇਡੋ ਝੰਡੀ ਬਾਅਦ ਚ ਖੇਡੋ ਹੁਣ ਤਾਂ ਝੰਡੀ ਵਾਲਾ ਵੀ ਆਇਆ ਲਈ ਖੜਾ ਪਹਿਲੀਆਂ ਵਾਲੀਆਂ ਵੱਡੀਆਂ ਝੰਡੀਆਂ ਤਾਂ ਹੈ ਪਹਿਲਾਂ ਤਾਂ ਹੁਣ ਕੋਠੇ ਦੀ 13 ਫੁੱਟ ਦੀ ਝੰਡੀ ਹੁੰਦੀ ਸੀ ਉਦੋਂ ਚਲਾਕੀ ਹੋ ਗਈ ਬਾਪੂ ਜੀ ਝੰਡੀਆਂ 13-13 ਫੁੱਟ ਦੇ ਬਾਸ ਬਣੇ ਸੀਗੇ ਉਹ ਜਾਨੂੰ ਡਿੱਗਦੇ ਬਾਟ ਲੰਬੀ ਹੁੰਦੀ ਸੀ ਬਾਟ ਲੰਬੀ ਹੋਈ 8-8 ਦੀ ਪਰ ਜਦ ਪਤਾ ਗਿਆ ਹੁਣ ਜਿਹੜੀ ਝੰਡੀ ਨਾਲ ਚੱਲ ਬਹੁਤ ਜਿੱਤ ਜਾਂਦਾ ਜੱਟ ਝੰਡੀ ਨਾਲ ਕੋਈ ਜਿੱਤਦਾ ਤਾ ਕਿ 10 ਕਿਉਂ ਜਾ ਕਿੱਲੇ 7 ਪਏ ਅੱਗੇ ਕਿਤੇ 7 ਸੀਗੇ ਅੱਛਾ ਹੁਣ ਚਲੋ ਇਹ ਸਾਰ ਬਾਲ ਦੇ ਇਹ ਹੋ ਗਏ ਹੁਣ ਤੇ ਹੁਣ ਦੇ ਸਮੇਂ ਚ ਕਿਹੜੇ ਖਿਡਾਰੀ ਆ ਜਿਹੜੇ ਬਈ ਹਾਂ ਸ਼ਰੀਫ ਵੀ ਹੋਣ ਤੁਹਾਡੇ ਵਾਂਗੂ ਤੇ ਖੇਡ ਚ ਨੌ ਵੀ ਹੋਵੇ ਕਿਉਂਕਿ ਕਿਉਂ ਬਾਈ ਜੀ ਹਾਂਜੀ ਹਾਂਜੀ ਕਬੱਡੀ ਦੇ ਖਿਡਾਰੀ ਬਹੁਤ ਮੱਲ ਆਏ ਆ ਬਿਲਕੁਲ ਜੀ ਬਿਲਕੁਲ ਕੋਈ ਖਿਡਾਰੀ ਵਧੀਆ ਕੋਈ ਇਨਸਾਨ ਪੱਖੋਂ ਦੋ ਗੁਣ ਕਿਸੇ ਚ ਹੀ ਹੁੰਦੇ ਆ ਹਾਂਜੀ ਬਈ ਅਗਲਾ ਕਹਿੰਦਾ ਖਿਡਾਰੀ ਵੀ ਵਧੀਆ ਇਨਸਾਨ ਵੀ ਵਧੀਆ ਉਹੋ ਜੇ ਹੁਣ ਸਭ ਤੋਂ ਵਧੀਆ ਬੰਦਾ ਕੁਲਦੀਪ ਗਿੱਲਾਂ ਵਾਲਾ ਅੱਛਾ ਜੀ ਠੀਕ ਹੈ ਉਹ ਆਪਣੇ ਬਾਪ ਤੋਂ ਵੀ ਸ਼ਰੀਫ ਹੈ ਮਤਲਬ ਨਾ ਕਿਸੇ ਨੂੰ ਬੱਧਾ ਬੋਲਣਾ ਨਾ ਕਿਸੇ ਨੂੰ ਕੁਛ ਕਹਿਣਾ ਅੱਛਾ ਜੀ ਨੰਬਰ ਦੇ ਲਈ ਤੂੰ ਦੇਖਣਾ ਪਹਿਲੇ ਹੁੰਦਾ ਤੁਹਾਨੂੰ ਜੀ ਹਾਂ ਹੁਣ ਹੋਣ ਲੱਗਿਆ ਬਹੁਤ ਸਾਲਾਂ ਬਾਅਦ ਆਇਆ ਬਹੁਤ ਸਾਲਾਂ ਬਾਅਦ ਹਾਂ ਉਹ ਬੰਦਾ ਸ਼ਰੀਫ ਹੈ ਬਹੁਤ ਕੋਈ ਬਾਲ ਨਹੀਂ ਹੈ ਨਹੀਂ ਹੈ ਨਹੀਂ ਅੱਛਾ ਹੋਰ ਜੀ ਉਹ ਛਿੰਦੇ ਦੇ ਬਹੁਤ ਬੜੇ ਵਧੀਆ ਜੀ ਬੱਚਿਆਂ ਦੇ ਛਿੰਦਾ ਬਾਈ ਵੀ ਸ਼ਰੀਫ ਆ ਹਾਂ ਉਹ ਵੀ ਠੀਕ ਹੈ ਉਹਨੂੰ ਠੀਕ ਹੈ ਤਾਂ ਮੇਰੀ ਗੱਲ ਤਾਂ ਮਲਾਜਾ ਨਹੀਂ ਮਲਾਜਾ ਠੀਕ ਹੈ ਜੀ ਅੱਛਾ ਮੇਰੀ ਕਈ ਕੰਮਾਂ ਮਦਦ ਕਰਦਾ ਰਿਹਾ ਨਹੀਂ ਮਦਦ ਤਾਂ ਕਰਦੇ ਇਹ ਤਾਂ ਬਾਈ ਦੀ ਪਿੱਠ ਸੁਣਦੀ ਆ ਮਦਦ ਕਰਦਾ ਹਾਂ ਆਪਣੇ ਭਾਈਚਾਰੇ ਦੀ ਜਾਂ ਹੋਰ ਜਿਹੜਾ ਮਿੱਤਰ ਬੈਲੀ ਆ ਮਦਦ ਕਰਦਾ ਅੱਛਾ ਜੀ ਹੋਰ ਬੰਦੇ ਦਾ ਤਕਰੀਬਨ ਹੁਣ ਅੱਗੇ ਤਾਂ ਲੜਦੇ ਲੁੜਨ ਵਾਲੇ ਰਹਿੰਦੇ ਹੁਣ ਕੋਈ ਲੜਦੇ ਨੀ ਟੂਰਨਾਮੈਂਟ ਫਰਕ ਆ ਕਈ ਬੰਦੇ ਕਹਿੰਦੇ ਹੁਣ ਬਈ ਹੁਣ ਲੜਾਈ ਝਗੜਾ ਬਹੁਤ ਨਹੀਂ ਨਹੀਂ ਪਹਿਲਾਂ ਬੜੇ ਪ੍ਰੇਣੀਆਂ ਮਾਰਦੇ ਇੱਕ ਦੂਜੇ ਦੇ ਹੁਣ ਤਾਂ ਕੋਈ ਨੀ ਮਾਰਦਾ ਕਿਸੇ ਦੇ ਇਹ ਵੀ ਗੱਲ ਕਿਉਂਕਿ ਜਿਹੜੀ ਗੱਲ ਅੱਛਾ ਪਹਿਲਾਂ ਚੱਲਦਾ ਸੀ ਤੇ ਪਹਿਲਾਂ ਮੈਂ ਬਹੁਤ ਬੰਦੇ ਸਿਆਣੇ ਕੇ ਪ੍ਰੇਣੀਆਂ ਵੱਧਦੀਆਂ ਦੇਖੀਆਂ ਅੱਛਾ ਜਿਹੜੇ ਮੁੱਕਰ ਮੱਕਰ ਦੇ ਦੂਜੇ ਬੰਦੇ ਮਾਰ ਦਿੰਦੇ ਅੱਗੇ ਅੱਛਾ ਪਰ ਹੁਣ ਨੀ ਇਹ ਗੱਲ ਨਾ ਹੁਣ ਨਹੀਂ ਕੋਈ ਹੁਣ ਤਾਂ ਪ੍ਰੇਣੀ ਨੂੰ ਕਿਸੇ ਪਹਿਲਦਾ ਕਿਸੇ ਦਾ ਪ੍ਰੇਣੀ ਨੇ ਕੋਈ ਕਿਆ ਯਾਨੀ ਅੱਗੇ ਨਾ ਹੁਣ ਸੁਧਾਰ ਆ ਗਏ ਸੁਧਾਰ ਹੈ ਹੁਣ ਨਹੀਂ ਲੜਦੇ ਲੋਕ ਪਹਿਲਾਂ ਵੱਧ ਹੋਏ ਪਹਿਲਾਂ ਵੱਧ ਸੀਗੇ ਵੀ ਹੁਣ ਉਹਦੇ ਹੋ ਗਏ ਕਿਉਂ ਬਾਈ ਕਈ ਬੰਦੇ ਕਈ ਬੰਦੇ ਬੋਲਦ ਭਜਾਉਣ ਵਾਲੇ ਪਹਿਲਾਂ ਵੀ ਸ਼ਰੀਫ ਤੇ ਅੱਛਾ ਉਹਨਾਂ ਨੂੰ ਚੱਕਣ ਵਾਲੇ ਕਈ ਵਾਰ ਗਲਤ ਕਰਾ ਦਿੰਦੇ ਉਹ ਚੱਕ ਹਾਂ ਇਹ ਜਿਹੜਾ ਹੁਣ ਇਕਾਈ ਨਾਲ ਸਰਪੰਚ ਬੜਾ ਸ਼ਰੀਫ ਬੰਦਾ ਦਾ ਰਣਜੀਤ ਸਿੰਘ ਦੂਸਰਾ ਜਿਹੜਾ ਰਜਿੰਦਰ ਨਰਿੰਦਰ ਕਿਆ ਹਾਂਜੀ ਭਲਵਾਨ ਹਾਂਜੀ ਭਲਵਾਨ ਭਲਵਾਨ ਹਾਂਜੀ ਬਹੁਤ ਬੜੇ ਵਧੀਆ ਭੱਜੇ ਬਹੁਤ ਸੋਹਣੇ ਹਾਂਜੀ ਚੱਕਣ ਵਾਲੇ ਉਹਨੂੰ ਵੀ ਮਕਰਾਮ ਕਰੂ ਦੇ ਫਿਰ ਅਗਲਾ ਔਖਾ ਹੋ ਜਾ ਅੱਛਾ ਹਾਂ
ਜਾਨੀ ਚੱਕ ਚ ਬੰਦਾ ਆ ਜਾਂਦਾ ਉਹ ਜਿਹੜੇ ਹਰ ਵਕਤ ਗੈਲ ਜੜਵਾਉਣੇ ਵਾਲੇ ਆ ਕਰਨੇ ਵਾਲੇ ਆ ਮਾੜੀ ਮੋਟੀ ਉਹਨਾਂ ਨੇ ਮੰਨਣੀ ਪੈਂਦੀ ਫਿਰ ਬੰਦਾ ਗੱਲ ਤਾਂ ਉਹੀ ਆ ਜੀ ਉਹ ਵੀ ਜਿਹਦੇ ਬੰਦਾ ਜਿਹਦੇ ਨੇੜੇ ਹੁੰਦੇ ਉਹਦੀ ਗੁੱਲੀ ਕਿਤੇ ਨਾ ਕਿਤੇ ਚੜ੍ਹ ਹੀ ਜਾਂਦੀ ਆ ਚੜ੍ਹ ਜਾਂਦੀ ਆ ਹਨਾ ਬੰਦਾ ਕਹਿੰਦਾ ਯਾਰ ਚੰਗਾ ਸੀ ਦਿਮਾਗ ਖਰਾਬ ਹੋ ਗਿਆ ਉਹ ਕਰਾਉਂਦਾ ਤਾਂ ਚਲੋ ਕੁਦਰਤੀ ਆ ਫਿਰ ਉਹ ਬਹੁਤ ਵੇਚ ਗਿਆ ਵਿਹਲਾ ਹੋ ਗਿਆ ਮੈਂ ਤਾਂ ਭਜਾਉਣੀ ਜਾਣੀ ਮਨ ਨੂੰ ਇੰਨੀ ਸੱਟ ਲੱਗ ਗਈ ਪਰ ਹੁਣ ਉਹਨਾਂ ਦਾ ਇੱਕ ਦਿਨ ਮੈਨੂੰ ਫੋਨ ਆਇਆ ਸੀਗਾ ਉਹਨਾਂ ਨਾਲ ਗੱਲਬਾਤ ਕਰਨੀ ਆ ਕਹਿੰਦਾ ਵਿੱਕੀ ਵੀ ਆ ਫਿਰ ਦੁਬਾਰੇ ਗੱਲ ਅੱਛਾ ਜਿਹੜੀ ਹੁਣ ਆਪਾਂ ਇਹ ਮਾਲਵਾ ਟੀਵੀ ਰਾਹੀਂ ਗੱਲਾਂ ਬਾਤਾਂ ਕਰਦੇ ਹਾਂ ਇਹਦਾ ਅਸਰ ਪਿਆ ਕੋਈ ਇਹਦਾ ਬੜਾ ਅਸਰ ਹੈਗਾ ਕਿਵੇਂ ਜਿਹੜੇ ਬੁਲਦ ਭਜਾਉਣ ਵਾਲੇ ਨੂੰ ਤਾਂ ਜਿਹੜੇ ਅੱਗੇ ਜੇ 100 ਭਜਾਉਂਦੇ ਹੁਣ 125 ਲੱਗੇ ਭਜਾਉਣ ਆਹ ਬਾਈ ਜੀ 19ਵੇਂ ਨੰਬਰ ਤੇ ਯੂਟਿਊਬ ਰਾਹੀਂ ਹੁਣ ਇਹ ਜਿਹੜੀ ਆ ਪਰਸੋਂ 19 ਤਰੀਕ ਨੂੰ ਬਨਮੋਰੇ ਖੇਡ ਕਰਾਈ ਆ ਇਹ ਸੰਸਾਰ ਦੇ ਵਿੱਚ 19ਵੇਂ ਨੰਬਰ ਤੇ ਚੱਲ ਰਹੀ ਆ ਜਾਣੀ ਏਡਾ ਵੱਡਾ ਕਰਾਊਡ ਹੋ ਗਿਆ ਜਿਹੜੀ ਕਿਤੇ ਨੇੜੇ ਤੇੜੇ ਵੀ ਨਹੀਂ ਸੀ 300-400 ਦੇ 500 ਦੇ 1000 ਤੋਂ ਵੀ ਪਿੱਛੇ ਸੀ 19ਵੇਂ ਨੰਬਰ ਸੰਸਾਰ ਚ ਹੋਣਾ ਇੱਕ 5 ਸਾਲ ਬਹੁਤ ਵੱਡੀ ਗੱਲ ਵੱਡੀ ਨੀ ਜਾਣੀ ਬਹੁਤ ਅਗਲਾ ਕਹਿੰਦਾ ਵੀ ਦੇਖ ਲਓ ਕਿੰਨੀਆਂ ਲੱਖਾਂ ਵੀਡੀਓ ਪੈਂਦੀਆਂ ਹੋਣਗੀਆਂ ਰੋਜ਼ ਪਰ ਉਹਦੇ ਚ 19ਵੇਂ ਨੰਬਰ ਤੇ ਆਉਣਾ 2001 ਦੇ ਵਿੱਚ ਹਾਂਜੀ ਕਿਲਾ ਰਾਇਪੁਰ ਭੱਜੀ 200 ਗੱਡੀ ਅੱਛਾ ਜੀ ਜਾਂ ਮੇਰਾ ਦੂਸਰਾ ਨੰਬਰ ਬਣਿਆ ਅੱਛਾ ਜੀ ਇੱਕ ਕਾਲੇ ਬਾਜਰੀ ਬੱਚੇ ਨਾਲ ਅੱਛਾ ਜੀ 200 ਰੁਪਏ ਐਂਟਰੀ ਦੀ ਅੱਛਾ 40,000 ਰੁਪਇਆ ਹੋ ਗਿਆ ਹਾਂਜੀ ਉਹਨਾਂ ਸਾਨੂੰ ਵਧ ਗਿਆ ਦਿਆ ਹਾਂਜੀ 1500 ਦੀ ਮੰਗਲਾਇਲ ਦੀਆਂ 3 ਪੀਪੀਆਂ 200 ਰੁਪਇਆ ਕਿਲਾ ਰਾਇਪੁਰ ਹੋਰ ਨਹੀਂ ਗੱਲ ਜਾਂਦਾ ਹਾਂ ਉਹ ਨਹੀਂ ਉਹ ਕੰਪਨੀਆਂ ਦਿੰਦੀਆਂ ਸੀਗੀਆਂ ਕਿਲਾ ਰਾਇਪੁਰ ਉਹਨਾਂ ਨੇ ਉਹ ਤਾਂ 40,000 ਰੁਪਏ ਜੇ ਮੈਂ ਬਗ ਲੰਘ ਨੂੰ ਕੁਛ ਹੁੰਦਿਆ ਨਹੀਂ ਉਹ ਪਤਾ ਕੀ ਗੱਲ ਸੀ ਉਦੋਂ ਜੀ ਜਿਹੜਾ ਕਿਲਾ ਰਾਇਪੁਰ ਦਾ ਮੇਲਾ ਸੀਗਾ ਉਹ ਇੱਕੋ ਇੱਕ ਮੇਲਾ ਸੀ ਮਿਨੀ ਓਲੰਪਿਕ ਜੋ ਜਿੱਥੇ ਬਹਿ ਜਾਂਦਾ ਸੀ ਉੱਥੋਂ ਸਾਰਾ ਦਿਨ ਸੀਟ ਤੋਂ ਹਿਲਦਾ ਨਹੀਂ ਸੀ ਬਈ ਆਪਾਂ ਨੂੰ ਜਗ੍ਹਾ ਨਹੀਂ ਮਿਲਣੀ ਉਹ ਫਿਰ ਕੰਪਨੀਆਂ ਸਪੌਂਸਰ ਕਰਦੀਆਂ ਸੀ ਬਈ ਹਾਂਜੀ ਜੀ ਅਸੀਂ ਇਹਨਾਂ ਨੂੰ ਨਾਮ ਦੇਵਾਂਗੇ ਹੁਣ ਨਾ ਤਾਂ ਕੰਪਨੀ ਵਾਲਿਆਂ ਨੂੰ ਪਤਾ ਵਾ ਕੰਪਨੀ ਵਾਲਾ 1500 ਦੀ 3 ਪੀਪੀਆਂ ਮੰਗਲਾਇਲ ਦੀਆਂ ਅੱਛਾ 200 ਰੁਪਇਆ 1700 ਰੁਪਇਆ ਨਾਮ ਦੇ ਆਮ ਟੂਰਨਾਮੈਂਟ ਜਦ 5000 ਦੇ ਘੱਟ ਨਾਮ ਦੇ ਪਹਿਲੇ ਨੰਬਰ ਨੂੰ ਫਿਰ ਤੁਸੀਂ ਕਿਹਾ ਨੀ ਕੁਛ ਉਹਨਾਂ ਨੂੰ ਉਹਨਾਂ ਦੂਏ ਦਿਨ ਦਿਆ ਮੈਂ ਤਾਂ ਗਏ ਨੀ ਕਾਲੇ ਮੱਜਰੇ ਵਾਲੇ ਗਏ ਉਹ ਜਾ ਕੇ ਨਾਮ ਫੜਦੇ ਉਹ ਕਹੇ ਮੰਗਲਾਇਲ ਦਿਆ 200 ਰੁਪਇਆ ਦਿਆ ਮੈਂ ਚੱਲ ਬਥੇ ਰਹੇ ਆਹੋ ਵੀ ਪਾ ਲਾਂਗੇ ਚੱਲ ਵਧੀਆ ਬਹਾਨੇ ਦਾ ਟਰੈਕਟਰ ਦੀ ਸਰਵਿਸ ਹੋ ਗਈ ਬਹੁਤ ਬਾਹਰ ਨੇਪਾਲ ਪਾਕਿਸਤਾਨ ਪਾਕਿਸਤਾਨ ਤੇ ਨੇਪਾਲ ਚ ਮਹਾਰਾਸ਼ਟਰ ਮਾ ਪਿੱਛੇ ਸਕਾਰਪੀਓ ਗੱਡੀ ਪਹਿਲੇ ਨੰਬਰ ਨੂੰ ਨਹੀਂ ਹਿੰਦੁਸਤਾਨ ਤਾਂ ਬਹੁਤ ਸਟੇਟਾਂ ਦੇ ਬਾਪੂ ਦਾ ਬਹੁਤ ਬਹੁਤ ਹਿੰਦੁਸਤਾਨ ਚ ਤਾਂ ਯਾਨੀ ਸਾਫ ਸੁਥਰੀ ਗੇਮ ਪੰਜਾਬ ਦੀ ਆ ਉੱਥੇ ਸੜਕ ਤੇ ਵੀ ਭਜਦੇ ਆ ਇੱਕ ਬਲਦ ਇੱਕ ਘੋੜਾ ਭਜਦਾ ਵਾ ਤੇ ਪ੍ਰਾਣੀ ਨਾਲ ਵੀ ਭਜਾਉਂਦੇ ਆ ਦੋ ਦੋ ਬੰਦੇ ਬਹਿ ਕੇ ਵੀ ਭਜਾਉਂਦੇ ਆ ਪਾਣੀ ਚ ਵੀ ਭਜਾਉਂਦੇ ਆ ਆਪਣੇ ਤਾਂ ਜਮਾ ਮਲਾਈ ਵਰਗਾ ਹੁੰਦਾ ਵੀ ਕੋਈ ਹੋਵੇ ਨਾ ਗੱਲ ਹੋਰ ਆ ਬਾਪੂ ਜੀ ਪੰਜਾਬ ਇੱਕ ਇਹੋ ਜਿਹੀ ਸਟੇਟ ਆ ਜਿੱਥੇ ਅਤਿਆਚਾਰ ਨਹੀਂ ਹੁੰਦਾ ਬਿਲਕੁਲ ਹੀ ਅਤਿਆਚਾਰ ਨਹੀਂ ਹੈਗਾ ਤੇ ਬਾਕੀ ਥਾਂ ਤਾਂ ਹੁਣ ਉਹ ਉਹਨਾਂ ਦੀ ਪਾਵਰ ਮਨਿਸਟਰੀ ਲੈਵਲ ਤੱਕ ਜ਼ਿਆਦੇ ਆ ਸਾਡਾ ਤਾਂ ਭਾਈਚਾਰਾ ਇਕੱਠਾ ਨਹੀਂ ਹੁੰਦਾ ਸੀਗਾ ਜਦੋਂ ਕੋਈ ਇੱਕ ਬੰਦਾ ਆ ਗਿਆ ਚਲੋ ਹੁਣ ਕਿਸਾਨ ਜਥੇਬੰਦੀਆਂ ਤੇ ਕੁਛ ਭਾਜਪਾ ਵੀ ਪਰੇ ਹੋ ਗਈ ਉਹਦੇ ਕਰਕੇ ਨਹੀਂ ਤਾਂ ਇਹਨਾਂ ਨੇ ਜੀ ਹੁਣ ਹੁਣ ਆ ਮੰਡੀ ਲੱਗੀ ਆ ਉਹ ਜਿਵੇਂ ਹੁਣ ਚਲੋ ਆਪਾਂ ਸਾਰੇ ਪੰਜਾਬੀ ਬੈਠੇ ਹਾਂ ਬਲੈਤੀ ਗਊ ਬਲੈਤੀ ਬੱਚਾ ਦੇ ਅਗਲਾ ਕਹਿੰਦਾ ਦੁੱਧ ਕੀ ਛੱਡਣਾ ਹੈ ਤੋ ਯਾਰ ਫਿਰ ਵੀ ਛੱਡਣਾ ਹੀ ਆ ਉਵੇਂ ਜਿਵੇਂ ਹੁਣ ਨਹੀਂ ਤਾਂ ਜੀ ਇਹ ਦੇਸੀ ਬੱਚੇ ਹੁਣ ਉਹ ਦੇਖਦੇ ਆ ਵੀ ਕਦੋਂ ਮੌਲੀ ਸਾਹਿਬ ਹੋਣੀ ਹਰਨੇਕ ਸਿੰਘ ਹੋਣੀ ਆਉਣ ਲੱਖ ਲੱਖ ਰੁਪਈਏ ਦਾ ਬਗੈਰ ਭੱਜਿਆ ਵਾ ਉਹ ਕਿਸੇ ਨੇ ਗਰੀਬੀ ਤੱਤ ਦੀ ਆ ਜੀ ਉੱਧਰ ਉਹ ਜਿਵੇਂ ਹਰਿਆਣਾ ਮੱਝਾਂ 'ਚ ਹੋ ਗਿਆ ਅੱਗੇ ਉਹ ਨਗੌਰ ਬਈ ਬੱਚਾ ਵੇਚਾਂਗੇ ਕੋਈ ਘਰ ਪਾਊਗਾ ਕੋਈ ਹੋਰ ਪਾਊਗਾ ਬਸ ਉਹ ਆਸ ਆ ਉਹਨਾਂ ਦਾ ਬਹੁਤ ਵੱਡਾ ਇਹਦੇ ਚ ਰੋਲ ਆ ਬਹੁਤ ਬੰਦਿਆਂ ਨੇ ਦੇਖੀ ਹਜੇ ਤਾਂ ਗਰਮੀ ਆ ਇਹ ਬਾਬਾ ਕਿਰਪਾ ਕਰੇ ਜਦੋਂ 10ਵਾਂ 11ਵਾਂ ਮਹੀਨਾ ਲਾਉਣਾ ਪਹਿਲੇ 10ਾਂ ਚ ਯੂਟਿਊਬ ਤੇ ਆਊਗੀ ਪਹਿਲੇ 10ਾਂ ਚ ਦੁਨੀਆਂ ਜਾਣੀ ਜਿਹੜੇ ਦਿਨ ਖੇਡ ਹੋਊ ਜਿਹੜੀਆਂ ਵੱਡੀਆਂ ਖੇਡਾਂ ਆਉਣੀਆਂ ਤੇ ਗੁਰੂ ਮਹਾਰਾਜ ਕਿਰਪਾ ਕਰੇ ਤੇ ਉਹ ਸਾਰਾ ਹੁਣ ਮੰਨ ਲਓ ਕਿੰਨੇ ਪੁਰਾਣੇ ਬੰਦੇ ਜੀ ਜੁੜ ਗਏ ਖੇਡ ਦੇ ਨਾਲ ਤੇ ਸਾਰਾ ਕੁਛ ਨਹੀਂ ਜੀ ਉਹ ਜਗ੍ਹਾ ਦੇ ਹੁਣ ਤੁਹਾਡਾ ਇੱਥੇ ਮੌਲੀ ਬਾਗ ਤੁਹਾਡੇ ਕੋਲ ਜਗ੍ਹਾ ਘੱਟ ਆ ਉਹ ਕੋਈ 1100 ਫੁੱਟ ਮੰਨ ਲਓ 24 ਕਿਦਾ ਸਮਾਂ ਕੋਈ ਮੈਕਸੀਮਮ 24-25 ਕਿਤੇ 27-28 ਹੁੰਦੀ ਆ
ਤੇ ਨਹੀਂ ਬਸ ਇੰਨਾ ਕੀ 22-23 ਬੱਚਿਆਂ ਨੂੰ ਛੋਟਿਆਂ ਨੂੰ 24-25 ਸਕਿੰਟ 25 ਸਕਿੰਟ ਹਾਂਜੀ ਇਹ ਇੰਨਾ ਚੱਲ ਜਾਂਦਾ ਵਾ ਕੰਮ ਬੱਚੇ ਦੋ ਹੁਣ ਹੋਰ ਲਿਆ ਫਿਰ ਅੱਛਾ ਜੀ 85,000 ਕਿਲੇ ਹੁਣ ਕਾਹਨੂੰ ਇਹ ਟੱਕਰਾਂ ਮਾਰਨੀਆਂ ਕੋਈ ਨਾ ਹੋਵੇ ਬਾਬੇ ਵੀਰ ਕੀ ਕਹਿੰਦੇ ਪਤਾ ਕਿਆ ਜ਼ਿਆਦਾ ਹੁਣ ਤਾਂ ਗੱਡੀ ਬੋਲੇ ਉੱਥੇ ਗਏ ਹੁਣ ਮੈਂ ਉੱਥੇ ਖੜਾ ਵੀ ਆਹ ਕਬੱਡੀ ਦਾ ਮੱਲ ਜਿਹਨੂੰ ਕਈ ਮੋਟਰਸਾਈਕਲ ਸਨਮਾਨ ਚ ਮਿਲਿਆ ਮਗਰੋਂ ਟਾਈਮ ਕੁਛ ਹੋਰ ਹੀ ਬੋਲੀਏ ਗੋਪਾਲ ਦੇ ਕਹੇ ਪਰਲੇ ਪਾਸੇ ਵੀ ਬਾਪੂ ਆ ਕੇ ਕਿਉਂ ਵੀਰ ਆਪਣਾ ਬੱਚਾ ਪਾਲਿਆ ਚਾਰ ਸਾਲ ਭਜਾਇਆ ਡੁਗਰ ਵਾਲੇ ਫਿਰ ਬੀਤੇ ਜਾ ਕੇ 5 ਸਾਲ ਹਾਂਜੀ ਉਹ ਮੌਲੀ ਉਹ ਬੋਲੀ ਗਿਆ ਨਹੀਂ ਹੁਣ ਨੀ ਬੋਲਦਾ ਬਾਪੂ ਜੀ ਉਦੋਂ ਗੱਲਾਂ ਹੋਰ ਸੀ ਹੁਣ ਯੂਟਿਊਬ ਤੇ ਆ ਅਗਲਾ ਕਹਿੰਦਾ ਮੇਰਾ ਹੁਣ ਮੰਨ ਲਓ 80 ਲਿਆ ਸੰਦੀਪ ਉਹਨਾਂ ਨੂੰ ਨਾਗ ਰੱਖਤਾ ਕਿਸੇ ਦਾ ਨਾ ਕੁਛ ਰੱਖਤਾ ਅਗਲਾ ਕਹਿੰਦਾ ਵੀ ਉਹਨੇ ਹੁਣ ਆ ਜੁਗਨੂ ਧੜਾਈ ਕਰ ਗਿਆ ਜੀ ਬਹੁਤ ਬੱਚਾ ਵਧੀਆ ਸੀ ਪਰਸੋਂ ਕੁਦਰਤ ਕੰਨੀਆਂ ਭਾਣਾ ਵਕਤ ਪਰ ਗਿਆ ਉਹਦਾ ਨਾ ਹੁਣ ਉਹਨੂੰ ਕੋਈ ਕਹਿੰਦਾ ਸੀ ਵੀ ਝਮਟੀ ਅਗਲਾ ਕਹਿੰਦਾ ਜੁਗਨੂ ਜੋੜੋ ਨੌ ਤਾਂ ਹੁਣ ਪਰੇ ਹੋਣਗੇ ਨੌ ਤਾਂ ਹੁਣ ਮੰਨ ਲਓ ਪਿੰਡ ਵਾਲਾ ਨੀ ਰਹਿਣ ਦੇਣਾ ਇੱਕ ਹਾਂ ਬਦਲਣੇ ਚਾਹੀਦੇ ਤੁਹਾਡੇ ਕੋਲ ਬਾਬਾ ਜੀ ਆਉਂਦੇ ਆ ਕਈ ਬੰਦਿਆਂ ਦੀ ਸਮਝ ਆ ਗੁਰਦੁਆਰੇ ਪੱਖਾ ਦੇ ਦਿੰਦੇ ਆ 1100 ਦਾ 9 ਫੇਰ ਵੀ ਆਪਦਾ ਲਿਖ ਦਿੰਦੇ ਆ ਜਦ ਗੁਰਦੁਆਰੇ ਨੂੰ ਚੀਜ਼ ਦਿੱਤੀ ਮੈਂ ਇੱਥੇ ਕੋਈ ਜ਼ਮੀਨ ਲੈ ਲਈ ਕੋਈ ਤੁਹਾਡਾ ਨਾਂ ਲਿਖਣ ਦਊ ਅਗਲਾ ਕੋਈ ਪਰੇ ਰਹਾ ਮੇਰੇ ਨੰਬਰ ਪਲੇਟ ਲਾ ਉਹ ਤਾਂ ਹੁਣ ਹੁਣ ਉਹ ਨੰਬਰ ਪਲੇਟ ਅਗਲੇ ਦੀ ਲੱਗਣੀ ਆ ਪਿਛਲੀ ਨੀ ਰਹਿਣ ਦਿੰਦੇ ਜੇ ਤੁਸੀਂ ਉਹ ਗੱਲ ਛੱਡ ਦੋ ਤੁਸੀਂ ਲਿਆਓ ਸਹੀ 15 ਲੱਖ ਦਾ ਪਿਛਲਾ ਨੀ ਨਾਂ ਬੋਲੂ ਅੱਜ ਵਾਲਾ ਹੀ ਬੋਲੂ ਜਾਂ ਉਹਦਾ ਨਾਂ ਬੋਲੂਗਾ ਚਲੋ ਦੇਖਦੇ ਆ ਗਾਹਲੀਆਂ ਖੇਡਾਂ ਤੇ ਹੁਣ ਵੀ ਲੋਕਾਂ ਨੂੰ ਦਰਸ਼ਨ ਕਰਾਉਂਦੇ ਆ ਫਿਰ ਆਉਣ ਵਾਲੀ ਖੇਡ ਤੇ ਕਿਤੇ ਮੈਂ ਬੋਲੂ ਬਈ ਆ ਭਾਈ ਹੁਣ ਜਾਣ ਪਛਾਣ ਹੀ ਮੇਰੀ ਤਾਂ ਅੱਜ ਹੋਈ ਆ ਵੀ ਪਾਪਾ ਕਬੱਡੀ ਦਾ ਮੱਲ ਇੰਨੇ ਮੋਟਰਸਾਈਕਲ ਇਹਨੇ ਸਨਮਾਨ ਚ ਦਿੱਤੇ ਤੇ ਜਿੱਤ ਹੋਈ ਆ 22 ਦੀ ਇਹ ਫਿਰਦਾ 35 ਚ ਬਾਪੂ ਨੂੰ ਕਹੇ ਵੀ ਬਾਪੂ ਜਾ ਤਾਂ ਲੈ ਕੇ ਚੱਲ ਰੁੜਕੀ ਵਾਲੇ ਬੰਦੇ ਦੇ ਨਾ ਹਾਂਜੀ ਬੰਤੂ ਨੇ ਅੱਛਾ ਜੀ ਉਹ ਖੇਡ ਦੇਖਣ ਆਉਣੇ ਹਟ ਗਏ ਦੇ ਅੱਛਾ ਮੈਂ ਕਿਹਾ ਕਿਆ ਬਾਤ ਹਾਂਜੀ ਕਿਆ ਮਾਸਟਰ ਨਾਮ ਬੋਲਣੇ ਤੇ ਹਟਦਾ ਜੀ ਬਹੁਤ ਲੈਣਾ ਪਊਗਾ ਨਹੀਂ ਫਿਰ ਉਹੀ ਗੱਲ ਆ ਦੇਖਣੇ ਨੀ ਹੁੰਦੇ ਹੁਣ ਬਹੁਤ ਕਿਹੜਾ ਜੀ ਸੌਖਾ 15 ਲੱਖ ਦਾ ਪਰ ਤੁਹਾਡੇ ਲਈ ਤਾਂ ਨੀ ਹੈਗੇ ਪੰਜ ਸਾਲ ਤੁਸੀਂ ਕਾਹਨੂੰ ਸੇਵਾ ਕਰਨੀ ਉਹ ਔਖੀ ਹੈ ਉਹ ਹਰੇਕ ਦੇ ਬਸ ਦੀ ਗੱਲ 15-15 ਰੱਖ ਕੇ 6-7 ਬਹੁਤ ਵੀ ਗਏ ਹੁਣ ਉਹਨਾਂ 20 ਲੱਖ ਵੀ ਗਿਆ 24 ਲੱਖ ਵੀ ਗਿਆ ਹੈ ਜੀ ਬਾਹਰ ਇੱਥੇ ਕੋਲੂ ਲਵਾਤਾ ਤੇਲ ਕੱਢਣ ਵਾਲਾ ਬਦਾਮਾਂ ਗੱਲ ਲਵਾਤੀ ਚਲੋ ਗੱਲ ਆ ਜੀ ਭਾਈਚਾਰਾ ਅਸਲ ਚ ਉੱਥੇ ਬਾਪੂ ਜੀ ਹੁਣ ਕੋਈ ਕੰਮ ਤਾਂ ਹੋਰ ਬਾਹਰ ਚਲੇ ਗਏ ਬੰਦੇ ਉਹਨਾਂ ਦੀ ਆਪਦੀ ਸੋਚ ਆ ਉਹ 4 ਭਰਾ ਇਕੱਠੇ ਹੋ ਗਏ ਅਗਲਾ ਕਹਿੰਦਾ ਪੰਜਾਬ ਨਾਲ ਜੁੜੇ ਹੋਏ ਨਹੀਂ ਤਾਂ ਕੋਈ ਆਉਂਦਾ ਨੀ ਜੀ ਹੁਣ ਤਾਂ ਵਿਆਹ ਵੀ ਬਾਹਰ ਹੀ ਹੋਣ ਲੱਗ ਗਏ ਹੁਣ ਸਾਡਾ ਇੱਕ ਮਿੱਤਰ ਆ ਉਹਦਾ ਮਾਂਜੂਪੁਰ ਤੋਂ ਵਿਆਹ ਵਾ ਉਹ ਸਾਰੇ ਹੀ ਉੱਥੇ ਹੀ ਉਹਨੇ ਕਰਾ ਲਿਆ ਵੀ ਕੀ ਕਰਾਂਗੇ ਹੁਣ ਜਿਹੜੇ ਚਾਹੇ ਉਹ ਕਬੱਡੀ ਵਾਲੇ ਵੀਰ ਆ ਜੁੜੇ ਹੋਏ ਚਾਹੇ ਕਬੂਤਰਬਾਜੀ ਵਾਲੇ ਚਾਹੇ ਘੋੜਿਆਂ ਵਾਲੇ ਚਾਹੇ ਸ਼ਿਕਾਰੀ ਕੁੱਤੇ ਵਾਲੇ ਚਾਹੇ ਬਹੁਤਾਂ ਵਾਲੇ ਉਹਨਾਂ ਨੂੰ ਚਾਅ ਜਿਹਾ ਹੁੰਦਾ ਵੀ ਚੱਲੀਏ ਯਾਰ ਪੰਜਾਬ ਮਹੀਨਾ ਖੇਡ ਨਹੀਂ ਤਾਂ ਤੀਜੇ ਦਿਨ ਤੋਂ ਬਾਅਦ ਰਿਸ਼ਤੇਦਾਰਾਂ ਨੂੰ ਮਿਲਣ ਲੱਭਦਾ ਫਿਰ ਰਿਸ਼ਤੇਦਾਰ ਵੀ ਕਹਿੰਦੇ ਐਵੇਂ ਮੂੰਹ ਚੱਕ ਕੇ ਆ ਕੇ ਲਿਆਇਆ ਕੁਛ ਨੀ ਹੈਗਾ ਉਹ ਉਧਰਲੇ ਡਾਲਰ ਦੇਖਦਾ ਵੀ ਐਵੇਂ ਤੁਸੀਂ ਬਾਹਰੋਂ ਆਏ ਹੋ ਮੈਂ ਰਿਸ਼ਤੇਦਾਰ ਆ ਮੈਨੂੰ ਨੀ ਘਰੇ ਬੁੜੀਆਂ ਨੂੰ ਜਵਾਕਾਂ ਨੂੰ ਵੀ ਕੀ ਲਿਆ ਉਹ ਸਤਿ ਸ੍ਰੀ ਅਕਾਲ ਬੁਲਾ ਕੇ ਉਹ $100 ਲੰਘ ਜਾਂਦਾ ਵੀ ਖਹਿੜਾ ਛੱਡੋ ਵੇ ਹੁਣ ਜਿਹੜੇ ਸ਼ੌਂਕ ਵਾਲੇ ਆ ਉਹ ਤਾਂ ਫਿਰ 1-2 ਮਹੀਨੇ ਆ ਕੇ ਜੀ ਇੱਧਰ 5 ਬੰਦੇ ਬਾਪੂ ਜੀ ਹੁਣ ਇਕੱਠੇ ਹੋ ਜਾਂਦੇ ਆ ਵੀ ਚਲੋ ਯਾਰ ਬੈਠੇ ਆ ਚਲ ਪੰਜਾਬ ਨਾਲ ਜੁੜੇ ਰਹਾਂਗੇ 5-5 ਲੱਖ 4-4 ਲੱਖ ਰੁਪਈਆ ਪਾ ਲੈਂਦੇ ਆ ਬਹੁਤ ਲੈ ਲੈਂਦੇ ਆ ਇੱਧਰ ਨਾਲੇ ਬੰਦਾ ਸਾਂਭੀ ਜਾਂਦਾ ਉਹਦੇ ਨਾਲ ਗੱਲਾਂ ਬਾਤ ਥੋੜਾ ਜਿਹਾ ਜੁੜਨ ਦਾ ਤਰੀਕਾ ਹੋ ਗਿਆ ਜੀ ਪੈਸੇ ਤਾਂ ਉੱਧਰ ਬਣਦੇ ਆ ਪੂਰੇ ਹੁਣ ਤੁਸੀਂ ਦੇਖੋ ਕਈ ਰਿਸ਼ਤੇਦਾਰਾਂ ਨੂੰ ਨਹੀਂ ਭੇਜਦੇ ਕਈ ਆਪਦੇ ਮਿੱਤਰਾਂ ਦੋਸਤਾਂ ਨੂੰ ਭੇਜਦੇ ਆ ਠੀਕ ਹੈ ਇਹ ਤਾਂ ਉਹੀ ਇੱਥੇ ਇੰਗਲੈਂਡ ਅਮਰੀਕਾ ਕੈਨੇਡਾ ਜਿਹੜੇ ਮੌਲੀ ਬੈਜਬਾਨ ਚ ਬੈਠੇ ਆ ਉਹ ਤਾਂ ਕਿਉਂ ਬਾਬੇ ਵੀਰ ਠੀਕ ਸ਼ੌਂਕ ਕੋਈ ਮੁੱਲ ਨਹੀਂ ਹੈ ਜੀ ਨਾ ਮੁੱਲ ਤਾਂ ਵੱਡਾ ਸ਼ੌਂਕ ਦਾ ਮੁੱਲ ਤਾਂ ਹੁਣ ਬਹੁਤ ਵੱਡਾ ਵਾ ਕਿਉਂਕਿ ਮਿਹਨਤ ਕਰਨੀ ਪਊ ਜੀ
ਮਿਹਨਤ ਦੀ ਲੋੜ ਮੈਨੂੰ ਮਿਹਨਤ ਦੀ ਲੋੜ ਤੇ ਹੋਰ ਪੰਜ ਸਾਹਿਬ ਬਾਜੀ ਹਾਂਜੀ ਬਹੁਤ ਬਹੁਤ ਅੱਛਾ ਬਹੁਤ ਤੁਸੀਂ ਬਹੁਤ ਚੰਗਾ ਮਤਲਬ ਕਰਿਆ ਜੀ ਕੰਮ ਹਾਂਜੀ ਦੀਦੀ ਗੱਲ ਕਰਦਾ ਸੀ ਤੁਸੀਂ ਸਾਰੇ ਜਾਣਦੇ ਗੋਬਰ ਵਾਲੇ ਨੂੰ ਵੀਹ ਦਾ ਨੌ ਲੈਂਦਾ ਸੀ ਤੁਹਾਨੂੰ ਪਤਾ ਹੁੰਦਾ ਇਹ ਵੀ ਜ਼ਿਆਦਾ ਟਾਈਮ ਦੇਖਦੇ ਨਾ ਮੈਂ ਵਿੱਕੀ ਹੁਣ ਜਿਵੇਂ ਬਾਬਾ ਜੀ ਤੁਹਾਡੇ ਕੋਲ ਸੰਗਤ ਆਉਂਦੀ ਹੈ ਤੁਹਾਨੂੰ ਸਭ ਦਾ ਪਤਾ ਮੈਨੂੰ ਹੁਣ ਸਾਰੇ ਪੰਜਾਬ ਦਾ ਜਿੱਥੇ ਵੀ ਦੁਨੀਆਂ 'ਚ ਬੈਠੇ ਆ ਪੰਜਾਬੀ ਕਿਉਂਕਿ ਫਿਰ ਆਉਣਾ ਹੀ ਆ ਹੁਣ ਤਾਂ ਹੀ ਤਾਂ ਦੱਸਿਆ ਵੀ ਪੋਪੇ ਨੂੰ ਤਾਂ ਮੈਂ ਅੱਜ ਦੇਖਿਆ ਮੈਨੂੰ ਮੈਨੂੰ ਹੋ ਤਾਂ ਬਾਪੂ ਜੀ ਬਹੁਤ ਚਿਰ ਗਿਆ ਮੰਨ ਲਓ ਮੈਂ ਜਦੋਂ ਸੱਤਵੀਂ ਅੱਠਵੀਂ ਸੀ ਮੈਂ ਸ਼ੌਂਕ ਉਦੋਂ ਬਹੁਤ ਭਜਾਏ ਪਰ ਉਦੋਂ ਬਾਅਦ ਅਸਲੀ ਤਰੀਕੇ 'ਚ ਫਿਰ ਉਦੋਂ ਪੜ੍ਹਨ ਦਾ ਮੇਰੀ ਉਮਰ ਮੇਰੇ ਫਾਦਰ ਸਾਹਿਬ ਸਾਰੇ ਮੇਰੀਆਂ ਭੂਆ ਇੱਥੇ ਖਰੜੀ ਇੱਥੇ ਲਾਂਡਰਾ ਵਿਆਹੇ ਹੋਏ ਆ ਅਤੇ ਸਾਰੇ ਟੀਚਰ ਲੈਣ ਜਾਂ ਇੰਸਪੈਕਟਰ ਕੋਈ ਵੀ ਮੇਰੇ ਮਾਸੜ ਮਾਸੀਆਂ ਮਾਮੇ ਸਭ ਸਰਕਾਰੀ ਜੋਬ ਮੈਂ ਵੀ ਸਰਕਾਰੀ ਕੀਤੀ ਪਰ ਮੈਨੂੰ ਇਹ ਪਸ਼ੂਆਂ ਦਾ ਹੀ ਸ਼ੌਂਕ ਰਿਹਾ ਮੈਂ ਜਲੰਧਰ ਪੜ੍ਹਿਆ ਜੀ ਸਪੋਰਟਸ ਕਾਲਜ ਕਬੱਡੀ ਵੀ ਖੇਡੀ ਗੁੱਜਰਵਾਲ ਜੀ ਹਾਂਜੀ ਹਾਂਜੀ ਅਤੇ ਇੱਥੇ ਗੁਰਦੁਆਰਾ ਢਿੱਡਾ ਸਾਹਿਬ ਵੀ ਮੈਂ ਬਾਬਾ ਜੀ ਉਹਨਾਂ ਨੇ ਖੇਡਾਂ ਘੋੜਿਆਂ ਦੀਆਂ ਕਰਾਈਆਂ ਇੱਥੇ ਮੈਂ ਸਭ ਨੂੰ ਜਾਣਦਾ ਮੈਂ ਉਹਨਾਂ ਦੀਆਂ ਅਗਦੀਆਂ ਪੋਸਟਾਂ ਨੂੰ ਵੀ ਹੁਣ ਜਾਣਦਾ ਜਿਹੜੇ ਆਉਣ ਵਾਲੇ ਉਹਨਾਂ ਨੂੰ ਵੀ ਜਾਣਦੇ ਕੌਣ ਆ ਗਿਆ ਵਾ ਅਤੇ ਹੁਣ ਤਾਂ ਅੱਜ ਤਾਂ ਹੀ ਤਾਂ ਕਿਹਾ ਵੀ ਜਾਂ ਤਾਂ ਹੁਣ ਪੋਪੇ ਵੀਰ ਮੂਰਦੀ ਆਏਗਾ ਜਾਂ ਹੁਣ 3 ਕਿਲੋਮੀਟਰ ਪਰੇ ਦੀ ਆਏਗਾ ਗੱਲਾਂ ਦੋ ਹੀ ਹੋਣਗੀਆਂ ਅਗਲੀ ਖੇਡ ਤੇ ਨਹੀਂ ਜੀਕਾ ਬਹੁਤ ਜਿੱਤੀ ਉਹਨਾਂ ਤੇਰੇ ਮੂਹਰੇ ਨੂੰ ਲਿਖਣਾ ਜੀਕਾ ਹਾਰ ਗਿਆ ਪਰਲੀ ਡਾਊਨ ਨੂੰ ਲਿਖਣਾ ਮੈਂ ਉਹ ਤਾਂ ਫਿਰ ਮੈਂ ਬਣਵਾਊਂਗਾ ਇਹੀ ਆ ਬਾਪੂ ਜੀ ਖੁਸ਼ੀ ਖੇੜੇ ਮੇਲੇ ਚ ਜਾ ਕੇ ਮੌਜ ਮਸਤੀ ਆ ਪਰਮਾਤਮਾ ਨੇ ਸਭ ਕੁਝ ਦਿੱਤਾ ਵੀਰ ਹੋਣੀ ਖੁਸ਼ ਨੇ ਹੁਣ ਤਾਂ ਅੱਛਾ ਨਵੇਂ ਗਡਵਾਨ ਬੜੇ ਵਧੀਆ ਮੁੰਡੇ ਹੋਣ ਅਰਸ਼ ਹੋਰ ਕੋਈ ਗੱਲਬਾਤ ਰਮੇਸ਼ ਸਿੰਘ ਜੀ ਬਸ ਹੋਰ ਹੁਣ ਗਡਵਾਨ ਆਪਣੇ ਕਈ ਨਵੇਂ ਮੁੰਡੇ ਵਧੀਆ ਹੁਣ ਅਰਸ਼ ਜਿੱਤਣਾ ਚਤਾਮਲੇ ਵਾਲਾ ਆ ਮੁੰਡਾ ਸੋਹਣਾ ਜੀ ਹਾਂ ਇਹ ਵਧੀਆ ਹੁੰਦਾ ਉਹ ਮਾਮੇ ਦੇ ਪਿੰਡ ਦੇ ਕਰਕੇ ਤਾਂ ਨਹੀਂ ਕਹਿੰਦੇ ਵੀ ਚਤਾਮਲਾ ਪਿੰਡ ਅੱਛਾ ਇਹ ਚਤਾਮਲੀਆਂ ਇਹ ਚਤਾਮਲੀ ਨਾਲ ਹੀ ਹੋਣਗੇ ਨਾਲੇ ਨਾਲੇ ਨਾਲ ਤਾਂ ਉਈ ਹੁੰਦਾ ਪਿਆਰ ਤਾਂ ਹੁੰਦਾ ਹੀ ਆ ਨਾਨਕਿਆਂ ਦਾ ਨਹੀਂ ਮੁੰਡਾ ਵਧੀਆ ਨਿਕਲਿਆ ਹੈਪੀ ਹੋਣੀ ਵੀ ਪਰਮ ਹੋਣੀ ਉਦੋਂ ਆਉਂਦੇ ਆ ਇੰਦਰਜੀਤ ਦੁਆਬੇ ਵਾਲੇ ਵਧੀਆ ਉਹ ਵੀ ਮੁੰਡਾ ਸੋਹਣਾ ਜੀ ਕਿਹਾ ਅਸੀਂ ਹੁਣ ਬੱਚਾ ਸਾਂਝਾ ਲਿਆ ਨਾ ਅੱਛਾ ਜੀ ਉਹ ਜਸਵੀਰ ਸਿੰਘ ਢੀਂਡ ਸਾਹਿਬ ਘਟਾਰੋ ਪਿੰਡ ਦਾ ਘਟਾਰੋ ਦਾ ਅੱਛਾ ਬੱਚਾ ਉਸੀ ਨੇ ਲਿਆ 3 ਲੱਖ ਦਾ ਅੱਛਾ ਉਹ ਕਹਿਣ ਲੱਗਿਆ ਈਸਾ ਵਾਲੇ ਅਸੀਂ 1.5 ਲੱਖ ਦੇ ਗਏ ਈਸਾ ਵਾਲੇ ਅੱਛਾ ਬੰਨੇ ਵੇ ਉਹ ਸੁੰਗੜ ਵਾਲੇ ਇੰਦਰਜੀਤ ਕੋਲ ਇੰਦਰਜੀਤ ਕੋਲ ਇੱਕ ਬੱਚਾ ਆਲ ਓਪਨ ਦੇ ਮੈਚ 10ਵੇਂ ਮਹੀਨੇ ਹੀ ਸ਼ੁਰੂ ਹੋ ਜਾਣੇ ਆ ਕਿਉਂ ਬਾਜੀ ਆਉਣਾ ਤੁਸੀਂ ਵੀ ਹੁਣ ਵੀ ਜਿਹੜਾ 20-20 ਮੋਟਰਸਾਈਕਲ 2-2 ਟਰੈਕਟਰ 10-10 ਮੋਟਰਸਾਈਕਲ ਕਈ ਹੋਣੇ ਆ ਉੱਥੇ ਹੁਣ ਆਪਾਂ 32 ਕਿਲੋ ਵਾਲੀ ਨੀ ਪੋਪੇ ਵੀਰ ਖੇਡਣਾ ਹੁਣ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਵੀ ਅੱਜ ਆਪਾਂ ਸਰਦਾਰ ਹਰਨੇਕ ਸਿੰਘ ਜੀ ਮੈਨੂੰ ਵੀ ਹੁਣੇ ਪਤਾ ਲੱਗਿਆ ਵੀ ਲੰਬੜਦਾਰ ਵੀ ਨੇ ਹਰਨੇਕ ਸਿੰਘ ਜੀ ਫਿਰ ਇਹੋ ਜਿਹੇ ਸ਼ਹਿਰ 'ਚ ਤਾਂ ਲੰਬੜਦਾਰੀ ਬੱਲੇ ਬੱਲੇ ਆ ਰਹਿਣਾ ਹੀ ਬੱਲੇ ਬੱਲੇ ਆ ਉੱਤੋਂ ਲੰਬੜਦਾਰ ਕਿਉਂ ਪੰਜ ਸਾਹਿਬ ਨਹੀਂ ਬਣਾਇਆ ਤਾਂ ਹੈਗਾ ਪਰ ਗੱਲ ਤਾਂ ਵੱਡੀ ਆ ਨਾ ਲੰਬੜਦਾਰੀ ਦੀ ਇਹੋ ਜਿਹੇ ਇਹ ਤਾਂ ਪਿੰਡ ਵਾਲੇ ਨੀ ਤੁਸੀਂ ਤਾਂ ਪੰਜਾਬ ਦੇ ਦਿਲ 'ਚ ਬੈਠੇ ਹੋ ਉੱਥੇ ਲੰਬੜਦਾਰ ਹੋ ਸੋ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀਰ ਹੋਣੀ ਬਾਬੇ ਹੋਣੀ ਕਬੱਡੀ ਦੇ ਖਿਡਾਰੀ ਨੇ ਆਪ ਅੰਕਲ ਹੋਣੀ ਸਰਦਾਰ ਹਰਨੇਕ ਸਿੰਘ ਜੀ ਲੰਬੜਦਾਰ ਸਾਹਿਬ ਇਹਨਾਂ ਨੇ ਕਬੱਡੀ ਖੇਡੀ ਅਤੇ ਗਊ ਦੇ ਜਾਇਆਂ ਦਾ ਸ਼ੌਂਕ ਆ ਅਤੇ ਇਸੇ ਤਰ੍ਹਾਂ ਸਾਡੀ ਭੈਣ ਇਹਨਾਂ ਦੀ ਬੇਟੀ ਵੀਰੇ ਪੋਪੇ ਹੋਣਾਂ ਦੀ ਭੈਣ ਆਪ ਬਹੁਤ ਵੱਡੇ ਖਿਡਾਰੀ ਨੇ ਅਤੇ ਉਹਨਾਂ ਦੀ ਗੇਮ ਬਾਰੇ ਵੀ ਪੁੱਛਦੇ ਹੋ ਭੈਣ ਮਨਜੀਤ ਕੌਰ ਜੀ ਹਾਂਜੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਕਾਹਦੇ ਖਿਡਾਰੀ ਹੋ ਜੀ ਤੁਸੀਂ ਮੈਂ ਐਥਲੈਟਿਕਸ ਦੀ ਪਲੇਅਰ ਹਾਂ ਐਥਲੈਟਿਕਸ ਜੀ ਹਾਂਜੀ ਉਹ 'ਚ ਪਹਿਲਾਂ ਸਪ੍ਰਿੰਟਰ ਸੀਗੀ ਅਤੇ ਲਾਸਟ 'ਚ ਮੈਂ ਥਰੋਵਰ ਸੀਗੀ ਸ਼ਾਰਟ ਪੁੱਟ ਥਰੋਵਰ ਸ਼ਾਰਟ ਪੁੱਟ ਥਰੋਵਰ ਹਾਂਜੀ ਇਹ ਜਿਹੜੀ ਸ਼ਾਰਟ ਪੁੱਟ ਹੁੰਦੀ ਹੈ ਇਹ ਉਹ ਗੋਲਾ ਹੁੰਦਾ ਗੋਲਾ ਸੁੱਟਣਾ ਪੰਜਾਬੀ 'ਚ ਜਿਹੜੇ ਬੰਦੇ ਸੁਣਨ ਵਾਲੇ ਆ ਵਿੱਚ ਗੋਲਾ ਸੁੱਟਣਾ ਹਾਂਜੀ ਅੱਛਾ ਜੀ ਕਿੰਨਾ ਗੋਲਾ ਸੁੱਟਿਆ ਜੀ ਤੁਸੀਂ ਮੈਂ 15 ਮੀਟਰ ਸੁੱਟਿਆ ਜੀ 15 ਮੀਟਰ ਹਾਂਜੀ ਇਹ ਸ਼ੌਂਕ ਤੁਹਾਨੂੰ ਇਹਦਾ ਇਹ ਲਾਈਨ 'ਚ ਕਿਵੇਂ ਆਏ ਇਹ ਨਾ ਘਰੇ ਪਏ ਹੁੰਦੇ ਸੀਗੇ ਪਹਿਲਾਂ ਗੋਲੇ
ਡੈਡੀ ਨੇ ਸਾਰਾ ਵੇਟ ਦਾ ਸੈਟ ਘਰੇ ਰੱਖਿਆ ਹੋਇਆ ਸੀਗਾ, ਜਿਮ ਜੁਮ ਘਰੇ ਕਰਦੇ ਸੀ, ਹੋਰ ਮੁੰਡੇ ਆਂਦੇ ਸੀਗੇ, ਆਪ ਵੀ ਕਦੇ ਕਦੇ ਪੰਗਾ ਲੈ ਲਈਦਾ ਸੀ, ਕਰਨਾ ਆਉਂਦਾ ਨੀ ਸੀਗਾ। ਫਿਰ ਸਕੂਲ ਚ ਜਦੋਂ ਸੁਹਾਣੇ ਕੁੜੀਆਂ ਦੇ ਸਕੂਲ ਚ ਗਈ, ਉੱਥੇ ਐਡਮਿਸ਼ਨ ਹੋਈ, ਉੱਥੇ ਉਹਨਾਂ ਨੇ ਦੇਖਿਆ ਕਿ ਕੁੜੀ ਦੀ ਹਾਈਟ ਚੰਗੀ ਹੈ, ਉੱਥੇ ਕਬੱਡੀ ਚ ਪਾ ਲਿਓ ਮੈਨੂੰ। ਅੱਛਾ ਜੀ। ਸਕੂਲ ਟਾਈਮ ਮੈਂ ਕਬੱਡੀ ਖੇਡੀ ਹੈ। ਅੱਛਾ ਜੀ। ਉਹ ਤੋਂ ਬਾਅਦ ਫਿਰ ਟੀਮ ਨਹੀਂ ਹੁੰਦੀ ਸੀ ਕਬੱਡੀ ਦੀ, ਆਪਣੇ ਇੱਦਾਂ ਖੇਡਣ ਦਾ ਨੈਸ਼ਨਲ ਸਟਾਈਲ ਸੀ। ਉਹ ਤੋਂ ਬਾਅਦ ਫਿਰ ਐਥਲੈਟਿਕ ਸ਼ੁਰੂ ਕਰਤੀ, ਮੈਂ ਸਪ੍ਰਿੰਟ ਸ਼ੁਰੂ ਕੀਤੀ। ਅੱਛਾ ਜੀ। ਪਹਿਲੇ ਹੀ ਸਾਲ ਫਿਰ ਮੇਰਾ ਇੰਟਰ ਕਾਲਜ ਪੰਜਾਬ ਯੂਨੀਵਰਸਿਟੀ ਗੋਲਡ ਆਇਆ 100 ਮੀਟਰ ਚ। 100 ਮੀਟਰ? ਹਾਂਜੀ। ਹਜੇ ਕਿਹੜੇ ਸਨ ਚ? ਇਹ 2002 ਚ। 2002 ਚ? ਹਾਂਜੀ। ਅੱਛਾ, ਫਿਰ ਉਥੋਂ ਸਪ੍ਰਿੰਟ ਮਿਲੀ? ਹਾਂਜੀ, ਫਿਰ ਸਪ੍ਰਿੰਟ ਸ਼ੁਰੂ ਕਰਤੀ, ਫਿਰ ਕਾਲਜ ਵਾਲਿਆਂ ਨੇ ਵੀ ਸਟੱਡੀ ਫ੍ਰੀ ਕਰਤੀ। ਅੱਛਾ ਜੀ। ਕਿ ਉਹਨਾਂ ਦੇ ਕਾਲਜ ਦਾ ਖਾਲਸਾ ਕਾਲਜ 26 ਚ ਉਥੋਂ ਮੈਂ ਗ੍ਰੈਜੂਏਸ਼ਨ ਕੀਤੀ ਹੈ। ਅੱਛਾ ਜੀ। ਉਹਨਾਂ ਨੇ ਫਿਰ ਮੇਰੀ ਸਟੱਡੀ ਫ੍ਰੀ ਕਰਤੀ, ਉੱਥੇ ਕੋਈ ਫੀਸ ਨਹੀਂ ਹੁੰਦੀ ਸੀਗੀ, ਸੋ ਉਹਦੀ ਉਹ ਮੈਨੂੰ ਹਰ ਸਾਲ ਮੈਡਲ ਦੇ ਪੈਸੇ ਦਿੰਦੇ ਸੀਗੇ, 2-3 ਹਜ਼ਾਰ ਰੁਪਏ। ਅੱਛਾ ਜੀ। ਫਿਰ ਉੱਥੇ ਖੇਡਦੇ ਖੇਡਦੇ ਹੌਲੀ ਹੌਲੀ ਫੀਸ ਮਾਫ਼ ਕਰਤੀ ਉਹਨਾਂ ਨੇ, ਕਲਾਸਾਂ ਫ੍ਰੀ ਕਰਤੀਆਂ ਕਿ ਤੁਸੀਂ ਪ੍ਰੈਕਟਿਸ ਕਰੋ, ਫਿਰ ਸ਼ੌਕ ਵੱਧਦਾ ਗਿਆ ਅੱਗੇ। ਸ਼ੌਕ ਘਰੋਂ ਅੰਕਲ ਹੋਣਾ ਦੀ ਪੂਰੀ ਸਪੋਰਟ ਸੀ? ਪੂਰੀ ਸਪੋਰਟ ਸੀ। ਜਿਵੇਂ ਪਹਿਲਾਂ, ਚਲੋ ਇਹ ਤਾਂ ਤੁਸੀਂ ਬਹੁਤ ਐਜੂਕੇਟਡ ਸ਼ਹਿਰ 'ਚ ਬੈਠੇ ਹੋ, ਥੋੜ੍ਹੀ ਬਹੁਤੀ ਕੁੜੀਆਂ ਨੂੰ ਉਦੋਂ ਰੋਕ ਟੋਕ ਵੀ ਹੁੰਦੀ ਹੋਊ ਕਿ ਨਹੀਂ? ਮੰਮੀ ਨੇ ਥੋੜਾ ਪਹਿਲਾਂ ਲੱਗਦਾ ਸੀਗਾ ਕਿ ਨਹੀਂ, ਕੁੜੀਆਂ ਪਿੰਡ 'ਚ ਕੋਈ ਸੁਣਿਆ ਨਹੀਂ ਸੀ ਕਦੇ, ਹੈ ਨਾ, ਵੀ ਗੇਮ ਕਰਨੀ। ਹਾਂਜੀ। ਅਤੇ ਬਾਕੀ ਫੈਮਿਲੀ ਨੇ ਵੀ, ਜੁਆਇੰਟ ਫੈਮਿਲੀ ਸੀ, ਉਦੋਂ ਥੋੜ੍ਹਾ ਕਹਿੰਦੇ ਕਿ ਨਹੀਂ ਨਹੀਂ। ਡੈਡੀ ਨੇ, ਮੈਨੂੰ ਯਾਦ ਹੈ, ਸਕੂਲ ਸਟੇਟ ਖੇਡਣ ਜਾਣਾ ਸੀ ਬਠਿੰਡੇ। ਅੱਛਾ ਜੀ। ਅਤੇ ਉਹ ਛੋਟਾ ਭਰਾ ਕੁਲਵੀਰ ਮੇਰਾ, ਹਾਂਜੀ, ਉਹ ਮੇਰਾ ਬਿਸਤਰਾ ਛੱਡ ਕੇ ਆਇਆ ਉੱਥੇ ਬੱਸ ਸਟੈਂਡ 'ਤੇ। ਅੱਛਾ। ਅਤੇ ਤਾਏ ਜੀ ਕਹਿੰਦੇ ਸੀ ਨਹੀਂ, ਯਾਨੀ ਪਰਦੇ ਨਾਲ ਹੀ ਛੱਡੇ ਆਏ। ਉਹ ਪਹਿਲੀ ਵਾਰੀ ਮੈਂ ਖੇਡਣ ਗਈ ਅਤੇ ਉੱਥੇ ਮੇਰਾ ਮੈਡਲ ਆ ਗਿਆ। ਅੱਛਾ। ਅਤੇ ਉੱਥੋਂ ਮੇਰੀ ਕੈਂਪ ਦੀ ਸਿਲੈਕਸ਼ਨ ਹੋ ਗਈ। ਕਿੱਥੇ ਲਈ? ਕੈਂਪ ਲੱਗਿਆ ਸੀਗਾ ਪਟਿਆਲੇ। ਪਟਿਆਲੇ ਨੈਸ਼ਨਲ ਲਈ? ਅੱਛਾ ਜੀ। ਅਤੇ ਉੱਥੇ ਕੈਂਪ 'ਚ ਮੈਂ ਫਸਟ ਆ ਗਈ। ਅੱਛਾ। ਨੈਸ਼ਨਲ ਦੀ ਸਿਲੈਕਸ਼ਨ ਹੋ ਗਈ। ਉਦੋਂ ਗੇਮ ਦਾ ਕੁਛ ਪਤਾ ਵੀ ਨਹੀਂ ਸੀਗਾ, ਉਦੋਂ ਮੇਰੀ ਸਿਲੈਕਸ਼ਨ ਹੋਈ ਲੌਂਗ ਜੰਪ 'ਚ। ਅੱਛਾ ਜੀ। ਅਤੇ ਉਦੋਂ ਸਪਾਈਕਸ ਹੁੰਦੇ ਸੀ, ਹੈ ਨਾ, ਉਦੋਂ ਸਪਾਈਕਸ ਬੋਲਣਾ ਵੀ ਨਹੀਂ ਆਉਂਦਾ ਸੀਗਾ, ਕਿਉਂਕਿ ਗੇਮ ਸਿਰਫ ਸਕੂਲ ਤੋਂ ਇੱਦਾਂ ਹੀ ਅੱਗੇ ਅੱਗੇ ਸਿਲੈਕਸ਼ਨ ਹੁੰਦੀ ਗਈ। ਉੱਥੇ ਨੈਸ਼ਨਲ ਖੇਡਣ ਗਏ ਸੀ ਫਿਰ ਕੇਰਲਾ, ਉੱਥੋਂ ਫਿਰ ਹੋਰ ਸ਼ੌਕ ਪੈ ਗਿਆ ਸੀਗਾ ਸਕੂਲ ਟਾਈਮ ਤੋਂ, ਇੱਦਾਂ ਕਿ ਨਹੀਂ, ਬਿਨਾਂ ਗੇਮ ਕੀਤੇ ਹੀ ਮੇਰੀ ਨੈਸ਼ਨਲ ਦੀ ਸਿਲੈਕਸ਼ਨ ਹੋ ਗਈ, ਨੈਸ਼ਨਲ ਖੇਡ ਆਈ, ਉੱਥੇ ਮੈਂ 4th ਆਈ ਸੀਗੀ। ਅੱਛਾ ਜੀ। ਉਹ ਕਲਾਈਮੇਟ ਸ਼ੂਟ ਨਹੀਂ ਕੀਤਾ ਗਾ, ਵਿਚਾਲੇ ਛੱਡਤਾ ਜੰਪ, ਮੈਂ ਉੱਥੇ, ਮੈਨੂੰ ਲੂਜ ਮੋਸ਼ਨ ਲੱਗ ਗਏ ਸੀਗੇ, ਗਰਮੀ ਬਹੁਤ ਜ਼ਿਆਦਾ ਸੀ, ਪਹਿਲੀ ਵਾਰੀ ਪੰਜਾਬ ਤੋਂ ਬਾਹਰ ਕਿਤੇ ਗਏ ਸੀਗੇ ਇੱਦਾਂ ਖੇਡਣ। ਹੋਰ ਵੀ ਕੁੜੀਆਂ ਗਈਆਂ? ਨਹੀਂ, ਪੂਰੀ ਟੀਮ ਸੀਗੀ। ਹਾਂਜੀ, ਪੂਰੀ ਟੀਮ ਐਥਲੈਟਿਕਸ ਦੀ, ਪੂਰੀ ਟੀਮ ਸੀਗੀ, 40-50 ਜਣਿਆਂ ਦੀ ਪੂਰੀ ਟੀਮ ਜਾਂਦੀ ਹੈ ਜੀ ਸਕੂਲ, ਨੈਸ਼ਨਲ ਪੰਜਾਬ ਸਟੇਟ ਦੀ। ਅੱਛਾ ਜੀ। ਨਹੀਂ, ਅੰਕਲ ਹੋਣਾ ਨੂੰ ਕਬੱਡੀ ਖੇਡੀ, ਵੀਰ ਹੋਣਾ ਨੇ ਅੱਜ ਵੀ ਸਟਾਰ ਨੇ, ਜਿਹੜਾ ਘਰੇ ਸ਼ੌਂਕ ਸੀ ਉਦੋਂ? ਨਹੀਂ, ਪੂਰੀ ਸਪੋਰਟ ਕੀਤੀ ਹੈ ਫਿਰ ਉਸ। ਨਹੀਂ, ਡੈਡੀ ਕਹਿੰਦੇ ਜਾ, ਮੈਡਮ ਨੇ ਕਿਹਾ ਸੀਗਾ ਕਿ ਜਿਹੜੇ ਸਕੂਲ ਵਾਲੇ ਮੈਡਮ ਸੀ ਵੀ ਮੈਂ ਸਟੇਟ ਤੱਕ ਤਾਂ ਨਾਲ ਜਾ ਸਕਦੀ ਹਾਂ, ਵੀ ਹੁਣ ਇਹਦੀ ਨੈਸ਼ਨਲ ਦੀ ਸਿਲੈਕਸ਼ਨ ਹੋਊਗੀ, ਤੁਹਾਡੀ ਮਰਜ਼ੀ, ਇਹਨੂੰ ਭੇਜਣਾ ਨਾ ਭੇਜਣਾ। ਅਤੇ ਉਹ ਡੈਡੀ ਕਹਿੰਦੇ ਕਿ ਨਹੀਂ ਕੋਈ ਨਹੀਂ ਤੂੰ ਜਾ। ਠੀਕ ਹੈ ਜੀ। ਅੱਛਾ, ਇਹ ਪ੍ਰਾਈਜ਼ ਕਿੱਥੇ ਮਿਲਿਆ ਤੁਹਾਨੂੰ ਇਹ? ਇੰਡੋ ਪਾਕ ਫਸਟ ਟਾਈਮ ਹੋਈਆਂ ਸੀ ਪਟਿਆਲੇ 2004 ਚ। ਇਹ ਉਦੋਂ ਕੀ ਕੀਤਾ ਸੀ ਤੁਸੀਂ? ਉਦੋਂ ਸ਼ਾਰਟ ਪੁੱਟੀ ਕੀਤਾ ਸੀ, ਗੋਲਾ ਹੀ ਸੁੱਟਿਆ ਸੀਗਾ। ਹਾਂਜੀ। ਕੋਈ ਆਈ ਪਲੇ ਸੀ? ਨਹੀਂ, ਉਦੋਂ 4th ਸੀਗੀ ਮੈਂ। 4th? ਅੱਛਾ। ਹਾਂਜੀ, ਠੀਕ ਹੈ ਜੀ। ਇਹ ਫਿਰ ਅੱਗੇ ਸਿਲਸਿਲਾ ਚੱਲਦਾ ਰਿਹਾ। ਹਾਂਜੀ। ਇਹ ਵਾਲਾ ਜੀ? ਇਹ ਵਾਲਾ, ਇਹ ਪਹਿਲੀ ਵਾਰੀ ਨੈਸ਼ਨਲ ਗੇਮਸ ਖੇਡੀ ਸੀਗੀ ਮੈਂ 2011 ਚ, ਲੁਧਿਆਣੇ ਹੋਈਆਂ ਸੀ ਪੰਜਾਬ ਚ। ਅੱਛਾ ਜੀ। ਉੱਥੇ ਉਦੋਂ ਤਾਂ ਸਪੋਰਟਸ ਦੀ ABC ਵੀ ਨਹੀਂ ਆਉਂਦੀ ਸੀਗੀ, ਇੱਥੇ ਬਸ ਧੱਕੇ ਨਾਲ ਕੀ ਪਿੰਡਾਂ ਵਾਲੇ ਆਪਾਂ ਜ਼ੋਰ ਸੀਗਾ। ਅੱਛਾ ਜੀ। ਸਾਰਿਆਂ ਨੂੰ ਹਰਾਤਾ ਸਟੇਟ, ਚੰਡੀਗੜ੍ਹ ਸਟੇਟ ਵੱਲੋਂ ਖੇਡੀ ਸੀਗੀ। ਅੱਛਾ ਜੀ। ਉਦੋਂ ਗੋਲਡ ਆ ਗਿਆ ਸੀਗਾ ਮੇਰਾ ਇੱਥੇ ਚੰਡੀਗੜ੍ਹ 'ਚ, ਇੱਥੋਂ ਸਿਲੈਕਸ਼ਨ ਹੋਈ ਸੀ ਮੇਰੀ ਇੰਡੋ ਪਾਕ ਨੇ ਦੀ, ਨੈਸ਼ਨਲ ਗੇਮ ਜਿਹੜੀਆਂ ਲੁਧਿਆਣੇ ਹੋਈਆਂ ਸੀ। ਅੱਛਾ ਜੀ। 2011 ਚ ਗੋਲਡ ਆਇਆ ਫਿਰ? ਇਹ ਝਾਰਖੰਡ ਵਾਲਾ ਹੀ ਹੈ। ਝਾਰਖੰਡ? ਝਾਰਖੰਡ ਦੇ ਹੀ। ਹਾਂਜੀ। ਗੋਲਡ ਮਿਲਿਆ ਉੱਥੋਂ? ਨਹੀਂ, ਉੱਥੇ ਵੀ 4th ਰਹਿ ਗਈ ਸੀ। ਚੌਥਾ ਨੰਬਰ ਹੀ, ਇੱਧਰ ਵੀ ਚੌਥਾ ਹੀ ਅੜਿਆ ਪਿਆ ਵਾ ਬਾਪੂ। ਹਾਂਜੀ। ਐਕਚੁਅਲੀ ਇੰਜਰੀਆਂ ਨੇ ਬਹੁਤ ਮਾਰ ਲਿਆ। ਇੰਜਰੀਆਂ ਬਹੁਤ ਜ਼ਿਆਦਾ ਹੋਈਆਂ। ਮੈਂ ਪੂਰੀ ਤਿਆਰੀ ਕੀਤੀ ਹੋਈ ਸੀ ਵਰਲਡ ਯੂਨੀਵਰਸਿਟੀ ਦੀ। ਅੱਛਾ। ਅਤੇ ਉਹ ਰਿਕਾਰਡ ਹੋਣਾ ਸੀ ਉਸ ਸਾਲ ਆਲ ਇੰਡੀਆ ਇੰਟਰ ਯੂਨੀਵਰਸਿਟੀ ਦਾ, ਜਾਣ ਤੋਂ ਇੱਕ ਦਿਨ ਪਹਿਲਾਂ ਮੇਰੇ ਇਹ ਰਾਈਟ ਹੈਂਡ ਦਾ ਆਹ ਲਿਗਾਮੈਂਟ ਟੁੱਟ ਗਿਆ। ਲਿਗਾਮੈਂਟ? ਅੱਛਾ ਜੀ। ਉਹ 4th ਰਹਿ ਗਏ ਉੱਥੇ। ਮੇਰਾ 2 ਸਾਲ ਆਲ ਇੰਡੀਆ ਇੰਟਰ ਯੂਨੀਵਰਸਿਟੀ ਗੋਲਡ ਹੈ, 3rd ਸਾਲ ਹੈਟ੍ਰਿਕ ਹੋ ਜਾਣੀ ਸੀ, ਰਿਕਾਰਡ ਹੋਣਾ ਸੀਗਾ, ਮੇਰਾ ਇੱਕ ਲਿਗਾਮੈਂਟ ਟੁੱਟ ਗਿਆ, ਇਹਨੂੰ ਬੰਨਿਆ ਹੋਈ, ਡਾਕਟਰ ਨੇ ਇੱਦਾਂ ਬੰਨਤੀ,
ਗੋਲਾ ਕਿੱਥੇ ਸੁੱਟਿਆ ਜਾਂਦਾ ਇੱਦਾਂ ਬੰਨ ਕੇ, ਫਿਰ ਇੱਦਾਂ ਬੰਨ ਤਾ, ਫਿਰ ਉਹ ਬੜੀ ਪ੍ਰੋਬਲਮ ਆਈ ਉਹਦੇ ਨਾਲ। 2 ਸਾਲ ਆਲ ਇੰਡੀਆ ਇੰਟਰ ਯੂਨੀਵਰਸਿਟੀ ਗੋਲਡ ਹੈ ਮੇਰਾ, ਨੈਸ਼ਨਲ 'ਚ ਮੈਡਲ ਹੈ ਮੇਰਾ, ਪਟਿਆਲੇ ਫੈਡਰੇਸ਼ਨ ਕੱਪ ਹੋਇਆ ਸੀਗਾ ਉਹ 'ਚ ਮੈਡਲ ਹੈ ਮੇਰਾ, ਅਤੇ ਚੰਡੀਗੜ੍ਹ ਦੀ ਬੈਸਟ ਅਥਲੀਟ ਹਾਂ 3 ਸਾਲ ਮੈਂ ਕੰਟੀਨਿਊਸ। ਹਾਂਜੀ ਠੀਕ ਹੈ। ਅਤੇ ਇਹ ਇਹ ਚਾਈਨਾ ਗਈ ਸੀਗੀ ਮੈਂ, ਇਹ ਉੱਥੇ ਹੋਇਆ ਸੀਗਾ ਡਰੈਗਨ ਬੋਟ। ਅੱਛਾ ਜੀ। ਏਸ਼ੀਅਨ ਕਿਸ਼ਤੀ, ਕਿਸ਼ਤੀ ਜਿਹੜੇ ਕਾਫੀ ਜਣੇ ਬੈਠ ਕੇ ਚਲਾਉਂਦੇ ਨੇ ਦੋਵੇਂ ਪਾਸੇ। ਹਾਂ ਦੋਵੇਂ ਪਾਸੇ। ਹਾਂਜੀ ਦੋਵੇਂ ਪਾਸੇ ਚੱਲਦੇ ਨੇ ਉਹ। ਅੱਛਾ ਜੀ। ਉਹ ਵਾਲੀ ਗੇਮ 'ਚ ਗਈ ਸੀਗੀ ਮੈਂ ਉੱਥੇ ਚਾਈਨਾ 'ਚ। ਫਿਰ ਆਲਰਾਊਂਡਰ ਹੀ ਸੀਗੇ। ਆਲਰਾਊਂਡਰ ਠੀਕ ਹੈ। ਉੱਥੇ ਫਿਰ ਕੋਈ ਪਲੇਸ ਆਈ ਜੀ? ਨਹੀਂ ਉੱਥੇ ਇੰਡੀਆ ਟੀਮ ਦੀ ਕੋਈ ਪਲੇਸ ਨਹੀਂ ਸੀਗੀ। ਇੰਡੀਆ ਵੱਲੋਂ ਗਏ ਸੀ ਤੁਸੀਂ? ਇੰਡੀਆ ਵੱਲੋਂ ਗਈ ਸੀਗੀ। ਅੱਛਾ, ਕਿੱਥੇ ਕਿੱਥੇ ਦੇ ਹੋਰ ਸੀਗੀਆਂ ਜੀ ਆਪਣੇ? ਏਸ਼ੀਅਨ ਸੀਗੇ, ਪੂਰੇ ਏਸ਼ੀਆ ਦੀ ਟੀਮ ਸੀਗੀਆਂ ਪੂਰੀ ਏਸ਼ੀਆ ਦੇ ਆਪਣੇ। ਹਾਂਜੀ। ਨਹੀਂ ਆਪਣੇ ਪੰਜਾਬ 'ਚੋਂ ਜਾਂ ਸਾਰੇ ਹਿੰਦੁਸਤਾਨ 'ਚੋਂ ਹੀ ਹੋਣਗੇ ਫਿਰ ਉੱਥੇ? ਹਾਂ ਜਿਹੜੀ ਇੰਡੀਆ ਟੀਮ ਸੀਗੀ ਉਹ 'ਚ ਪੂਰੇ ਇੰਡੀਆ ਦੇ ਪਲੇਅਰ ਸੀਗੇ ਨਾ ਚੂਜ਼ ਕੀਤੇ ਹੋਏ, ਜਿਹੜੇ ਵਧੀਆ ਪਲੇਅਰ ਆ ਉਹਨਾਂ ਦੀ ਇੰਡੀਆ ਦੀ ਇੱਕ ਟੀਮ ਜਾਂਦੀ ਹੈ। ਹਾਂਜੀ। ਹੋਰ ਕਿਹੜੀਆਂ ਕੰਟਰੀਆਂ ਆਈਆਂ ਉੱਥੇ? ਏਸ਼ੀਆ ਦੇ ਜਿਹੜੇ ਆਪਣੇ ਦੋ ਪਾਰਟ ਨੇ ਨਾ, ਯੂਰਪ ਅਤੇ ਏਸ਼ੀਆ, ਏਸ਼ੀਆ ਦੀ ਸਾਰੀਆਂ ਕੰਟਰੀ ਸੀਗੀਆਂ, ਕੈਨੇਡਾ ਸੀਗਾ ਸਾਰੇ, ਆਸਟ੍ਰੇਲੀਆ ਸੀਗਾ, ਜਿੰਨੀਆਂ ਵੀ ਆਪਣੀਆਂ ਆਉਂਦੀਆਂ ਨੇ ਏਸ਼ੀਆ ਸਾਈਡ 'ਚ ਸਾਰੀਆਂ ਕੰਪਨੀ ਉਹ ਸੀਗੀਆਂ ਕੰਟਰੀਜ਼। ਉਹਦੇ ਲਈ ਫਿਰ ਤੁਸੀਂ? ਹਾਂਜੀ। ਪੰਜਾਬ ਦੀ ਵੀ ਹੋਰ ਕੋਈ ਇਸ ਵਿੱਚ? ਪੰਜਾਬ ਦੀ ਕੁੜੀਆਂ 'ਚ ਤਾਂ ਮੈਂ ਹੀ ਸੀਗੀ ਸਿਰਫ। ਤੁਸੀਂ ਸਰ? ਹਾਂਜੀ ਠੀਕ ਹੈ। ਪੰਜਾਬ ਚੰਡੀਗੜ੍ਹ ਤੋਂ ਸਿਰਫ ਮੈਂ ਹੀ ਸੀਗੇ, ਮੁੰਡੇ ਸੀਗੇ ਹੋਰ ਦੋ ਤਿੰਨ, ਦੋ ਚੰਡੀਗੜ੍ਹ ਦੇ ਸੀਗੇ, ਇੱਕ ਮੋਹਾਲੀ ਦਾ ਸੀਗਾ, ਬਾਕੀ ਉੱਧਰ ਬੰਗਲੌਰ, ਉੜੀਸਾ, ਭੋਪਾਲ ਉੱਧਰ ਦੇ ਮੁੰਡੇ ਸੀਗੇ ਹੋਰ। ਠੀਕ ਹੈ ਜੀ। ਹਾਂ ਕਲਕੱਤਾ ਵਗੈਰਾ ਦੇ। ਜਿਹੜਾ ਮਰਜ਼ੀ ਕਰਵਾ ਲੋ। ਉਸ ਬੇਸ ਤੇ ਫਿਰ ਮੈਨੂੰ ਪੰਜਾਬ ਪੁਲਿਸ ਚ ਜੋਬ ਮਿਲ ਗਈ ਸੀਗੀ। 4 ਸਾਲ ਮੈਂ ਪੰਜਾਬ ਪੁਲਿਸ ਦੀ ਜੋਬ ਕੀਤੀ ਹੈ। ਹਾਂਜੀ। ਉਹ 'ਚ ਫਿਰ ਕੁਛ ਸਾਰੇ ਸਪੋਰਟਸਮੈਨ ਕੱਢਤੇ ਉਹਨਾਂ ਨੇ 4 ਸਾਲ ਬਾਅਦ। ਅੱਛਾ ਜੀ। 40 ਜਣੇ ਸੀਗੇ ਉਹ। ਕੁਛ ਕੋਈ ਪ੍ਰੋਬਲਮ ਆਈ, ਕਿਸੇ ਮੁੰਡੇ ਨੇ ਬਾਏ ਨੇਮ ਕਿਸੇ ਮੁੰਡੇ 'ਤੇ ਕੇਸ ਪਾਇਆ ਸੀਗਾ, ਬੋਕਸਿੰਗ ਵਾਲੇ ਨੇ, ਬੋਕਸਿੰਗ ਵਾਲੇ 'ਤੇ, ਪਤਾ ਨਹੀਂ ਜੱਜ ਦੇ ਕੀ ਦਿਮਾਗ 'ਚ ਆਇਆ ਉਹਨੇ ਸਾਰੇ ਹੀ ਕੱਢਤੇ। ਅੱਛਾ। ਉਹ ਕੇਸ ਚੱਲ ਰਿਹਾ ਹਜੇ। ਕਾਂਸਟੇਬਲ ਹੀ ਦਿੱਤਾ ਸੀਗਾ ਉਹਨਾਂ ਨੇ, ਏਸੀ ਦੀ ਸਿਰਫ ਪੋਸਟ ਇੱਕ ਕੱਢੀ ਸੀ ਇੰਟਰਨੈਸ਼ਨਲ ਲਈ ਉਹਨਾਂ ਨੇ। ਅੱਛਾ ਜੀ। ਤੇ ਮੇਰਾ ਕਾਂਸਟੇਬਲ ਸੀਗਾ। ਹਾਂਜੀ। ਹੁਣ ਫਿਰ ਕੋਚਿੰਗ ਵਗੈਰਾ? ਉਸ ਤੋਂ ਬਾਅਦ ਫਿਰ ਸਟੱਡੀ ਕੀਤੀ, ਫਿਰ ਡਿਪਲੋਮਾ ਕਰਕੇ NIS। ਅੱਛਾ ਜੀ। ਉਸ ਤੋਂ ਬਾਅਦ ਇਹ 'ਚ ਪੰਜਾਬ ਸਪੋਰਟਸ ਡਿਪਾਰਟਮੈਂਟ 'ਚ ਜੋਬ ਕੀਤੀ 1 ਸਾਲ। ਅੱਛਾ ਜੀ। ਉਸ ਤੋਂ ਬਾਅਦ ਫਿਰ ਪੈਕੀ ਯੂਨੀਵਰਸਿਟੀ 'ਚ ਕੋਚ ਸੀ ਹੁਣ, ਚੰਡੀਗੜ੍ਹ ਪੰਜਾਬ ਇੰਜੀਨੀਅਰਿੰਗ ਕਾਲਜ, ਪੈਕੀ ਯੂਨੀਵਰਸਿਟੀ ਹੈ, DMA2 ਵੀ ਉੱਥੇ ਕੋਚ ਹੈ। ਗਏ ਤੁਹਾਡੇ ਕੋਈ ਪਲੇਅਰ ਕਿਤੇ ਨੈਸ਼ਨਲ ਲੈਵਲ ਤੇ ਜਾਂ ਕੁਝ ਹੋਰ? ਨਹੀਂ, ਉਹ ਤਾਂ ਇੱਕ ਇੰਜੀਨੀਅਰਿੰਗ ਇੰਸਟੀਚਿਊਟ ਹੈ ਉਹ। ਠੀਕ। ਉੱਥੋਂ ਜਿਹੜੇ ਬੱਚੇ ਹੁੰਦੇ ਨੇ ਉਹ ਤਾਂ ਸਿਰਫ ਸਟੱਡੀ ਵਾਲੇ ਹੁੰਦੇ ਨੇ, ਉਹਨਾਂ ਨੂੰ ਤਾਂ ਕਿ ਸ਼ੌਕ ਪਾਉਣਾ ਪੈਂਦਾ ਗੇਮ ਦਾ, ਉਹਨਾਂ ਦੀ ਹੁੰਦੀ ਹੈ ਇੰਟਰਟੈਕ। ਇੰਟਰਟੈਕ 'ਚ ਮੇਰੀ ਟੀਮ ਚੈਂਪੀਅਨ ਆਈ ਹੈ ਪੈਕ ਦੀ, ਫਸਟ ਟਾਈਮ, ਪਹਿਲੀ ਵਾਰੀ। ਹਾਂਜੀ। ਇੰਟਰਟੈਕ 'ਚ ਅਥਲੈਟਿਕਸ ਦੀ ਟੀਮ, ਉਹ ਸਿਰਫ ਐਰੋ ਵਾਲੇ ਸੀ, ਪ੍ਰੋਡਕਸ਼ਨ ਇਹ ਬ੍ਰਾਂਚਾਂ ਹੁੰਦੀਆਂ ਨੇ ਜਿਵੇਂ ਇਲੈਕਟ੍ਰੋਨਿਕਸ, ਇਲੈਕਟ੍ਰੀਕਲ ਹੈ ਨਾ, ਉਹਨਾਂ 'ਚੋਂ ਬੱਚੇ ਜਦੋਂ ਮੇਰੇ ਕੋਲ ਕਲਾਸਾਂ ਆਉਂਦੀਆਂ ਸੀ, ਉਹਨਾਂ ਦੀ PE ਹੁੰਦੀ ਸੀ, ਫਿਜੀਕਲ ਐਜੂਕੇਸ਼ਨ ਦੀ 1 ਘੰਟੇ ਦੀ ਕਲਾਸ ਹੁੰਦੀ ਸੀ, ਉਹ 'ਚੋਂ ਬੱਚਿਆਂ ਨੂੰ ਸ਼ੌਕ ਪਾਉਣਾ ਹੈ ਨਾ, ਬੱਚੇ ਕੱਢਣੇ, ਉਹਨਾਂ ਨੂੰ ਫਿਰ ਤਿਆਰ ਕਰਨਾ ਕੰਪਟੀਸ਼ਨ ਲਈ, ਫਿਰ ਉਹ 4 ਸਾਲ ਮੇਰੇ ਨਾਲ ਹੀ ਰਹੇ, ਉਹਨਾਂ ਦਾ ਬੜਾ ਪਿਆਰ ਹੈ, ਬੱਚੇ ਬਾਹਰ ਵੀ ਚਲੇ ਗਏ ਆ, ਉਹ ਟੌਪ ਕਰ ਗਏ, ਸਕੋਲਰਸ਼ਿਪ 'ਤੇ ਬਾਹਰ ਪੜ੍ਹ ਰਹੇ ਆ, ਉਹ ਅਮੈਰੀਕਾ, ਕੈਨੇਡਾ, ਉਹਨਾਂ ਨੂੰ ਇੱਦਾਂ ਤਿਆਰ ਕੀਤਾ। ਉੱਥੇ ਸਪੋਰਟਸਮੈਨ ਨਹੀਂ ਨਾ ਹੁੰਦੇ ਗੇ ਇੰਜੀਨੀਅਰਿੰਗ ਕਾਲਜ, ਉੱਥੇ ਤਾਂ ਬਣਾਉਣੇ ਪੈਂਦੇ ਨੇ, ਬਣਾਉਣੇ ਪੈਂਦੇ ਨੇ। ਚਲੋ, ਬਹੁਤ ਵੱਡੀਆਂ ਸਾਰੇ ਪਰਿਵਾਰ ਦੀਆਂ ਵੀਰ ਹੋਣਾਂ ਦੀਆਂ, ਕਿਉਂਕਿ ਖੂਨ 'ਚ ਹੀ ਆ ਜਾਂਦਾ ਕੁਦਰਤ ਕਿਹਾ ਬਾਬਾ ਜੀ, ਅੱਗੇ ਖੂਨਦਾਰ ਖੂਨ, ਖੂਨ ਤਾਂ ਫਿਰ ਖੂਨ ਹੀ ਆ, ਆਪ ਖੇਡੇ ਬਾਪੂ ਜੀ ਹੋਣੀ, ਅੱਗੇ ਵੀਰ ਹੋਣੀ, ਭੈਣ ਹੋਣੀ, ਸਾਰੇ ਅੱਗੇ ਵੀ ਸ਼ੌਕ ਹੋਇਆ ਜੀ ਬੱਚਿਆਂ ਨੂੰ। ਚਰਖੀ ਦਾਦਰੀ ਹਰਨੇਕ ਸਿੰਘ ਜੀ ਮੌਲੀ
ਲੰਬੜਦਾਰ ਵੀ ਮੈਨੂੰ ਅੱਜ ਹੀ ਪਤਾ ਲੱਗਿਆ, ਵੀਰ ਦੀ ਵੀ ਅੱਜ ਹੀ ਪਹਿਚਾਣ ਆਈ ਹੈ। ਭੈਣਾਂ ਬਹੁਤਾਂ ਦਾ ਬਾਪੂ ਉਹਨਾਂ ਨੂੰ ਸ਼ੌਂਕ ਆ, ਪਹਿਲਾਂ ਤੋਂ ਹੀ ਸੀ ਸ਼ੌਕ, ਪਹਿਲਾਂ ਤੋਂ ਸੀਗਾ, ਵਿੱਚ ਥੋੜੀ ਦੇਰ ਬ੍ਰੇਕ ਆ ਗਈ ਕਿਉਂਕਿ ਉਦੋਂ ਮੈਨੂੰ ਬੜੀ ਜ਼ਰੂਰਤ ਸੀਗੀ। ਉਹ ਤਾਂ ਦੱਸਿਆ ਹਾਂਜੀ, ਮਾਤਾ ਹੁਣੀ ਪੂਰੀ ਸਪੋਰਟ ਰਹੀ ਆ? ਨਹੀਂ, ਮੰਮੀ ਦੀ ਬਹੁਤ ਜ਼ਿਆਦਾ ਸਪੋਰਟ ਰਹੀ ਹੈ, ਈਵਨ ਕਿ ਉਹਨਾਂ ਨੇ ਨਾ 4 ਵਜੇ ਉਠਾ ਦੇਣਾ ਮੈਨੂੰ ਸਵੇਰੇ। ਅੱਛਾ ਜੀ। ਫਿਰ ਮੈਨੂੰ ਉਹਨਾਂ ਨੇ ਨਾ ਇੱਕ ਡਰਾ ਕੇ ਰੱਖਿਆ ਸੀ, ਗੇਮ ਕਰਨੀ ਹੈ ਨਾ ਖੁਦ ਕਰਨੀ ਹੈ, ਮੈਂ ਇੱਕ ਆਵਾਜ਼ ਮਾਰਨੀ ਹੈ, ਉੱਠ ਜਾਓ, ਮੈਂ ਦੁਬਾਰਾ ਨਹੀਂ ਉਠਾਉਣਾ। ਪਤਾ ਸੀਗਾ ਕਿ ਦੁਬਾਰਾ ਉਠਾ ਲੈਣਾ ਨਹੀਂ, 4 ਵਜੇ ਉੱਠ ਕੇ ਬਹਿ ਜਾਈਦਾ ਸੀਗਾ ਕਿ ਜੇ ਇੱਕ ਦਿਨ ਦੀ ਪ੍ਰੈਕਟਿਸ ਮਿਸ ਹੋ ਗਈ। ਬੜਾ ਸ਼ੌਕ ਸੀਗਾ ਇਧਰਲੇ ਸ਼ੌਕ 'ਚ ਵੀ ਪੂਰਾ ਕਰਦੇ ਸੀ ਬਾਪੂ ਸ਼ੌਕ, ਬਿਲਕੁਲ ਜੀ। ਡੈਡੀ ਨੇ ਤਾਂ ਈਵਨ ਕਿ ਦੁੱਧ ਪਾਣ ਜਾਂਦੇ ਸੀ ਹੈ ਨਾ ਗਰਾਊਂਡ ਕੋਲ ਰੁਕ ਜਾਣਾ ਕਿ ਆਪਣੀ ਡਾਇਟ ਪੂਰੀ ਕਰ ਲਓ ਪਹਿਲਾਂ ਆ ਜਾਓ। ਨਹੀਂ, ਪੂਰੀ ਸਪੋਰਟ ਰਹੀ ਹੈ ਹਰ ਚੀਜ਼ 'ਚ। ਮੰਮੀ ਨੇ ਵੀ ਘਰੇ ਕਦੇ ਨਹੀਂ ਕਿਹਾ ਕਿ ਤੁਸੀਂ ਕੰਮ ਕਰਾਓ ਮੇਰੇ ਨਾਲ, ਕਿਚਨ 'ਚ ਹੈਲਪ ਕਰੋ, ਨਹੀਂ, ਤੁਸੀਂ ਆਪਣੀ ਰੈਸਟ ਕਰੋ, ਕਿਤੇ ਨਹੀਂ ਜਾਣਾ, ਆਪਣੀ ਗੇਮ ਕਰੋ, ਆਪਣੀ ਪ੍ਰੈਕਟਿਸ ਕਰੋ ਬਸ। ਗੱਲਬਾਤ ਉਹਨਾਂ ਦੇ ਜੀਵਨ ਬਾਰੇ ਉਹਨਾਂ ਦੇ ਦੋਸਤਾਂ ਮਿੱਤਰਾਂ ਨਾਲ ਕਰ ਰਹੇ ਸੀ, ਤੇ ਹੁਣ ਆਪਾਂ ਉਹਨਾਂ ਦੇ ਬਲਦਾਂ ਦੇ ਨਾਲ ਬੱਚੇ ਜਿਹੜੇ ਉਹਨਾਂ ਦੇ ਬਾੜੇ ਦੇ ਵਿੱਚ ਆ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਧੰਨਵਾਦ। ਸੋ ਬੜੀ ਖੁਸ਼ੀ ਹੋਈ ਅੱਜ ਆ ਕੇ, ਪਰਮਾਤਮਾ ਇਸੇ ਤਰ੍ਹਾਂ ਇਹ ਪਿਆਰ ਬਣਾਈ ਰੱਖੇ, ਅਤੇ ਆਓ ਹੁਣ ਆਪਾਂ ਉਹਨਾਂ ਦੇ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਆਪਾਂ ਅੱਜ ਚੰਡੀਗੜ੍ਹ ਮੋਹਾਲੀ ਦੇ ਵਿੱਚ ਸਰਦਾਰ ਹਰਨੇਕ ਸਿੰਘ ਜੀ ਮੌਲੀ ਵੈਦਵਾਨ ਦੇ ਨਗਰ ਦੇ ਵਿੱਚ ਉਹਨਾਂ ਦੇ ਬੱਚਿਆਂ ਦੇ ਨਾਲ ਗੱਲਾਂ ਬਾਤਾਂ ਹੁਣ ਕਰਾਂਗੇ। ਪਹਿਲਾਂ ਉਹਨਾਂ ਦੀ ਜੀਵਨੀ ਬਾਰੇ ਗੱਲਾਂ ਬਾਤਾਂ ਕੀਤੀਆਂ, ਕਿਉਂਕਿ ਇੰਨੇ ਸੋਹਣੇ ਬੱਚੇ ਆ, ਇਹੋ ਜਿਹੇ ਸ਼ਹਿਰ 'ਚ ਰੱਖਣੇ, ਪੱਕਾ ਸ਼ਹਿਰ ਆ। ਸੋ ਪੁਰਾਣੀਆਂ ਦੀਆਂ ਗੱਲਾਂ ਵੀ, ਚੰਡੀਗੜ੍ਹ ਢਹਿ ਜੂ, ਪਿੰਡਾਰ ਕਾ ਰਹਿ ਜੂ। ਸੋ ਵਾਕਈ ਉਹ ਖੂਬਸੂਰਤ ਸ਼ਹਿਰ ਦੇ ਵਿੱਚ ਆਪਾਂ ਪੱਕੇ ਸ਼ਹਿਰ ਦੇ ਵਿੱਚ ਇਹੋ ਜਿਹਾ ਸ਼ੌਂਕ ਪਾਲਣਾ ਵੱਡੀ ਗੱਲ ਆ। ਹਰਨੇਕ ਸਿੰਘ ਜੀ, ਇਹ ਕਿਹੜਾ ਬੱਚਾ ਜੀ? ਇਹ ਹਰਿਆਲੀ 2,00,000 ਰੁਪਏ ਦਾ। ਅੱਛਾ ਜੀ। ਹਾਂਜੀ। ਅਤੇ ਪੂਰਾ ਸੁਨੱਖਾ ਵਾ? ਹਾਂਜੀ, ਪੂਰਾ ਦੁੱਗਾ ਵਾ ਜੀ। ਹੁਣ ਦੁੱਗਾ ਹੁਣ ਹੋਇਆ? ਹਾਂ ਹਾਂ, ਪੂਰਾ ਜਵਾਨ ਆ, ਪੂਰਾ ਵਧੀਆ ਜੀ। ਹਰਨੇਕ ਸਿੰਘ ਜੀ, ਸਾਰੇ ਬੱਚੇ ਹੈ ਮੂਰਤਾਂ ਵਰਗੇ, ਫਿਰ ਘਾਟ ਕਿੱਥੇ ਆ? ਕੋਈ ਘਾਟ ਨਹੀਂ ਹੁੰਦਾ, ਜਿੱਤਣੇ ਤਿਆਰ ਹੈਗੇ, ਜਿੱਤਣ ਨੂੰ ਤਿਆਰ ਹੈਗਾ ਨਾ ਸਾਰੇ ਬੱਚੇ, ਇੱਕ ਤੋਂ ਇੱਕ ਵੱਧ ਕੇ ਆ, ਸਰੀਰ ਪੱਖੋਂ ਦੁਨੀਆਂ ਨੇ ਦੇਖ ਵੀ ਲੈਣੇ ਆ। ਅਤੇ ਇਹ ਦੁੱਗਾ ਹੀ ਆ? ਇਹ ਦੁੱਗਾ ਹੀ ਹੈ। ਕਿੱਥੇ ਹੁਣ ਭਜਾਇਆ ਇਹ? ਇਹ ਹੁਣ ਅਜੇ ਕਿਤੇ ਭਜਾਇਆ, ਬਿਮਾਰ ਹੋ ਗਿਆ ਪਹਿਲਾਂ ਤਾਂ ਹੀ ਛੇੜਿਆ ਜੀ। ਬਿਮਾਰ ਤਾਂ ਇਹ ਤਾਂ ਤੰਦਰੁਸਤਾਂ ਨੂੰ ਵੀ ਵੱਧ ਰਹਿੰਦਾ ਵਾ। ਠੀਕ ਹੈ, 100 ਰੁਪਏ ਭਜਾਇਆ ਇਹਦਾ। ਅੱਛਾ, ਹਾਂ, 100 ਰੁਪਏ ਉਹ ਦੁਬਾਰਾ ਨਹੀਂ ਜੁੜੇ ਇਹਦੇ ਨਾਲ, ਕੁਛ ਲਾਊ ਹਜੇ ਇਹ ਦੁੱਗਾ? ਹਾਂ, ਲਾ ਦੇਣੇ ਤਾਂ, ਹੁਣੇ ਹੋਇਆ ਮਹੀਨਾ ਮਹੀਨਾ ਹੋਇਆ, ਯਾਨੀ ਵੱਡੀ ਆਸ। ਪਹਿਲਾਂ ਜੰਗੂ ਧੂਰੀ ਨਾਲ ਜੋੜਿਆ ਦਾ ਉਹ ਬੇੜਾ? ਨਹੀਂ, ਉਹ ਪਹਿਲਾਂ ਇਹਦੇ ਨਾਲ ਆਪਾਂ ਗੱਲਬਾਤ, ਦੁਬਾਰਾ ਦੋ ਇਕੱਠੇ ਜੁੜੇ ਫਿਰ ਨੰਬਰ 1, ਯਾਨੀ ਹੁਣ ਇਹ ਆਉਣ ਵਾਲੇ ਸਮੇਂ 'ਚ ਇਹਦੀ ਆਸ ਆ, ਇਹਦਾ ਤਿਆਰ ਹੈਗੀ, ਤਿਆਰ ਆ। ਚਲੋ ਆ ਵੀਰੇ, ਲਿਆ ਤਾ ਕੋਈ ਨਾ, ਕੋਈ ਨਾ, ਉੱਧਰ ਨੂੰ ਲੈ ਜਾ ਵੀਰੇ। ਅੱਛਾ, ਇਹ ਬਹੁਤ ਜੀ? ਇਹ ਲਿਆ 1,50,000 ਹਰਿਆਣਾ ਦੇ, 1 ਬੰਦੇ ਲੈ ਜੇ ਇਹ। ਹਾਂ, ਇਹ ਵੀ ਅੱਤ ਦਾ ਸੁਨੱਖਾ, ਸਰੀਰ ਪੱਖੋਂ ਵੀ, ਇਹ ਸਰੀਰ ਵੀ ਪੋਪਿਆਰ ਗਾ ਇਹਦਾ ਤਾਂ। ਇਹ 20 ਟੂਰਨਾਮੈਂਟ 'ਚ ਇਹਦਾ ਨੰਬਰ ਰਿਹਾ, ਟੂਰਨਾਮੈਂਟ 'ਚ? ਹਾਂ, 20 ਟੂਰਨਾਮੈਂਟ ਦਾ ਚੌਥਾ, ਪੰਜਵਾਂ, ਦਸਵਾਂ ਵਿੱਚ ਰਿਹਾ ਲਗਾਤਾਰ। ਅੱਛਾ, ਹਾਂ, ਉੱਥੇ ਹੁਣ ਇਹ ਤਿਆਰ ਆ ਪੂਰਾ? ਹੁਣ ਪੂਰਾ ਤਿਆਰ ਇਹ। ਅੱਛਾ, ਇੱਧਰ ਨੂੰ ਕਰੀ ਵੀਰੇ, ਸਰੀਰਕ ਪੱਖੋਂ ਭੁੱਖ ਲੈਂਦੀ ਆ। ਹਾਂਜੀ, ਸਾਊ ਬਹੁਤ ਹੈ, ਕੋਈ ਜੇ ਛੋਟਾ ਨਿਆਣਾ ਜੁੜਦਾ? ਨਹੀਂ, ਸਾਊ ਤਾਂ ਮੈਂ ਦੇਖ ਲਿਆ, ਪਰ ਇੰਨੀ ਜਾਤ ਇਹ ਸਾਊ ਇੰਨਾ ਕਿਵੇਂ ਆ? ਦੇਖ ਲਿਆ, ਪਾਲਿਆ ਦੇਖ ਲਓ ਜੀ, ਪੂਰਾ ਐਨ ਬਣਿਆ ਪਿਆ, ਬੱਚਿਆਂ ਕੰਨੀਆਂ ਤਾਂ ਹੁਣ ਕੋਈ ਘਾਟ ਨਹੀਂ ਲੱਗਦੀ ਨਾ। ਅੱਛਾ, ਇਹ ਆ ਬੱਚਾ ਜੀ? ਇਹ ਹੁਣ ਲਿਆ ਨੀਟੂ ਦੇ, 45,000 ਦਾ। ਅੱਛਾ, ਹਾਂਜੀ, ਮਹੀਨਾ ਹੋ ਗਿਆ ਇਹ, ਜਾਣੀ ਹਜੇ ਬੱਚਾ ਜਮਾ ਹੀ ਖੀਰਾ? ਹਾਂ, 2 ਵਾਰ ਜੋੜ ਰਿਹਾ, ਵਧੀਆ ਭਜਾਈ ਬਹੁਤ ਇਹ। ਹਾਂ, ਠੀਕ ਹੈ ਇਹਦਾ, ਚਲੋ ਇਹਨੂੰ ਬਾਪੂ ਜੀ ਹੋ ਜਾ ਪਰੇ, ਸੱਟ ਨਾ ਮਾਰੇ ਇਹ ਨਵਾਂ, ਹਾਂ, ਕੁਛ ਨਹੀਂ ਕਹਿੰਦਾ। ਅੱਛਾ, ਆਹਾ ਬੱਚਾ ਜੀ, ਇਹ 1,50,000 ਦੇ ਨਗੌਰ 'ਚ, ਨਗੌਰ ਤੋਂ। ਇੰਨੇ ਸੁਨੱਖੇ ਬੱਚੇ ਆ, ਇਹੋ ਜਿਹੇ ਸਰੀਰ ਆ, ਇਹ ਕਿਉਂਕਿ ਇਹ ਬਹੁਤ ਘੱਟ ਨਸਲ ਇਹ ਦੇਖਣ ਨੂੰ ਮਿਲਦੀ। ਹਾਂ, ਇਹ ਜਿੰਨੀ ਵਾਰ ਜੋੜੇ ਗਿਰੀ ਨੰਬਰ 'ਚ ਰਹਿੰਦਾ, ਬਾਹਰ ਨਹੀਂ ਜਾਂਦਾ, ਉੱਦਣ ਜਨਾਬ ਤੋਂ ਬਾਹਰ ਹੋ ਗਿਆ। ਅੱਛਾ, ਉੱਦਣ ਜੋੜਨੇ ਥੋੜ੍ਹਾ ਔਖਾ ਕਰੇ ਨੇ, ਵਿਹਲੀ ਆ, ਉੱਦਣ ਹੀ ਕਰਿਆ, ਨਹੀਂ ਤਾਂ ਉਹ ਠੀਕ ਦਿਖਾਊ ਇਹਦਾ, ਇਹ ਸਾਊ ਆ। ਚਲੋ, ਅਤੇ ਪੋਪੇ ਵੀਰ, ਇਹ ਕਿਹੜਾ ਬੱਚਾ? ਇਹ ਵੀ ਹੁਣ ਲਿਆ ਖੀਰਾ ਨਵਾਂ, ਇਹ ਲਿਆ 40,000 ਦਾ। ਇਹ ਤਾਂ ਹੀ ਤੂੰ ਫੜਿਆ ਬਈ, ਬੈਲੀ ਪੁਣਾ, ਮੈਂ ਤੇ ਬਥੇਰੇ ਬੈਲੀ ਸਿੱਧੇ ਕੀਤੇ ਆ, ਲਾਲ ਤਵਾਰ ਨਹੀਂ ਹੁੰਦਾ, ਅੰਦਰ ਟੱਕਰਾਂ ਮਾਰ, ਲੱਤਾਂ ਮਾਰਦਾ ਇਹ। ਹਾਂ, ਠੀਕ ਆ, ਬਹੁਤ ਹੀ ਜਾਇ ਖਤਰਨਾਕ ਹੈ, ਤੇ ਵੱਡੀ ਲੱਤ ਤੇਰੀ ਖਾਂਦਾ ਹੋਊ ਜਦੋਂ ਐਲਤ ਕਰਦਾ ਹੋਊ, ਮੇਰਾ 2 ਛਾਤੀ ਵਾਲਾ ਲੱਤਾਂ ਮਾਰੀਆਂ ਵਿੱਚ ਜੀ ਇਹਨੇ। ਅੱਛਾ, ਚਲੋ, ਜਾਣੀ ਤਿਆਰ ਕਰੋਗੇ? ਹਾਂ, ਇਹ ਤਿਆਰ ਹੈ, ਤੁਸੀਂ ਸਮਝ ਲਓ, ਇਹਦਾ ਤਿਆਰ ਹੈ, ਗੇੜਾ ਦੇ ਲੈਣਾ, ਵਧੀਆ ਬੀਜਾਈ, ਵਧੀਆ ਵਾ,
ਚਲੋ ਇਹਨੂੰ ਅੰਦਰ ਹੀ ਲੈ ਜਾਓ ਫਿਰ ਕਿਸੇ ਦੇ ਸੱਟ ਨਾ ਮਾਰੇ ਨਾ ਕੁਛ ਨਹੀਂ ਕਹਿੰਦਾ ਨਾ ਨਾ ਕੋਈ ਨਾ ਜੀ ਉਹ ਕਹਿੰਦਾ ਦੋਨੇ ਲੱਤਾਂ ਛਾਤੀ 'ਚ ਮਾਰੀਆਂ ਇਦੂ ਪਰੇ ਕੁਛ ਕੀ ਕਹੂਗਾ ਉੱਧਰ ਸਾਡਾ ਕੈਮਰਾਮੈਨ ਮੈਨੂੰ ਆਪ ਪਰੇ ਹੋਣਾ ਪੈਣਾ ਕਈ ਕਈ ਵਾਰੀ ਹੈ ਹੈ ਮੂਰਤ ਵਰਗ ਹੀ ਇਹ ਵਾਕਈ ਅੱਛਾ ਇਹ ਵੀਰ ਜੀ ਗੁਰਮੁਖ ਮਾਣੂਕੇ ਨਾਲ ਉੱਥੇ ਸੱਤਵਾਂ ਨੰਬਰ ਸੀ ਸਰਾਬੇ ਵਾਲੀ ਖੇਡ ਤੇ ਖੀਰਾ ਸੀ ਇਹ ਖੀਰਾ ਬਹੁਤਾ ਸੱਤਵਾਂ ਸੀ ਇਹਦਾ ਜੋੜਾਂ ਕਰਕੇ ਕਰ ਗਿਆ ਇਹ ਕਿਸੇ ਨੂੰ ਹੋਰ ਨੂੰ ਨੀ ਲਾਗ ਲੱਗਣ ਦਿੰਦਾ ਬੱਚੇ ਵਾਕਈ ਸਾਰੇ ਮੂਰਤਾਂ ਵਰਗੇ ਆ ਹਾਂਜੀ ਹਾਂ ਤੇ ਪਰਮਾਤਮਾ ਦੀ ਕਿਰਪਾ ਅੱਜ ਖੇਡ ਨਾਲ ਜੁੜੀਆਂ ਹੋਈਆਂ ਗੱਲਾਂ ਬਾਤਾਂ ਸੋਏ ਸੀ ਸਰਦਾਰ ਹਰਨੇਕ ਸਿੰਘ ਜੀ ਮੌਲੀ ਬੈਦਵਾਨ ਮੋਹਾਲੀ ਦੇ ਵਿੱਚ ਸੈਕਟਰ 80 ਇਹਨਾਂ ਨੇ ਆਪਾਂ ਜੀਵਨੀ ਬਾਰੇ ਗੱਲਾਂ ਬਾਤਾਂ ਕੀਤੀਆਂ ਇਹਨਾਂ ਦੇ ਬਲਦਾਂ ਨਾਲ ਮੁਲਾਕਾਤ ਕੀਤੀ ਸਾਰੇ ਪਰਿਵਾਰ ਨਾਲ ਮੁਲਾਕਾਤ ਕੀਤੀ ਜਿੱਥੇ ਕਬੱਡੀ ਦੇ ਆਪ ਵੀ ਖੇਡੀ ਇਹਨਾਂ ਦੀ ਬੇਟੀ ਵੀ ਨੈਸ਼ਨਲ ਇੰਟਰਨੈਸ਼ਨਲ ਪੱਧਰ ਦੇ ਦੇਸ਼ ਦੇ ਨਾਮ ਉੱਚਾ ਕੀਤਾ ਅਤੇ ਇਹਨਾਂ ਦਾ ਬੇਟਾ ਆਪਣੇ ਕਬੱਡੀ ਦਾ ਵੱਡਾ ਮਾਲਾ ਅੱਜ ਦੇ ਸਮੇਂ ਦਾ ਵੀ ਜਿਹਨੂੰ ਕਈ ਮੋਟਰਸਾਈਕਲ ਮਾਨ ਸਨਮਾਨ 'ਚ ਗੁਰਜਾਂ ਮਿਲੀਆਂ ਨੇ ਸੋ ਬੈਲ ਗੱਡੀਆਂ ਦੀ ਇਹ ਖੇਡ ਵਿਰਸੇ ਨਾਲ ਜੁੜੇ ਹੋਏ ਆ ਅੱਜ ਦੀ ਮੁਲਾਕਾਤ ਇਹ ਕਿਹੋ ਜਿਹੀ ਲੱਗੀ ਤੁਹਾਨੂੰ ਜ਼ਰੂਰ ਦੱਸਿਓ ਜਿਨ੍ਹਾਂ ਨੇ ਸਾਡਾ ਮਾਲਵਾ ਟੀ ਵੀ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰਿਓ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਪੁਰਾਣੇ ਖਿਡਾਰੀਆਂ ਨਾਲ ਮਾਲਵਾ ਟੀ ਵੀ ਉਪਰਾਲਾ ਕਰਦਾ ਰਹੂਗਾ ਯਾਨੀ ਮੈਂ ਤੁਹਾਡਾ ਛੋਟਾ ਵੀਰ ਵਿੱਕੀ ਗਰਿਆਲ ਗੁੱਜਰਵਾਲ ਸਾਡੇ ਓਨਰ ਮਾਲਵਾ ਟੀ ਵੀ ਦੇ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਗਰਿਆਲ ਸਾਹਿਬ ਕੈਮਰਾਮੈਨ ਸਤਨਾਮ ਵੀਰ ਤਰਸੇਮ ਜੀ ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਫਿਰ ਮਿਲਦੇ ਹਾਂ ਕਿਸੇ ਅਗਲੇ ਖਿਡਾਰੀ ਨਾਲ ਰੱਬ ਰਾਖਾ ਸਤਿ ਸ਼੍ਰੀ ਅਕਾਲ ਜੀ